जी पवित्र वाणी के पैठ पाठ प्रारंभ किए सन उपरंत हो गए ने साधन मर्यादा के अनुसार जो साधन मर्यादा चली होगी इस धर्म की उसके अनुसार पैठ पाठ से धोम पाए गए हैं। भावें समय मुताबिक बहुत सारिया संस्था ने ये मर्यादा भंग कर दिती है, पर फिर भी जड़िया महापुरुषों मर्यादा ने वह मर्यादा के अनुसार अज भी कोई गुरु ग्रंथ साहब जी महाराज की पवित्र बाणी के सहज पाठ या श्री अखंड पाठ साहब करवाउंदा है उसनु पूरा फल प्राप्त होंदा है। तो गुरबाणी मनुख दे समझाउण हित ही सतगुरु जी ने उचारी है। 84 लाख जौन भावें साइंसदाना की गिणती विच हाले तक नहीं आई, पर फिर भी धार्मिक ग्रंथां दे अनुसार गुरु ग्रंथ साहिब जी महाराज के वचना के अनुसार 84 लाख जौन जिहड़ी है वह विद्वाना ने मनी है। भावें देखण विच जौना बहुत घट देसियां ने, कुछ जीव ऐसे ने 42 लाख पानी विच जौन है, 42 लाख पानी जिहड़ी जौन है थल दे विच है। जिहड़ी थल वालियां जौना तां उह मनुख बहुत सारियां देख सकदा है। जल दे विच भी साइंसदानां ने बड़ी तरक्की कीती है, पर फिर भी 84 लाख उहनां दी गिणती विच हाले तक नहीं आई। 84 लाख जौन दे विचों ही कोई जे सरदार जौन बनाई है वह जौन है मानस जौनी। 84 लाख जौन पाई मानस को प्रभ दी वडियाई, इस पौड़ी ते जो नर चूके ते आए जाए दुख पाईंदा। पौड़ी आखरी सिरे दा डंडा है, जदों कि मनुख सारियां पौड़ियां पौड़ी दे डंडे चढ़ जावे, आखरी डंडे तो अगर मनुख दा पैर फिसल जावे, पैर खिसक जावे और मनुख थले दे पौड़े दे कोल आके डिगदा है, मुड़ के जाण विच बड़ा लम्मा समा लग जांदा है। यही एक मानस दे ही है जिहड़ी सिरे ते परमेश्वर दे नेड़े पहुंचण वाली जोन है। इस जोन दे विच मनुख परमेश्वर भी बन सकता है, मनुख गंदगी दा कीड़ा भी बन सकता है। सतगुरु बाणी विच बड़े प्रमाण दिते ने, मन इच्छे सुख माणदा किस नाहि बसूरे, सो प्रभ चेतना आवे विस्ता के कीड़े। एक जोन विचों निकल के दूसरी जोन विच चले जाण बहुत बहुत नखिद जूना ने, बड़िया देखण विच माड़िया ते माड़िया जूना ने, मनुख इन्हां सारिया जूना नूं देखदा है। कां दी जून है सब तो माड़ी जून, गुरु ग्रंथ साहिब जी दे विच कां दी जून नूं लिखिया, कां गंदी तो गंदी चीज़ खा जांदा ते चंगी तो चंगी भी खा जांदा है। कुत्ता है, कुत्ते दा दस्तान दिता है, कुत्ता भी इसे तरह गल माड़ी तो माड़ी चीज़ ते चंगी तो चंगी भी खा जांदा है। जिहड़े गधे ने उन्हां दा भी यही असर दस्या है, जिहड़ा सूर है वह गंदी तो गंदी चीज़ भी खा जांदा है। ਇਹ ਜੂਨਾ ਮਨੁੱਖ ਜੂਨੀ ਤੋਂ ਵਿਛੜ ਕੇ, ਇਹ ਜੂਨਾ ਜਿਹੜੇ ਮਨੁੱਖ ਪਰਮੇਸ਼ਰ ਤੋਂ ਵਿਛੜ ਜਾਂਦੇ ਆ, ਰੱਬ ਦੇ ਪਿਆਰਿਆਂ ਦੀ ਸੰਗਤ ਨਹੀਂ ਕਰਦੇ, ਉਹਨਾਂ ਮਨੁੱਖਾਂ ਨੂੰ ਐਸੀਆਂ ਜੂਨਾਂ ਪ੍ਰਾਪਤ ਹੁੰਦੀਆਂ ਨੇ। ਸਤਿਗੁਰੂ ਬਾਣੀ ਵਿੱਚ ਪ੍ਰਮਾਣ ਦਿੱਤਾ ਹੈ, ਗੁਰਮੰਤਰ ਹੀਣਸ ਜੋ ਪ੍ਰਾਣੀ, ਸਰਗੰਥ ਜਨਮ ਪਰਸਤਣ ਹੈ, ਕੂਕਰ ਹੈ ਸੋਕਰ ਹੈ ਗਰਦ ਵੈ ਕਾਕ ਹੈ ਸਰਪਣ ਹੈ ਤੁਲਖਲ ਹੈ, ਕਾਂ ਕੁੱਤੇ ਗਧੇ ਸੱਪ ਤੇ ਸੂਰ ਇਹਨਾਂ ਜੂਨਾਂ ਦੇ ਬਰਾਬਰ ਨੇ। ਬਾਕੀ ਸਤਿਗੁਰੂ ਜੀ ਨੇ ਬੜੇ ਪ੍ਰਮਾਣ ਦਿੱਤੇ ਨੇ, ਮਨ ਇੱਛੇ ਸੁਖ ਮਾਣਦਾ ਕਿਸ ਨਾਹੀ ਵਿਸੂਰੇ, ਸੋ ਪ੍ਰਭ ਚੇਤਨਾ ਆਵੇ ਜਿਸਤਾ ਕੇ ਕੀੜੇ। ਜੇ ਪਰਮੇਸ਼ਰ ਚੇਤੇ ਨਹੀਂ ਆਉਂਦਾ ਤੇ ਸਮਝ ਲਓ ਗੰਦਗੀ ਦਾ ਕੀੜਾ ਹੀ ਮਨੁੱਖ ਹੈ। 9ਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਪਵਿੱਤਰ ਬਾਣੀ ਦੇ ਵਿੱਚ ਪ੍ਰਮਾਣ ਦਿੱਤਾ, ਇਸ ਮਨੁੱਖ ਦੇ ਅੰਦਰ ਪਰਮੇਸ਼ਰ ਪਤੀ ਪਿਆਰ ਨਹੀਂ, ਪ੍ਰੇਸ਼ ਪਰਮੇਸ਼ਰ ਪ੍ਰਤੀ ਕੋਈ ਉਹਦੀ ਭਾਵਨਾ ਨਹੀਂ ਹੈ, ਉਹ ਮਨੁੱਖ ਸੂਰ ਤਾਂ ਕੁੱਤੇ ਤੋਂ ਘੱਟ ਨਹੀਂ ਹੈ। ਉਹਦਾ ਤਨ ਜੈਸਾ ਤਨ ਸੂਰ ਤਾਂ ਕੁੱਤੇ ਨੂੰ ਪ੍ਰਾਪਤ ਹੋਇਆ, ਵੈਸਾ ਹੀ ਤਨ ਉਸ ਮਨੁੱਖ ਨੂੰ ਪ੍ਰਾਪਤ ਹੋਇਆ। ਇਹਨਾਂ ਮਨੁੱਖਾਂ ਦੇ ਅੰਦਰ, ਹਿਰਦੇ ਦੇ ਅੰਦਰ ਰੱਬ ਦੀ ਬਾਣੀ ਨਾਲ ਪਿਆਰ ਹੈ, ਰੱਬ ਦਿਆਂ ਪਿਆਰਿਆਂ ਨਾਲ ਪਿਆਰ ਹੈ, ਉਹਨਾਂ ਮਨੁੱਖਾਂ ਦਾ ਰੱਬ ਦਿਆਂ ਅਸਮਾਨਾਂ ਨਾਲ ਪਿਆਰ ਹੈ। ਉਹਨਾਂ ਮਨੁੱਖਾਂ ਦੇ ਪ੍ਰਤੀ ਬਹੁਤ ਸਾਰੇ ਪ੍ਰਮਾਣ ਦਿੱਤੇ ਨੇ ਜਿਹੜੇ ਮਨੁੱਖ ਰੱਬ ਦੇ ਨਾਲ ਜੁੜੇ ਹੋਏ ਨੇ।
ਜਿਹੜੇ ਮਨੁੱਖ ਇਹਨਾਂ ਗੱਲਾਂ ਤੋਂ ਦੂਰ ਨੇ। ਸਤਿਗੁਰੂ ਜੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਪ੍ਰਮਾਣ ਦਿੱਤਾ। ਸਤਿਗੁਰੂ ਜੀ ਕਹਿੰਦੇ ਏਕ ਭਗਤ ਭਗਵਾਨ ਜੇ ਪ੍ਰਾਣੀ ਕਾ ਨਾਹੇ ਮਨ, ਜੈਸੇ ਸੂਖਰ ਸੁਆਨ ਨਾਨਕ ਮਾਨੋ ਤਾਹੇ ਤਨ। ਜਿੱਦਾਂ ਸੂਰਤਾਂ ਕੁੱਤਿਆਂ ਨੂੰ ਤਨ ਪ੍ਰਾਪਤ ਹੋਏ ਨੇ, ਐਸੇ ਤਰ੍ਹਾਂ ਉਹਨਾਂ ਮਨੁੱਖਾਂ ਨੂੰ ਪ੍ਰਾਪਤ ਹੋਏ ਆ। ਸੂਰਤਾਂ ਕੁੱਤੇ ਵੀ ਸੰਸਾਰ ਵਿੱਚ ਆਪਣੇ ਜੀਵਨ ਦੇ ਸਵਾਸਾਂ ਨੂੰ ਪੂਰਾ ਕਰਕੇ ਚਲੇ ਜਾਂਦੇ ਆ। ਮਨੁੱਖ ਵੀ ਜੇ ਉਹਨਾਂ ਵਾਲੇ ਕਰਮ ਕਰਦਾ ਹੈ, ਇਹ ਉਹਨਾਂ ਵਾਂਗਰ ਹੀ ਪਦਾਰਥ ਖਾ ਕੇ ਸੌਂਕ ਅਜਾਰ ਕੇ ਸੰਸਾਰ ਵਿੱਚੋਂ ਚਲਿਆ ਗਿਆ। ਅਤੇ ਪਸ਼ੂਆਂ ਦਾ ਤਾਂ ਮਨੁੱਖ ਦਾ ਅੰਤਰ ਕੋਈ ਨਹੀਂ ਹੈ। ਜਿਹੜੇ ਮਨੁੱਖ ਜਨਮ ਪਾ ਕੇ ਰੱਬ ਦੀ ਬੰਦਗੀ ਕਰਦੇ ਆ, ਰੱਬ ਪ੍ਰਤੀ ਜਿਹਨਾਂ ਮਨੁੱਖਾਂ ਦਾ ਪਿਆਰ ਹੈ, ਉਹ ਮਨੁੱਖ ਸੰਸਾਰ ਵਿੱਚ ਉਹਨਾਂ ਦੇ ਨਾਮ ਵੀ ਰਹਿ ਜਾਂਦੇ। ਜਿਹੜੇ ਮਨੁੱਖ ਰੱਬ ਦੀ ਬੰਦਗੀ ਤੋਂ ਹੀਣੇ ਆ, ਉਹਨਾਂ ਨੂੰ ਕੋਈ ਇੱਕ ਦੋ ਪੁਸ਼ਤਾਂ ਕੋਈ ਜਾਣੇਗਾ, ਬਾਅਦ ਦੇ ਵਿੱਚ ਉਹਨਾਂ ਨੂੰ ਕੋਈ ਜਾਣਦਾ ਨਹੀਂ ਹੈ। ਭਾਵੇਂ ਗਰੀਬ ਪਰਿਵਾਰਾਂ ਵਿੱਚ ਜਨਮ ਲੈ ਕੇ ਬਾਬਾ ਰਵਿਦਾਸ ਜੀ ਵਰਗੇ, ਬਾਬਾ ਕਬੀਰ ਸਾਹਿਬ ਜੀ ਵਰਗੇ, ਨਾਮਦੇਵ ਜੀ ਵਰਗੇ ਗਰੀਬ ਪਰਿਵਾਰਾਂ ਵਿੱਚ ਜਨਮ ਲਏ ਸਨ, ਅੱਜ ਉਹਨਾਂ ਨੂੰ ਦੁਨੀਆਂ ਦੇ ਰਾਜੇ ਮਹਾਰਾਜੇ ਵੀ ਜਾਣਦੇ ਹਨ। ਉਸ ਵੇਲੇ ਬੜੇ ਬੜੇ ਚੱਕਰਵਰਤੀ ਰਾਜੇ ਵੀ ਹੋਏ ਆ, ਜਿਨ੍ਹਾਂ ਰਾਜਿਆਂ ਦੇ ਰਾਜ ਵਿੱਚ ਕਦੀ ਸੂਰਜ ਨਹੀਂ ਛਿਪਦਾ ਸੀ, ਉਹ ਵੀ ਰਾਜੇ ਸੰਸਾਰ ਵਿੱਚ ਨਹੀਂ ਰਹੇ, ਉਹਨਾਂ ਨੂੰ ਜਾਣਦਾ ਕੋਈ ਨਹੀਂ ਹੈ। ਇਸ ਕਰਕੇ ਰੱਬ ਦੀ ਭਗਤੀ ਨਾਲ ਜੁੜੇ ਹੋਏ, ਰੱਬ ਦੇ ਨਾਲ ਜੁੜੀਆਂ ਹੋਈਆਂ ਆਤਮਾ ਨੂੰ ਮੁੜ ਕੇ ਮਨੁੱਖ ਸਰੀਰ ਪ੍ਰਾਪਤ ਹੋ ਜਾਂਦਾ। ਜਦੋਂ ਆਪਾਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੀ ਇਸ ਮਨੁੱਖ ਨੂੰ ਚਰਨਾਂ ਦਾ ਨਿਵਾਸ ਬਖਸ਼ੀ। ਚਰਨਾਂ ਦਾ ਨਿਵਾਸ ਹੈ ਮਨੁੱਖ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਬੈਠੇ ਹੋ, ਜਦੋਂ ਉਸਨੂੰ ਵੀ ਮਨੁੱਖ ਦਾ ਜਨਮ ਮਿਲੇਗਾ, ਉਹ ਵੀ ਤੁਹਾਡੇ ਵਾਂਗਰ ਆ ਕੇ ਗੁਰੂ ਦੇ ਚਰਨਾਂ ਵਿੱਚ ਬੈਠੇਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਮਨੁੱਖ ਨੇ ਨਾ ਜਾਨਵਰ ਨੂੰ ਆਉਣ ਦੇਣਾ, ਨਾ ਪਸ਼ੂ ਨੂੰ, ਨਾ ਪੋਤੇ ਨੂੰ, ਅਤੇ ਨਾ ਹੀ ਕੋਈ ਜਾਨਵਰਾਂ ਪਸ਼ੂ ਪੰਛੀਆਂ ਨੂੰ ਵੀ ਕੋਈ ਅੰਦਰ ਨਹੀਂ ਜਾਣ ਦਿੰਦਾ। ਪਰ ਸਤਿਗੁਰੂ ਜੀ ਨੇ ਪ੍ਰਮਾਣ ਦਿੱਤਾ, ਪਸ਼ੂ ਪ੍ਰੇਤ ਮੁਕਤ ਕੋ ਤਾਰੇ ਪਾਹਨ ਪਾਰ ਉਤਾਰੇ। ਪਸ਼ੂ ਵੀ ਤਰ ਜਾਂਦੇ ਆ, ਪ੍ਰੇਤ ਵੀ ਤਰ ਜਾਂਦੇ ਆ, ਮੂਰਖ ਵੀ ਤਰ ਜਾਂਦੇ ਆ, ਅਤੇ ਪੱਥਰ ਵੀ ਤਰ ਜਾਂਦੇ ਆ। ਉਹਨਾਂ ਮਨੁੱਖਾਂ ਦਾ ਤਰਨਾ ਬੜੀ ਅਸੰਭਵ ਗੱਲ ਹੈ। ਪੱਥਰ ਇੱਕ ਜੋਨੀ ਹੈ, ਪੱਥਰ ਨੂੰ ਤਾਰਨਾ ਹੋਵੇ ਬੜੀ ਮੁਸ਼ਕਲ ਗੱਲ ਹੈ। ਪੱਥਰ ਦੀ ਬੜੀ ਲੰਮੀ ਜੂਨ ਹੈ, ਜਦ ਤੋਂ ਸ੍ਰਿਸ਼ਟੀ ਸਾਜ ਦਿੱਤੀ ਜਾਂਦੀ ਹੈ, ਇੱਕੋ ਜੂਨ ਮੁੱਕਣ ਵਿੱਚ ਨਹੀਂ ਆਉਂਦੀ। ਕਈ ਕੋਟ ਪਾਥਰ ਵਿਰਖ ਨੇ ਬਜਾਏ, ਗੁਰਬਾਣੀ ਨੇ ਸਮਝਾਇਆ ਹੈ। ਕਰੋੜਾਂ ਹੀ ਬੰਦੇ ਪੱਥਰਾਂ ਦੀਆਂ ਜੂਨਾਂ ਦੇ ਵਿੱਚ ਨੇ, ਕਰੋੜਾਂ ਜੂਨ ਬੰਦੇ ਦਰੱਖਤਾਂ ਦੀਆਂ ਜੂਨਾਂ ਵਿੱਚ ਨੇ। ਜਿਹੜੇ ਮਨੁੱਖਾਂ ਨੂੰ ਇਹ ਐਸੀਆਂ ਜੂਨਾਂ ਪ੍ਰਾਪਤ ਹੋ ਜਾਂਦੀਆਂ, ਮਿਸਾਲ ਦੇ ਤੌਰ 'ਤੇ ਤ੍ਰੇਤੇ ਯੁੱਗ ਦੇ ਅਵਤਾਰ, ਜਦੋਂ ਰਾਮ ਚੰਦਰ ਜੀ ਮਹਾਰਾਜ ਅਹਲਿਆ ਜਿੱਥੇ ਪੱਥਰ ਬਣੀ ਹੋਈ ਸੀ, ਉਸ ਪੱਥਰ 'ਤੇ ਪੈਰ ਰੱਖਿਆ ਅਤੇ ਅਹਲਿਆ ਦੀ ਰੂਹ ਸਾਹਮਣੇ ਆ ਕੇ ਰਾਮ ਚੰਦਰ ਮਹਾਰਾਜ ਦੇ ਸਾਹਮਣੇ ਖੜੀ ਹੋ ਗਈ। ਔਰ ਉਸਨੇ ਫਿਰ ਦੱਸਣਾ ਕੀਤਾ ਕਿ ਸਤਿਯੁਗ ਦੇ ਵਿੱਚ ਗੌਤਮ ਰਿਸ਼ੀ ਨੇ ਮੈਨੂੰ ਸ਼ਰਾਪ ਦੇ ਦਿੱਤਾ ਸੀ, ਇਸ ਕਰਕੇ ਉਹਨਾਂ ਨੇ ਤੁਹਾਡਾ ਸਮਾਂ ਆਉਣ ਦਾ ਦੱਸਿਆ ਸੀ। ਇਸ ਆਪ ਜੀ ਨੇ ਵੱਡੀ ਕਿਰਪਾ ਕੀਤੀ ਹੈ, ਮੇਰਾ ਉਧਾਰ ਕੀਤਾ ਹੈ। ਜਿਹੜੇ ਰੱਬ ਦੇ ਨਾਲ ਜੁੜੇ ਹੋਏ ਪੁਰਖ ਨੇ, ਭਾਵੇਂ ਅਵਤਾਰੀ ਪੁਰਸ਼ ਹੋਣ, ਭਾਵੇਂ ਅਵਤਾਰੀ ਨਹੀਂ ਵੀ, ਉਹਦੇ ਨਾਲ ਜੁੜੀਆਂ ਹੋਈਆਂ ਆਤਮਾ ਹੋਣੀਆਂ ਚਾਹੀਦੀਆਂ ਨੇ। ਉਹ ਮਨੁੱਖ ਨੂੰ ਇਸ ਗੱਲ ਤੋਂ ਬਚਾ ਸਕਦੀਆਂ ਨੇ, ਗਲਤ ਜੂਨਾਂ ਤੋਂ ਬਚਾ ਸਕਦੀਆਂ ਨੇ। ਜਿਸ ਤਰ੍ਹਾਂ ਕੋਈ ਮਨੁੱਖ ਸੰਸਾਰ ਵਿੱਚੋਂ ਜੀਵਨ ਕੱਚਾ ਹੀ ਲੈ ਕੇ ਚੱਲਿਆ ਜਾਵੇ, ਕੱਚੀਆਂ ਪੱਕੀਆਂ ਦੀ ਗਲਤੀ ਗੱਲ ਸਤਿਗੁਰੂ ਜੀ ਨੇ ਬਾਣੀ ਵਿੱਚ ਦਰਸਾਈ ਹੈ। ਜਿਹੜੇ ਮਨੁੱਖਾਂ ਦੇ ਅੰਦਰ ਗੱਲ ਹੋਰ ਹੁੰਦੀ ਹੈ, ਮੂੰਹ 'ਤੇ ਗੱਲ ਹੋਰ ਹੁੰਦੀ ਹੈ, ਔਰ ਅੰਦਰ ਮਨੁੱਖ ਦੇ ਅੰਦਰ ਭਾਵੇਂ ਦੂਸਰਿਆਂ ਪ੍ਰਤੀ ਘਿਰਨਾ ਹੋਵੇ ਜਾਂ ਦੂਸਰਿਆਂ ਪ੍ਰਤੀ ਨਫ਼ਰਤ ਹੋਵੇ, ਪਰ ਪ੍ਰੇਮ ਮਨੁੱਖ ਉੱਪਰੋਂ ਦੱਸਣ ਦਾ ਯਤਨ ਕਰਦਾ ਹੈ ਕਿ ਮੈਂ ਤੇਰੇ ਨਾਲ ਦਾ ਹੀ ਤੇਰਾ ਮਿੱਤਰ ਹੈ, ਪਰ ਅੰਦਰ ਗੱਲ ਹੋਰ ਹੈ, ਬਾਹਰ ਕੁਛ ਹੋਰ ਹੈ। ਦੂਸਰੇ ਦੇ ਪ੍ਰਤੀ ਅੰਦਰ ਬੁਰਾ ਭਾਵ ਰੱਖਣਾ, ਇਹ ਵੀ ਮਨੁੱਖ ਦੇ ਇੱਕ ਅੰਦਰ ਭਾਵ ਹੋਰ ਹੈ, ਬਾਹਰ ਹੋਰ ਹੈ। ਮਨ ਆਪਣੇ 'ਤੇ ਬੁਰਾ ਮਿਟਾਨਾ, ਵੇਖੇ ਸਗਲ ਸ੍ਰਿਸ਼ਟ ਸਾਜਨਾ। ਜਿਨ੍ਹਾਂ ਦੇ ਮਨ ਦੇ ਅੰਦਰੋਂ ਦੂਸਰਿਆਂ ਪ੍ਰਤੀ ਨਫ਼ਰਤ ਖਤਮ ਹੋ ਜਾਂਦੀ ਹੈ, ਜਿਨ੍ਹਾਂ ਦੇ ਮਨ ਦੇ ਅੰਦਰ ਸਾਧ ਸੰਗਤ ਜੀ ਵੈਰ ਭਾਵਨਾ ਕਿਸੇ ਨਾਲ ਨਹੀਂ ਹੁੰਦੀ, ਉਹਨਾਂ ਮਨੁੱਖਾਂ ਨੂੰ ਸਾਧ ਸੰਗਤ ਜੀ ਸਮਝ ਲਓ ਕੱਚਿਆਂ ਦੀ ਗਿਣਤੀ ਵਿੱਚ ਰਹਿੰਦੇ ਆ। ਜਿਨ੍ਹਾਂ ਮਨੁੱਖਾਂ ਦੇ ਅੰਦਰ ਇਹ ਗੱਲਾਂ ਖਤਮ ਹੋ ਜਾਂਦੀਆਂ, ਦੂਸਰਿਆਂ ਪ੍ਰਤੀ ਜਿਨ੍ਹਾਂ ਦੇ ਅੰਦਰ ਨਫ਼ਰਤ ਖਤਮ ਹੋ ਜਾਂਦੀ ਹੈ, ਕਈ ਵਾਰੀ ਮਨੁੱਖ ਆਪਣੇ ਸੁੱਖ ਨੂੰ ਲੈ ਕੇ ਉਨਾ ਸੁਖੀ ਨਹੀਂ ਹੁੰਦਾ ਜਿੰਨਾ ਦੂਸਰਿਆਂ ਨੂੰ ਦੁਖੀ ਦੇਖ ਕੇ ਸੁਖੀ ਹੁੰਦਾ। ਇਹ ਜਿਹਨਾਂ ਮਨੁੱਖਾਂ ਦੇ ਅੰਦਰ ਗੱਲ ਹੈ,
ਉਹ ਕੱਚੇ ਸੰਸਾਰ ਵਿੱਚੋਂ ਚਲੇ ਜਾਂਦੇ ਆ। ਬਾਬਾ ਫਰੀਦ ਸਾਹਿਬ ਜੀ ਦਾ ਪ੍ਰਮਾਣ ਹੈ, ਫਰੀਦਾ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁੱਖ ਹੋਰ ਸੇ ਕਾਂਢੇ ਕੱਚਿਆ। ਕੱਚੇ ਜਿਹੜੇ ਨੇ ਸੰਸਾਰ ਵਿੱਚੋਂ ਚਲੇ ਗਏ। ਜਿਸ ਤਰ੍ਹਾਂ ਕੋਈ ਕੱਚਾ ਭਾਂਡਾ ਕੁਮਾਰ ਦੇ ਚੱਕ 'ਤੇ ਟੁੱਟ ਜਾਂਦਾ, ਉਹਨੂੰ ਕੁਮਾਰ ਚੱਕ ਕੇ ਮਿੱਟੀ ਨੂੰ ਫਿਰ ਕੁੱਟ ਛਾਣ ਕੇ ਉਸ ਦਾ ਭਾਂਡਾ ਤਿਆਰ ਕਰ ਦਿੰਦਾ ਹੈ। ਜਿਹੜੀ ਫਿਰ ਭਾਂਡਾ ਜਾ ਕੇ ਅੱਗ ਦੇ ਵਿੱਚ ਲਾਲ ਹੋ ਕੇ ਅਗਰ ਉਹ ਭਾਂਡਾ ਟੁੱਟ ਜਾਵੇ ਤਾਂ ਫਿਰ ਉਹ ਭਾਂਡਾ ਬਣਨ ਦੇ ਯੋਗ ਨਹੀਂ ਰਹਿੰਦਾ। ਇਸੇ ਤਰ੍ਹਾਂ ਜਿਹੜੇ ਮਨੁੱਖ ਸੰਸਾਰ ਦੇ ਵਿੱਚ ਆਪਣੇ ਮਨ ਪ੍ਰਤੀ, ਮਨ ਦੇ ਅੰਦਰ ਅਤੇ ਮੂੰਹ ਦੇ ਅੰਦਰ ਗੱਲ ਸੱਚੀ ਹੁੰਦੀ ਆ, ਉਹਨਾਂ ਨੂੰ ਬ੍ਰਹਮ ਅਵਸਥਾ ਦਾ ਦਰਜਾ ਪ੍ਰਾਪਤ ਹੋਇਆ। ਮਨ ਸਾਚਾ ਮੁੱਖ ਸਾਚਾ ਸੋਏ, ਅਵਰ ਨਾ ਪੇਖਾ ਇਸ ਬਿਨ ਕੋਈ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਮਨ ਦੇ ਅੰਦਰ ਬੁਰਾ ਭਾਵ ਮਿਟਿਆ ਹੋਣਾ, ਦੂਸਰੇ ਨੂੰ ਉਸ ਗੱਲ ਨੂੰ ਲੁਕੋ ਕੇ ਰੱਖਣਾ, ਇਹ ਮਨੁੱਖ ਦੇ ਕੱਚੇਪਣ ਦੀਆਂ ਨਿਸ਼ਾਨੀਆਂ ਨੇ। ਸੋ ਮਨੁੱਖ ਨੂੰ ਸਮਝਾਉਣ ਵਾਸਤੇ ਮਹਾਂਪੁਰਖਾਂ ਨੇ ਬੜੇ ਪ੍ਰਮਾਣ ਗੁਰਬਾਣੀ ਵਿੱਚ ਵੀ ਦਿੱਤੇ ਆ, ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਵੱਡੇ ਵੱਡੇ ਪ੍ਰਮਾਣ ਦਿੱਤੇ ਆ। ਮਨੁੱਖ ਨੂੰ ਕੋਈ ਇੱਕ ਤਰਨ ਦਾ ਤਰੀਕਾ ਹੈ, ਅਗਰ ਇਸ ਨੂੰ ਰੱਬ ਦੀਆਂ ਬੰਦਿਆਂ ਦੀ ਸੰਗਤ ਹੋ ਜਾਵੇ। ਸਤਿਗੁਰੂ ਬਾਣੀ ਵਿੱਚ ਬੜੇ ਪ੍ਰਮਾਣ ਇਸ ਪ੍ਰਤੀ ਦਿੱਤੇ ਨੇ। ਸਤਿਗੁਰੂ ਕਹਿੰਦੇ ਨੇ, ਨਾਨਕ ਕੱਚੜਿਆਂ ਸਿਉ ਤੋੜ, ਤੂੰਡ ਸੱਜਣ ਸੰਤ ਪੱਕਿਆ, ਉਹ ਜੀਵਨ ਦੇ ਵਿਛੜੇ ਉਹ ਮੋਇਆ ਨਾ ਜਾਹੀ ਛੋੜ। ਕਹਿੰਦੇ ਸੰਸਾਰ ਜਿਉਂਦੇ ਮਨੁੱਖ ਨੂੰ ਛੱਡ ਕੇ ਪਰੇ ਹੋ ਜਾਂਦਾ। ਜਿਸ ਤਰ੍ਹਾਂ ਕੋਈ ਬਹੁਤ ਅਮੀਰ ਬੰਦਾ, ਅਗਰ ਉਸਨੇ ਸਾਰੀ ਜਾਇਦਾਦ ਧਨ ਦੌਲਤ ਇਕੱਠੀ ਕੀਤੀ ਹੈ, ਉਸਦੇ ਧੀਆਂ ਪੁੱਤਰ ਅੰਤ ਸਮੇਂ 'ਤੇ ਅਗਰ ਉਹ ਮੰਜੇ 'ਤੇ ਲੰਮਾ ਪੈ ਜਾਵੇ, ਕੋਈ ਦੋ ਘੜੀਆਂ ਉਹਦੇ ਕੋਲ ਬੈਠਣ ਵਾਸਤੇ ਤਿਆਰ ਨਹੀਂ ਹੁੰਦਾ। ਇਹ ਉਹਨੇ ਭਾਵੇਂ ਸਾਰੀ ਧਨ ਦੌਲਤ ਆਪਣੇ ਪਰਿਵਾਰ ਨੂੰ ਦੇਣੀ ਹੈ, ਪਰ ਪਰਿਵਾਰ ਨੂੰ ਉਹ ਚੰਗਾ ਨਹੀਂ ਲੱਗਦਾ। ਜਿਹੜੇ ਗਰੀਬ ਲੋਕ ਨੇ, ਹੁਣ ਗਰੀਬ ਲੋਕ ਉਹਨਾਂ ਦੇ ਧੀਆਂ ਪੁੱਤਰ ਉਹਨਾਂ ਨੂੰ ਸਾਂਭਦੇ ਨੇ। ਧਨ ਦੌਲਤ ਦੀ ਕੋਈ ਵੱਡੀ ਮਹਾਨਤਾ ਨਹੀਂ ਹੈ। ਜਿਹੜੇ ਮਨੁੱਖ ਸਾਧੂ ਮਹਾਤਮਾ ਨਾਲ ਜੁੜ ਜਾਂਦੇ ਆ, ਉਹ ਸਾਧੂ ਮਹਾਤਮਾ ਇੱਥੇ ਤਾਂ ਉਹਨਾਂ ਦਾ ਭਲਾ ਕਰਦੇ ਹੀ ਹੈ, ਇੱਥੇ ਤਾਂ ਉਹਨਾਂ ਦੇ ਵਿਘਨਾਂ ਨੂੰ ਨਾਸ਼ ਕਰਦੇ ਹੀ ਹੈ, ਅੱਗੇ ਦਰਗਾਹ ਦੇ ਵਿੱਚ ਵੀ ਉਹਨਾਂ ਦੇ ਨਾਲ ਜਾ ਕੇ ਸਾਧੂ ਮਹਾਤਮਾ ਦੀ ਪਹੁੰਚ ਹੁੰਦੀ ਹੈ। ਤਾਂ ਸਤਿਗੁਰੂ ਜੀ ਨੇ ਵਚਨ ਕੀਤਾ ਹੈ, ਨਾ ਉਹ ਜੀਵੰਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ। ਸੰਸਾਰ ਜਿਉਂਦਾ ਹੀ ਛੱਡ ਕੇ ਮਨੁੱਖਾਂ ਨੂੰ ਪਰੇ ਹੋ ਜਾਂਦਾ, ਅਤੇ ਜਿਹੜਾ ਸਾਧੂ ਨੇ ਜਿਹੜੇ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਆਤਮਾ ਹੁੰਦੀਆਂ ਨੇ, ਉਹ ਪਰੇ ਨਹੀਂ ਹੁੰਦੇ। ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਸਾਹਿਬ ਜੀ, ਜਿਨ੍ਹਾਂ ਨੂੰ ਸੰਸਾਰ ਦੇ ਵਿੱਚ ਬ੍ਰਹਮ ਅਵਸਥਾ ਵਾਲੇ ਸਾਧੂ ਮੰਨਿਆ ਹੈ, ਜਿਨ੍ਹਾਂ ਦਾ ਦਰਸ਼ਨ ਕਰਕੇ ਬੜੇ ਬੜੇ ਮਨੁੱਖਾਂ ਦੇ ਪਾਪ ਖਤਮ ਹੋ ਜਾਂਦੇ ਸਨ, ਉਹਨਾਂ ਨੂੰ ਇੱਕ ਵਾਰੀ ਕਿਸੇ ਮਨੁੱਖ ਨੇ ਜਵਾਬ ਸਵਾਲ ਕੀਤਾ ਸੀ ਕਿ ਜਦੋਂ ਸਾਧੂ ਮਰ ਜਾਵੇ ਉਸਦੇ ਜਾਣ ਤੋਂ ਬਾਅਦ ਉਹਦੇ ਜਗਿਆਸੂਆਂ ਦੀ ਸੰਭਾਲ ਕਰਨੀ ਬੜੀ ਔਖੀ ਗੱਲ ਹੈ। ਮਹਾਂਪੁਰਸ਼ਾਂ ਨੇ ਕੋਈ ਜਵਾਬ ਦਿੱਤਾ, ਕਹਿਣ ਲੱਗੇ, ਅਗਰ ਸਾਧੂ ਮਰ ਕੇ ਵੀ ਕਿਸੇ ਜਗਿਆਸੂ ਦੀ ਸੰਭਾਲ ਨਹੀਂ ਕਰਦਾ ਤਾਂ ਕਹਿੰਦੇ ਫਿਰ ਜੀਵ ਹੀ ਹੋਇਆ, ਫਿਰ ਬ੍ਰਹਮ ਨਾ ਹੋਇਆ। ਜਿਹੜਾ ਬ੍ਰਹਮ ਬਣ ਜਾਂਦਾ ਉਹ ਮਰ ਕੇ ਵੀ ਕਿਤੇ ਨਹੀਂ ਜਾਂਦਾ। ਜਨਮ ਮਰਨ ਦੋਹੋਂ ਮੈਂ ਨਾ ਹੀ, ਜਨ ਪਰ ਪਕਾਰੀ ਆਏ, ਜੀ ਦਾਮ ਦੇ ਭਗਤੀ ਲਾਇਨ ਹਰ ਸਿਉ ਲੈਣ ਮਲਾਏ। ਉਹ ਪਰਮੇਸ਼ੁਰ ਦੇ ਅਖੀਰ ਤੱਕ ਉਹ ਪਰਮੇਸ਼ੁਰ ਦੇ ਨਾਲ ਵੀ ਮੇਲ ਦਿੰਦੇ ਆ, ਕੇਵਲ ਅਤੇ ਕੇਵਲ ਪਰਪਕਾਰ ਵਾਸਤੇ ਹੀ ਸੰਸਾਰ ਵਿੱਚ ਆਉਂਦੇ ਆ। ਜਿਸ ਤਰ੍ਹਾਂ ਇਹ ਪਾਣੀ ਮੀਂਹ ਹੈ, ਮੀਂਹ ਕੇਵਲ ਅਤੇ ਕੇਵਲ ਪਰਪਕਾਰ ਵਾਸਤੇ ਹੋਇਆ ਕੰਮ ਕਰਦਾ। ਸਰੋਵਰਾਂ ਦੇ ਵਿੱਚ ਜਲ ਹੈ, ਨਦੀਆਂ ਦੇ ਵਿੱਚੋਂ ਕਈ ਬਹੁਤ ਸਾਰੇ ਸਰੋਵਰ ਲੋਕਾਂ ਨੇ ਪਾਣੀ ਇਕੱਠੇ ਕੀਤੇ ਨੇ। ਸਰੋਵਰ ਲੋਕਾਂ ਦੇ ਵਾਸਤੇ ਆ, ਉਹਦਾ ਪਾਣੀ ਉਹਦੇ ਆਪਣੇ ਵਾਸਤੇ ਨਹੀਂ ਹੈ। ਦਰੱਖਤਾਂ ਦੀ ਲੱਕੜੀ ਆ, ਦਰੱਖਤਾਂ ਦੀ ਲੱਕੜੀ ਉਹਨਾਂ ਦੇ ਆਪਣੇ ਕਿਤੇ ਕੰਮ ਨਹੀਂ ਆਉਂਦੀ। ਦਰੱਖਤਾਂ ਦਾ ਫਲ ਜਿਹੜਾ ਭਾਵੇਂ ਦਰੱਖਤ ਦੇ ਕੰਮ ਨਹੀਂ ਆਉਂਦਾ, ਮਨੁੱਖਾਂ ਦੇ ਪੰਛੀਆਂ ਦੇ ਕੰਮ ਆਉਂਦਾ ਹੈ, ਪਰ ਦਰੱਖਤ ਵੀ ਪਰਪਕਾਰ ਵਾਸਤੇ ਹੀ ਹੁੰਦੇ ਆ। ਸਰਵਰ ਤਰਵਰ ਸੰਤ ਜਨ ਚੌਥਾ ਬਾਦਲ ਮੇਹ, ਪਰਪਕਾਰ ਕੇ ਕਾਰਨੇ ਚਾਰੋਂ ਤਾਰੀ ਦੇ। ਇਹ ਚਾਰੇ ਪਰਪਕਾਰੀ ਜੀਵਨ ਵਾਸਤੇ ਤੇ ਪਰਪਕਾਰ ਕਰਨ ਵਾਸਤੇ ਹੀ ਆਉਂਦੇ ਆ। ਜਿਹੜਾ ਮਨੁੱਖ ਇਹਨਾਂ ਦੇ ਨਾਲ ਜੁੜ ਜਾਂਦਾ, ਮਨੁੱਖ ਸਾਧੂ ਮਹਾਤਮਾ ਦੇ ਨਾਲ ਜੁੜ ਜਾਂਦਾ, ਉਸ ਦੀ ਪਹੁੰਚ ਅੱਗੇ ਪਰਮੇਸ਼ਰ ਤੱਕ ਹੋ ਜਾਂਦੀ ਹੈ। ਜੈ ਤੇ ਉਪਜੀ ਤੈ ਮੜੀ ਸੱਚੀ ਪ੍ਰੀਤ ਸਮਾਹੋ, ਇਹ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਿੱਦਾਂ ਧਰਤੀ 'ਤੇ ਕੋਈ ਦੋ ਮਰ ਲਏ ਜਾਂ ਚਾਰ ਮਰ ਲਏ, ਜਾਂ ਕੋਈ ਉੱਥੇ ਦੋ ਕਨਾਲ ਚਾਰ ਕਨਾਲ ਜ਼ਮੀਨ ਖਰੀਦਦਾ ਹੈ, ਉਸ ਮਨੁੱਖ ਨੂੰ ਆਕਾਸ਼ ਤੱਕ ਭਾਵੇਂ ਜਿੰਨੀਆਂ ਮਰਜ਼ੀ ਮੰਜ਼ਲਾਂ ਪਾ ਲਵੇ, ਉਹਨੂੰ ਆਕਾਸ਼ ਵਿੱਚ ਕੋਈ ਰੋਕਦਾ ਨਹੀਂ ਹੈ।
अगर किसी कोई मनुख कहे मैं आकाश का मालिक बन जावा धरती मैं खरीदनी नहीं है, ये गल कोई मनण विच नहीं आ सकती। पहला धरती खरीदनी पवेगी, धरती खरीदने तो बाद मनुख आकाश का मालिक अपने आप ही बन जाता है। उपर नूं मनुख नूं कोई नहीं रोकता, सैडां तो वधण वास्ते लोग रोकते हैं। इसे तरह जदों मनुख धरती ते किसी रब की बंदगी वाले पुरश नाल अपना संबंध जोड़ लैंदा, वो फिर मनुख रब की दरगाह विच भी उस मनुख का संबंध जुड़ जाता है। सतगुरु ने बड़े प्रमाण गुरबाणी विच दिते ने, संत का संग बड़भागी पाई है, संत की सेवा नाम से आई है, साधु की कृपा नाल साध के संग इहां उहां सहेला। साधु की संगत करोंगे दरगाह विच भी मनुख सहेला है, उस उत्थे भी मनुख सौखा है, इत्थे भी वह मनुख सौखे ने। गुरबाणी विच सतगुरु जी ने दस्या, पापी कर्म कुमावदे कर दे हाए हाए, नानक ज्यों मथन मधाणिया त्यों मथे धर्म राए। मधाणिया भावें दुध नूं रिड़क के दुध नूं बखरा कढ दिंदियां, उहदा मक्खण बखरा कढ दिंदियां। इसे तरह धर्म राजा भी पापी बंदियां दे पाप कर्म करके पाप कर्म वखरे कर दिंदा, पुन कर्मां नूं वखरे करके उहनां दा उस नूं फल दिंदा है, जिहड़ा पाप कर्म है उस नूं सजा दिंदा। इसे तरह सतगुरु जी ने बड़े प्रमाण दिते, जिहड़े नाम जपण वाले पुरख ने उन्हां पुरखां दा दरगाह विच की हाल है। धर्म राजा भावें दूजियां नूं सजा दिंदा ते जिहड़े नाम जपण वाले उन्हां दी सेवा करदा। नाम ते आयन साजना जन्म पदार्थ जीत, नानक धर्म ऐसे चवे कीतो पवन पनीत। धर्म राजा उठ के उन्हां नूं नमस्कारां करदा है, महाराज तुसीं साडे अज पवन पवित्र कर दिते है। इस करके जिहड़े मनुख साधु महात्मा की संगत करते है उन्हां मनुखां नूं बड़ा फल प्राप्त है। दरगाह विच भी इत्थे भी सतगुरु गुरु अर्जन देव महाराज ने अपनी पवित्र बाणी विच एक वचन लिखिया, सतगुरु जी कहिंदे कोई जाने कवन इहां जग मीत। इस गल नूं कोई समझदा है कि इत्थे मेरा मित्र असली मित्र कौन है, ते सतगुरु नूं फिर उस वेले एक गुरसिख ने उठ के बेनती की, महाराज जदों मनुख बीमार हो जाता मनुख ढिला हो जाता है, इनू ए साख संबंधी धियां पुत्र इसतरी जड़ी है इसनों चक के हस्पताल तक लै जाते हैं, इनू दबना कुटना करते, इनू दवाई दवाते हैं। पंजवें पातशाह कह लगे, नहीं भाई मात पिता बनता सुत बंधप इस मीत अर भाई, पूर्व जन्म के मिले संजोगी अंते को न सहाई। इन्हों विचों अंत वेले सहायक कोई नहीं है। माता पिता इसतरी बनता इसतरी नूं कहिंदे आ, सुत पुत्र नूं कहिंदे आ, बाकी जिहड़े भरा पाण धर्म दे भरा बने हुए आ, इह सारे सतगुरु जी ने कहा पूर्व जन्म दे संजोगी इकट्ठे होए आ। फिर सतगुरु जी ने सिख ने पुछिया, महाराज जिहड़ी धन दौलत है मनुख की सहायता नहीं करदी, मनुख दे कोल धन दौलत है ते मनुख का अंत समय कितने बीमार हो जाए ते माया दे नाल मनुख इलाज करा सकता है। सतगुरु जी कहिंदे मुक्त माल कनक लाल हीरा, मन रंजन की माया हा हा करत बिहानी अवद ता मैं संतोख न पाया। इहदे विच मनुख नूं शांति नहीं मिलदी, जिन्नी जिन्नी वधदी जांदी, जिदा मनुख लकड़ियां विच अग दे विच लकड़ियां पाई जावे तां अग वधदी चले जांदी है। इसे तरह मनुख जिस तरह पदार्थ ज्यादा तो ज्यादा आउंदे रहन तां मनुख दी मन दी तृष्णा भी वधदी चले जांदी है। फिर सतगुरु जी ने फिर किसी गुरसिख ने पुछिया, महाराज बड़े बड़े राजे ने उन्हां राजियां दे कोल बड़ी फौज हुंदी है, कि मनुख दी सहायक नहीं हुंदी। तां सतगुरु जी ने कहा, अस रथ अथ पवन ते तनी पोमन चतरांगा, संग ना चालियो इनमें कछुए ऊट सतायो नांगा। घोड़िया के बड़े बड़े रथ ने, हाथिया के मगर रथ ने, ये चार प्रकार की फौज मनुख राजिया के कोल हुंदी है, पैदल फौज, हाथी सवार फौज, पानी विच फौज, ये चार प्रकार की फौज देखी है। ये कहिंदे मनुख दे नाल सहायता नहीं, ऊट सतायो इनमें कछुए ऊट सतायो नांगा, इन्हां दे विचों कोई चीज नाल नहीं जांदी। तां सतगुरु जी ने कहा, भाई हर के संत, फिर गुरसिखां ने बेनती की, महाराज असली मित्र कौन है,
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ, ਤਾਂ ਕਹਿ ਹਰ ਹਰ ਗਾਈਐ, ਨਾਨਕੀ ਹਾਂ ਸੁਖ ਆਗੈ ਮੁਖ ਉਜਲ, ਸੰਗ ਸੰਤਨ ਕੇ ਪਾਈਐ। ਕਹਿੰਦੇ ਹਰੀ ਰੱਬ ਪਰਮੇਸ਼ਰ ਦੇ ਨਾਲ ਪਿਆਰ ਕਰਨ ਵਾਲੀਆਂ ਰੂਹਾਂ ਜਿਹੜੀਆਂ ਨੇ, ਉਹਨਾਂ ਦਾ ਸੰਗ ਕਿਤੇ ਮਨੁੱਖ ਨੂੰ ਹੋ ਜਾਵੇ, ਤਾਂ ਕਹਿ ਹਰ ਹਰ ਗਾਈਐ, ਉਹਨਾਂ ਦੇ ਨਾਲ ਜੁੜ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਈਏ, ਰੱਬ ਨੂੰ ਚੇਤੇ ਕਰੀਏ, ਇੱਥੇ ਵੀ ਸੁੱਖ ਹੈ ਤੇ ਦਰਗਾਹ ਵਿੱਚ ਵੀ ਸੁੱਖ ਹੈ। ਇਹ ਮਨੁੱਖ ਦੇ ਦੋਏ ਸੁੱਖਾਂ ਦੀ ਗੱਲ। ਗੁਰੂ ਅਮਰਦਾਸ ਮਹਾਰਾਜ ਜਦੋਂ 21ਵੀਂ ਵਾਰੀ ਗੰਗਾ ਨੂੰ ਜਾ ਰਹੇ ਸਨ, ਉਹਨਾਂ ਦੇ ਨਾਲ ਦੇ ਸੰਗੀ ਸਾਥੀ ਸਾਰੇ ਅੰਬਾੜੇ ਦੇ ਕੋਲ ਇੱਕ ਸਰਾਂ ਸੀ। ਉਹਨਾਂ ਸਮਿਆਂ ਵਿੱਚ ਰਸਤੇ ਵਿੱਚ ਜਿਹੜੇ ਲੋਕ ਤੁਰ ਕੇ ਜਾਂਦੇ ਸੀ, ਉਹਨਾਂ ਵਾਸਤੇ ਸਰਾਵਾਂ ਬਣਾਈਆਂ ਜਾਂਦੀਆਂ ਸੀ। ਉਹ ਸਰਾਵਾਂ ਵਿੱਚ ਆਉਣ ਜਾਣ ਵਾਲੇ ਰਾਹੀ ਰਾਤ ਨੂੰ ਵਿਸਰਾਮ ਕਰ ਲੈਂਦੇ ਸਨ। ਭਾਵੇਂ ਅੱਜ ਇਹ ਗੱਲਾਂ ਦੇਖਣ ਵਿੱਚ ਨਹੀਂ, ਨੌਜਵਾਨ ਪਨੀਰੀ ਇਸ ਗੱਲ ਨੂੰ ਨਹੀਂ ਜਾਣਦੀ, ਜਿਹੜੇ ਪੁਰਾਣੇ ਨੇ ਉਹਨਾਂ ਨੂੰ ਪਤਾ ਹੈ ਕਿ ਰਸਤੇ ਵਿੱਚ ਸਰਾਵਾਂ ਬਣਾਈਆਂ ਜਾਂਦੀਆਂ ਸੀ। ਜਦੋਂ ਸਰਾਵਾਂ ਉੱਥੇ ਸਰਾਮ ਵਾਲੇ ਦੇ ਕੋਲ, ਇੱਕ ਸਰਾਮ ਵਿੱਚ ਗੁਰੂ ਅਮਰਦਾਸ ਮਹਾਰਾਜ ਉਹਨਾਂ ਦੇ ਨਾਲ ਦੇ ਸੰਗੀ ਜਿਹੜੇ ਸਨ, ਇਹ ਹਰੇਕ ਸਾਲ ਗੰਗਾ ਇਸ਼ਨਾਨ ਨੂੰ ਜਾਇਆ ਕਰਦੇ ਸਨ। 21 ਸਾਲ ਹੋ ਗਏ, 21ਵੀਂ ਵਾਰੀ ਗੁਰੂ ਅਮਰਦਾਸ ਮਹਾਰਾਜ ਜਦੋਂ ਗੰਗਾ ਇਸ਼ਨਾਨ ਨੂੰ ਗਏ, ਉੱਥੇ ਜਦੋਂ ਲੰਮੇ ਪਏ ਗੁਰੂ ਅਮਰਦਾਸ ਮਹਾਰਾਜ ਨੂੰ ਪੰਡਿਤ ਦੁਰਗਾ ਦਾਸ ਨੇ ਦੇਖਿਆ, ਤਾਂ ਤੁਰਿਆ ਜਾਂਦਾ ਪੰਡਿਤ ਦੁਰਗਾ ਦਾਸ ਰੁਕ ਗਿਆ ਰਸਤੇ ਵਿੱਚ ਹੀ। ਉਹਨੇ ਜਦੋਂ ਬੈਠਿਆਂ ਬੈਠਿਆਂ ਉਹਨੇ ਦੇਖਿਆ ਕਿ ਗੁਰੂ ਅਮਰਦਾਸ ਮਹਾਰਾਜ ਦੇ ਪੈਰ ਦੇ ਵਿੱਚ ਇੱਕ ਐਸੀ ਰੇਖਾ ਹੈ, ਇਹ ਰੇਖਾ ਜਿਸ ਮਨੁੱਖ ਦੇ ਪੈਰ ਵਿੱਚ ਹੋਵੇ, ਉਹ ਮਨੁੱਖ ਜਾਂ ਤਾਂ ਚੱਕਰਵਾਸੀ ਰਾਜਾ ਹੁੰਦਾ, ਜਾਂ ਮਨੁੱਖ ਬ੍ਰਹਮ ਅਵਸਥਾ ਦਾ ਮਾਲਕ ਹੁੰਦਾ, ਬ੍ਰਹਮ ਗਿਆਨੀ ਹੁੰਦਾ। ਤੇ ਉਸਨੇ ਸੋਚਿਆ ਇਹ ਮਨੁੱਖ ਗੰਗਾ ਨਹਾਉਣ ਚੱਲੇ ਹੋਏ ਨੇ। ਉੱਥੇ ਦੁਰਗਾ ਦਾਸ ਪੰਡਿਤ ਫਿਰ ਬੈਠ ਗਿਆ। ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਉੱਠਣਾ ਕੀਤਾ, ਪੰਡਿਤ ਦੁਰਗਾ ਦਾਸ ਨੇ ਫਿਰ ਮੱਥਾ ਟੇਕਿਆ ਗੁਰੂ ਅਮਰਦਾਸ ਮਹਾਰਾਜ ਨੂੰ, ਕਹਿਣ ਲੱਗਿਆ, ਮਹਾਰਾਜ ਮੇਰਾ ਜੋਤਿਸ਼ ਗਲਤ ਨਹੀਂ ਹੋ ਸਕਦਾ, ਮੇਰੀ ਜੋਤਿਸ਼ ਵਿਦਿਆ ਬਿਲਕੁਲ ਸਹੀ ਹੈ, ਮੈਨੂੰ ਆਪਣੀ ਵਿਦਿਆ 'ਤੇ ਵਿਸ਼ਵਾਸ ਹੈ। ਜਿਸ ਮਨੁੱਖ ਦੇ ਪੈਰ ਦੇ ਵਿੱਚ ਰੇਖਾ ਹੋਵੇ, ਉਹ ਮਨੁੱਖ ਜਾਂ ਤਾਂ ਚੱਕਰਵਰਤੀ ਰਾਜਾ ਹੁੰਦਾ, ਜਾਂ ਉਹ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦਾ। ਅਤੇ ਮੈਂ ਬੜਾ ਹੈਰਾਨ ਹਾਂ ਕਿ ਤੁਸੀਂ ਕਿਹੜੇ ਰਸਤੇ ਨੂੰ ਤੁਰੇ ਹੋਏ ਹੋ, ਕਿੱਧਰ ਨੂੰ ਚੱਲੇ ਹੋ। ਗੁਰੂ ਅਮਰਦਾਸ ਮਹਾਰਾਜ ਨੇ ਇਹਦਾ ਕੋਈ ਜਵਾਬ ਨਹੀਂ ਦਿੱਤਾ। ਉਸ ਨੂੰ ਪੈਸੇ ਥੋੜ੍ਹੇ ਜਿਹਾ ਕੱਢ ਕੇ ਗੁਰੂ ਅਮਰਦਾਸ ਮਹਾਰਾਜ ਆਪਣੀ ਜੇਬ ਵਿੱਚੋਂ ਕੱਢ ਕੇ ਦੇਣ ਲੱਗੇ, ਤਾਂ ਫਿਰ ਉਸ ਪੰਡਿਤ ਨੇ ਕਿਹਾ, ਮਹਾਰਾਜ ਮੈਂ ਪੈਸੇ ਨਹੀਂ ਲੈਣੇ, ਮੈਨੂੰ ਵਿਸ਼ਵਾਸ ਹੈ, ਮੇਰੀ ਜੋਤ ਵਿਦਿਆ 'ਤੇ ਮੈਨੂੰ ਪਤਾ ਹੈ ਕਿ ਮੈਨੂੰ, ਕਿਉਂਕਿ ਇਸ ਰੇਖਾ ਵਾਲਾ ਮਨੁੱਖ ਅੱਜ ਛਤਰ ਨਹੀਂ ਝੁੱਲੇ, ਕੱਲ੍ਹ ਨੂੰ ਝੁੱਲ ਜਾਣਗੇ, ਉਸ ਮਨੁੱਖ ਨੂੰ ਰਾਜੇ ਮਹਾਰਾਜੇ ਡੰਡੋਤਾਂ ਕਰਦੇ ਆ, ਇਸ ਕਰਕੇ ਮਹਾਰਾਜ ਮੈਂ ਅੱਜ ਇਹ ਵਸਤੂ ਕੋਈ ਕੁਛ ਵੀ ਨਹੀਂ ਲੈਣਾ ਤੁਹਾਡੇ ਕੋਲੋਂ, ਇਹ ਜਿਹੜੀ ਚੀਜ਼ ਹੈ ਤੁਸੀਂ ਕੋਲ ਰੱਖੋ, ਪੈਸੇ ਮੈਂ ਨਹੀਂ ਲੈਣੇ, ਇੱਕ ਮੇਰੇ ਨਾਲ ਵਾਅਦਾ ਕਰੋ ਕਿ ਜਦੋਂ ਤੁਸੀਂ ਅੱਜ ਛਤਰ ਨਹੀਂ ਝੁੱਲਿਆ ਤੁਹਾਡੇ ਸੀਸ 'ਤੇ, ਕੱਲ੍ਹ ਨੂੰ ਛਤਰ ਝੁੱਲ ਜਾਣਾ, ਜਦੋਂ ਤੁਹਾਡੇ ਸੀਸ 'ਤੇ ਛਤਰ ਝੁੱਲ ਗਿਆ, ਤਾਂ ਮੇਰੇ ਨਾਲ ਇੱਕ ਵਾਅਦਾ ਕਰੋ ਕਿ ਮੈਂ ਮੂੰਹ ਮੰਗੀ ਵਸਤੂ ਤੁਹਾਡੇ ਕੋਲੋਂ ਲੈਣੀ ਹੈ। ਅਤੇ ਉਹ ਪੰਡਿਤ ਦੁਰਗਾ ਦਾਸ ਨੂੰ ਗੁਰੂ ਅਮਰਦਾਸ ਮਹਾਰਾਜ ਹੱਸ ਕੇ ਕਹਿਣ ਲੱਗੇ, ਭਾਈ ਮੈਨੂੰ ਤਾਂ ਕੋਈ ਪਤਾ ਨਹੀਂ ਹੈ, ਠੀਕ ਹੈ, ਜਦੋਂ ਕੋਈ ਸਮਾਂ ਆਵੇਗਾ ਦੇ ਦੇਵਾਂਗੇ। ਗੁਰੂ ਅਮਰਦਾਸ ਮਹਾਰਾਜ ਉੱਥੋਂ ਆਉਂਦੇ ਹੋਏ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਵਾਸਤੇ ਲੱਗ ਗਏ। ਸੇਵਾ ਕਰਦਿਆਂ ਕਰਦਿਆਂ 12 ਸਾਲ ਗੁਰੂ ਅਮਰਦਾਸ ਮਹਾਰਾਜ ਨੇ ਗਾਗਰ ਧੋਈ, 60 ਸਾਲ ਦੀ ਉਮਰ ਵਿੱਚ ਗਾਗਰ ਦੀ ਸੇਵਾ ਲਈ, 72 ਸਾਲ ਦੀ ਉਮਰ ਤੱਕ ਗਾਗਰ ਦੀ ਸੇਵਾ ਕੀਤੀ। ਔਰ ਜਦੋਂ ਗੁਰੂ ਅਮਰਦਾਸ ਮਹਾਰਾਜ, ਗੁਰੂ ਅੰਗਦ ਦੇਵ ਮਹਾਰਾਜ ਨੇ ਗੁਰਗੱਦੀ 'ਤੇ ਬਹਾੜ ਕੇ ਵਰ ਦਿੱਤਾ, ਗੁਰੂ ਅਮਰਦਾਸ ਨਸਾਬਿਆਂ ਦਾ ਥਾਪ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਨਪੱਤਿਆਂ ਦੀ ਪੱਤ, ਨਧਰਿਆਂ ਦੀ ਧਿਰ, ਬਹੁਤ ਸਾਰੇ ਵਰ ਦਿੱਤੇ ਅਤੇ ਗੁਰੂ ਅਮਰਦਾਸ ਮਹਾਰਾਜ ਗੱਦੀ 'ਤੇ ਬਿਰਾਜਮਾਨ ਹੋਏ। ਗੋਬਿੰਦਵਾਲ ਸਾਹਿਬ ਦੀ ਧਰਤੀ 'ਤੇ ਗੁਰੂ ਅਮਰਦਾਸ ਮਹਾਰਾਜ ਬਿਰਾਜਮਾਨ ਸਨ। ਅਤੇ ਉਸ ਬ੍ਰਾਹਮਣ ਨੂੰ ਪਤਾ ਲੱਗਿਆ ਕਿ ਉਸ ਜਿਸ ਮਨੁੱਖ ਦਾ ਮੈਂ ਪੈਰ ਦੇਖਿਆ ਸੀ, ਉਹ ਹੁਣ ਰਾਜਗੱਦੀ, ਉਹ ਇਸ ਵੇਲੇ ਗੁਰੂ ਦੀ ਗੱਦੀ 'ਤੇ ਬਿਰਾਜਮਾਨ ਹੋ ਚੁੱਕੇ ਆ। ਉਹ ਫਿਰ ਬ੍ਰਾਹਮਣ ਗੋਬਿੰਦਵਾਲ ਦੀ ਧਰਤੀ 'ਤੇ ਆਇਆ, ਬੜੀ ਲੰਬੀ ਲਾਈਨ ਲੱਗੀ ਹੋਈ ਹੈ ਗੁਰੂ ਅਮਰਦਾਸ ਮਹਾਰਾਜ ਨੂੰ ਮੱਥਾ ਟੇਕਣ ਵਾਲਿਆਂ ਦੀ। ਉਹ ਬ੍ਰਾਹਮਣ ਵੀ ਫਿਰ ਲਾਈਨ ਵਿੱਚ ਲੱਗ ਕੇ ਗੁਰੂ ਅਮਰਦਾਸ ਮਹਾਰਾਜ ਨੂੰ ਨਮਸਕਾਰ ਕਰਨ ਵਾਸਤੇ ਲਾਈਨ ਵਿੱਚ ਲੱਗਿਆ। ਕਾਫ਼ੀ ਸਮੇਂ ਬਾਅਦ ਜਦੋਂ ਪੰਡਿਤ ਦੀ ਵਾਰੀ ਆਈ, ਪੰਡਿਤ ਦੁਰਗਾ ਦਾਸ ਨੇ
ਗੁਰੂ ਅਮਰਦਾਸ ਮਹਾਰਾਜ ਦੇ ਅੱਗੇ ਭੇਟਾ ਰੱਖ ਕੇ ਮੱਥਾ ਟੇਕ ਕੇ ਗੁਰੂ ਅਮਰਦਾਸ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਮੈਨੂੰ ਪਹਿਚਾਣ ਲਿਆ? ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਹਾਂ ਪਹਿਚਾਣ ਲਿਆ ਹੈ। ਕਹਿਣ ਲੱਗਾ, ਮਹਾਰਾਜ ਮੇਰਾ ਵਾਅਦਾ ਪੂਰਾ ਕਰੋ। ਮੈਂ ਤੁਹਾਨੂੰ ਦੱਸਿਆ ਸੀ ਮੈਂ ਮੂੰਹ ਮੰਗੀ ਵਸਤੂ ਲੈਣੀ ਹੈ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਭਾਈ ਦੋ ਸੁੱਖ ਨੇ ਮਨੁੱਖ ਵਾਸਤੇ, ਇੱਕ ਲੋਕ ਦਾ ਹੈ, ਇੱਕ ਪਰਲੋਕ ਦਾ ਹੈ। ਇੱਕ ਸੁੱਖ ਤੂੰ ਲੈ ਲਾ, ਜਿਹੜਾ ਮਰਜ਼ੀ ਲੈ ਲਾ। ਉਹ ਬ੍ਰਾਹਮਣ ਫਿਰ ਚੁੱਪ ਕਰ ਗਿਆ। ਕਹਿਣ ਲੱਗਿਆ, ਮਹਾਰਾਜ ਇਸ ਦੁਨੀਆਂ ਵਿੱਚ ਵੀ ਪੈਸੇ ਤੋਂ ਬਿਨਾਂ ਕੋਈ ਪੁੱਛਦਾ ਨਹੀਂ ਹੈ, ਧਨਹੀਣ ਜਨ ਜਾਗਣਾ ਸਹਾਏ, ਸਮਾਜ ਵਿੱਚ ਕੋਈ ਪੁੱਛਦਾ ਨਹੀਂ ਹੈ। ਜੇ ਇੱਥੇ ਮੈਂ ਧਨ ਨਾ ਲਿਆ ਤਾਂ ਮੇਰਾ ਇੱਥੇ ਵੀ ਮਾੜਾ ਹਾਲ ਰਹੂਗਾ, ਜੇ ਮੈਂ ਪਰਲੋਕ ਦਾ ਧਨ ਨਾ ਲਿਆ ਤਾਂ ਇੱਥੇ ਸੁਖੀ ਰਿਹਾ, ਅੱਗੇ ਮੈਨੂੰ ਕਿਸੇ ਨੇ ਪੁੱਛਣਾ ਨਹੀਂ। ਇਸ ਵੇਲੇ ਤੁਹਾਡੇ ਹੱਥ ਦੇ ਵਿੱਚ ਸਭੋ ਹੀ ਪਾਵਰ ਹੈ। ਮਹਾਰਾਜ ਤੁਸੀਂ ਹੁਣ ਮੈਨੂੰ ਮੂੰਹ ਮੰਗੀ ਵਸਤੂ ਦੇ ਦਿਓ, ਇਹ ਦੋਵੇਂ ਸੁੱਖ ਮੈਨੂੰ ਦੇ ਦਿਓ। ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਦਿਆਲਤਾ ਦੇ ਘਰ ਵਿੱਚ ਆਏ। ਕਹਿਣ ਲੱਗੇ, ਜਾ ਭਾਈ ਤੈਨੂੰ ਦੋਵੇਂ ਲੋਕਾਂ ਦਾ ਸੁੱਖ ਦੇ ਦਿੱਤਾ। ਜਿਹੜੇ ਲੋਕ ਮਹਾਤਮਾ ਪੁਰਸ਼ਾਂ ਦੀ ਸੰਗਤ ਵਿੱਚ ਆ ਜਾਂਦੇ ਆ ਮਨੁੱਖ, ਉਹਨਾਂ ਦਾ ਮਰਨਾ ਵੀ ਸੌਖਾ ਹੋ ਜਾਂਦਾ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸਰਨੀ ਪਰੈ। ਜਿਹੜਾ ਜਨਮ ਮਰਨ ਤੋਂ ਕਿਸੇ ਨੂੰ ਡਰ ਲੱਗਦਾ ਹੋਵੇ, ਉਹ ਸਾਧੂ ਮਹਾਤਮਾ ਦੀ ਸਰਨ ਵਿੱਚ ਚਲਿਆ ਜਾਵੇ। ਸਾਧੂ ਮਹਾਤਮਾ ਉਸਨੂੰ ਇਸ ਭੈ ਤੋਂ ਮੁਕਤ ਕਰ ਦਿੰਦੇ ਆ, ਕਿਉਂਕਿ ਸਾਧੂ ਮਹਾਤਮਾ ਜੰਮਣ ਮਰਨ ਵਿੱਚ ਨਹੀਂ ਆਉਂਦੇ। ਜਿਹੜਾ ਉਹਨਾਂ ਦੇ ਨੇੜੇ ਆਉਂਦਾ, ਉਹਨਾਂ ਨੂੰ ਵੀ ਜੰਮਣ ਮਰਨ ਨਹੀਂ ਹੁੰਦਾ। ਜੰਮਣ ਮਰਨ ਨਾ ਤਿੰਨ ਕੋ ਜੋ ਹਰ ਲੜ ਲੱਗੇ, ਜਿਹੜੇ ਪਰਮੇਸ਼ਰ ਦੇ ਲੜ ਲੱਗ ਜਾਂਦੇ ਉਹਨਾਂ ਦਾ ਜੰਮਣ ਮਰਨ ਖਤਮ ਹੋ ਜਾਂਦਾ। ਇਸ ਕਰਕੇ ਗੁਰਬਾਣੀ ਨੇ ਸਤਿਗੁਰੂ ਜੀ ਦੇ ਪਾਣ ਤੋਂ ਪ੍ਰਮਾਣ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਜਿਹੜੇ ਪੁਰਖ ਗੁਰਬਾਣੀ ਨਾਲ ਜੁੜਦੇ ਆ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ, ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਇਸ ਗੁਰਬਾਣੀ ਦੇ ਨਾਲ ਜੁੜਨਾ ਹੀ ਮਨੁੱਖ ਦਾ ਭਵ ਸਾਗਰ ਵਿੱਚੋਂ ਤਰਨਾ ਹੈ। ਜਿਹੜੇ ਮਨੁੱਖ ਗੁਰਬਾਣੀ ਨਾਲ ਪ੍ਰੇਮ ਕਰਦੇ ਆ, ਗੁਰੂ ਨਾਲ ਪ੍ਰੇਮ ਕਰਦੇ ਆ, ਰੱਬ ਨਾਲ ਪ੍ਰੇਮ ਹੈ। ਜਿਹੜੇ ਰੱਬ ਦੀਆਂ ਗੱਲਾਂ ਨਾਲ ਪ੍ਰੇਮ ਹੋ ਜਾਵੇ, ਰੱਬ ਨਾਲ ਪ੍ਰੇਮ ਹੈ। ਬਾਕੀ ਸੰਸਾਰ ਜਿਹੜਾ ਹੈ, ਸੰਸਾਰ ਦੇ ਵਿੱਚ ਇੱਥੇ ਸੰਸਾਰੀ ਵਸਤੂਆਂ ਨਾਲ ਜੁੜਿਆ ਹੋਇਆ ਮਨੁੱਖ ਦਾ ਸੰਬੰਧ ਇੱਥੇ ਰਹਿ ਜਾਂਦਾ ਹੈ। ਧੀਆਂ ਪੁੱਤਰਾਂ ਨਾਲ ਮੋਹ ਜੁੜਿਆ ਹੋਇਆ, ਧਨ ਦੌਲਤ ਦੇ ਨਾਲ ਮੋਹ ਜੁੜਿਆ ਹੋਇਆ। ਜਿੰਨਾ ਚਿਰ ਸੰਸਾਰ ਦਾ ਮੋਹ ਹੈ, ਉਨਾ ਚਿਰ ਧਰਮ ਰਾਜ ਦੀ ਸਜ਼ਾ ਤੋਂ ਮਨੁੱਖ ਬਚਦਾ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਦਾ ਪਵਿੱਤਰ ਫਰਮਾਨ ਹੈ, ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਜਿੰਨਾ ਚਿਰ ਸੰਸਾਰੀ ਮੋਹ ਹੈ, ਉਨਾ ਚਿਰ ਧਰਮ ਰਾਜ ਦੀ ਸਜ਼ਾ ਤੋਂ ਮਨੁੱਖ ਬਚਦਾ ਨਹੀਂ ਹੈ। ਜਬ ਜਾਣੇ ਮੈਂ ਕਿਸ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਦੋਂ ਮਨੁੱਖ ਸਮਝਦਾ ਕਿ ਮੈਂ ਸੰਸਾਰ ਵਿੱਚ ਕੁਛ ਕਰ ਰਿਹਾ ਤਾਂ ਇਹ ਗਰਭ ਜੋਨੀ ਤੋਂ ਬਚ ਨਹੀਂ ਸਕਦਾ। ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨੇਚਰ ਨਾਹੀ ਚੀਤ। ਜਿੰਨਾ ਚਿਰ ਨੂੰ ਬੈਰੀ ਮਿੱਤਰ ਦੀ ਪਹਿਚਾਣ ਹੈ, ਉਨਾ ਚਿਰ ਇਹਦਾ ਚਿੱਤ ਨਿਸ਼ਚਲ ਨਹੀਂ ਹੋਇਆ। ਇਹਦਾ ਚਿੱਤ ਜਿਹੜਾ ਪਰਮੇਸ਼ਰ ਨਾਲ ਨਹੀਂ ਜੁੜਿਆ। ਪਰਮੇਸ਼ਰ ਦੇ ਨਾਲ ਜੁੜਨ ਦੇ ਇਹੀ ਦੋਏ ਵੱਡੇ ਗੁਣ ਨੇ, ਗੁਰ ਲਾਗਾ ਤਬ ਜਾਣੀਏ, ਮਿਟੇ ਮੋਹ ਤਨ ਤਾਪ। ਉਹ ਗੁਰੂ ਨਾਲ ਲੱਗੇ ਹੋਏ ਦੀ ਨਿਸ਼ਾਨੀ ਹੈ, ਉਹਦਾ ਸੰਸਾਰ ਦਾ ਮੋਹ ਟੁੱਟ ਜਾਵੇ ਤੇ ਤਨ ਦਾ ਹਉਮੈ ਦਾ ਤਾਪ ਉਤਰ ਜਾਵੇ। ਬੜੇ ਬੜੇ ਰਿਸ਼ੀ ਮੁਨੀ ਮੋਹ ਦੀ ਤੰਦ ਵਿੱਚ ਆ ਕੇ, ਮੁੜ ਕੇ ਸੰਸਾਰ ਵਿੱਚ ਆ ਕੇ ਸਾਧ ਸੰਗਤ ਜੀ ਉਹਨਾਂ ਨੂੰ ਮੁੜ ਕੇ ਸੰਸਾਰ ਵਿੱਚ ਦੂਸਰੀਆਂ ਜੂਨਾਂ ਵਿੱਚ ਜਾਣਾ ਪਿਆ। ਇੱਕ ਜੜ ਭਰਤ ਮਹਾਤਮਾ ਹੋਏ ਆ, ਉਹ ਜੰਗਲ ਵਿੱਚ ਮਹਾਤਮਾ ਰਹਿੰਦੇ ਸੀ। ਪਹਿਲਾਂ ਉਹਨਾਂ ਦਾ ਜਿਹੜਾ ਜਨਮ ਸੀ, ਜੰਗਲ ਵਿੱਚ ਕੁਟੀਆ ਪਾ ਕੇ, ਸੰਨ ਪਾ ਕੇ ਉੱਥੇ ਬੰਦਗੀ ਕਰਦੇ ਹੁੰਦੇ ਸਨ। ਇੱਕ ਦਿਨ ਉਹ ਬਾਹਰ ਨੂੰ ਸੈਰ ਕਰਨ ਗਏ, ਇੱਕ ਨਦੀ ਦੇ ਕਿਨਾਰੇ ਤੇ ਜਦੋਂ ਉਹ ਗਏ, ਉੱਥੇ ਇੱਕ ਹਿਰਨੀ ਪਾਣੀ ਪੀਣ ਵਾਸਤੇ ਆਈ। ਜਦੋਂ ਹਿਰਨੀ ਪਾਣੀ ਵਿੱਚ ਪਾਣੀ ਪੀਣ ਲੱਗੀ ਤੇ ਨਦੀ ਦੇ ਵਿੱਚ ਹਿਰਨੀ ਤਿਲਕ ਕੇ ਡਿੱਗ ਗਈ, ਔਰ ਉਹਦਾ ਬੱਚਾ ਜਿਹੜਾ ਸੀ ਪੇਟ ਵਿੱਚੋਂ ਨਿਕਲ ਕੇ ਬਾਹਰ ਡਿੱਗ ਗਿਆ ਤੇ ਹਿਰਨੀ ਪਾਣੀ ਵਿੱਚ ਰੁੜ ਗਈ। ਉਹ ਮਹਾਤਮਾ ਹਿਰਨ ਦਾ ਬੱਚਾ ਚੱਕ ਕੇ ਆਪਣੇ ਆਸ਼ਰਮ ਨੂੰ ਲੈ ਆਏ। ਆਸ਼ਰਮ ਦੇ ਵਿੱਚ ਬੱਚੇ ਦੀ ਪਾਲਣਾ ਸ਼ੁਰੂ ਕਰ ਦਿੱਤੀ। ਬੱਚੇ ਨਾਲ ਬੜਾ ਉਹਨਾਂ ਦਾ ਪ੍ਰੇਮ ਹੋ ਗਿਆ। ਮਹਾਤਮਾ ਲੋਕਾਂ ਨੇ ਜਦੋਂ ਕੁਛ ਆਪ ਖਾਣਾ, ਬੱਚੇ ਨੂੰ ਨਾਲ ਖਵਾਉਣਾ। ਦੋਨਾਂ ਦਾ ਬੱਚਾ ਵੀ ਮਹਾਤਮਾ ਤੋਂ ਬਿਨਾਂ ਰਹੇ ਨਾ ਤੇ ਮਹਾਤਮਾ ਵੀ ਬੱਚੇ ਤੋਂ ਬਿਨਾਂ ਰਹਿਣ ਨਾ। ਹੌਲੀ ਹੌਲੀ ਉਹ ਬੱਚਾ ਵੱਡਾ ਹੋ ਗਿਆ ਤੇ ਮਹਾਤਮਾ ਦਾ ਪ੍ਰੇਮ ਬਹੁਤ ਸੀ ਬੱਚੇ ਦੇ ਨਾਲ। ਇੱਕ ਦਿਨ ਉਹ ਮਹਾਤਮਾ ਕਿਤੇ ਗਏ ਹੋਏ ਸੀ,
ਉਹ ਜਿਹੜੀ ਉਹਦੇ ਕੰਡਿਆਂ ਦੀ ਬਾੜ ਕੀਤੀ ਸੀ, ਜਿਸ ਬਾੜ ਦੇ ਅੰਦਰ ਉਹ ਬੱਚਾ ਰਹਿੰਦਾ ਸੀ, ਉੱਥੋਂ ਕੋਈ ਹਿਰਨਾਂ ਦੀ ਡਾਰ ਲੰਘੀ। ਉਹਨਾਂ ਨੂੰ ਦੇਖ ਕੇ ਬੱਚੇ ਨੇ ਬਾੜ ਦੇ ਵਿੱਚੋਂ ਕੰਡਿਆਂ ਦੇ ਵਿੱਚੋਂ ਛਾਲ ਮਾਰ ਕੇ ਹਿਰਨਾਂ ਦੀ ਡਾਰ ਦੇ ਨਾਲ ਜੁੜ ਗਿਆ ਔਰ ਉਹਨਾਂ ਦੇ ਨਾਲ ਹੀ ਚਲਿਆ ਗਿਆ। ਮਗਰੋਂ ਮਹਾਤਮਾ ਆਏ ਉਸ ਬੱਚੇ ਨੂੰ ਦੇਖ ਕੇ, ਜਦ ਨਾ ਦੇਖਿਆ ਤੇ ਮੋਹ ਦੇ ਵੱਸ ਹੋ ਕੇ ਮਹਾਤਮਾ ਨੇ ਬੜਾ ਬਰਾਗ ਕੀਤਾ, ਖਾਣਾ ਪੀਣਾ ਛੱਡ ਦਿੱਤਾ। ਉਸ ਬੱਚੇ ਦੇ ਵਿੱਚ ਹੀ ਹਰ ਵੇਲੇ ਉਹਦੀ ਆਤਮਾ, ਉਸਦੀ ਸੁਰਤ ਜਿਹੜੀ ਸੀ ਬੱਚੇ ਦੇ ਵਿੱਚ ਹੀ ਰਹਿਣ ਲੱਗੀ ਔਰ ਉਹਦੇ ਤੋਂ ਬਿਨਾਂ ਬਰਾਗ ਕਰਨ ਲੱਗ ਗਏ। ਹੌਲੀ ਹੌਲੀ ਮਹਾਤਮਾ ਸਰੀਰ ਛੱਡ ਗਏ ਤਾਂ ਮੁੜ ਕੇ ਉਹਨਾਂ ਨੂੰ ਹਰਨੀ ਦੇ ਪੇਟੋਂ ਜਨਮ ਮਿਲਿਆ। ਜਦੋਂ ਹਰਨੀ ਦੇ ਪੇਟੋਂ ਮਹਾਤਮਾ ਪੈਦਾ ਹੋਏ, ਉਹਨਾਂ ਨੂੰ ਪਿਛਲੇ ਜਨਮ ਦੀ ਸੋਝੀ ਰਹੀ ਕਿ ਮੈਨੂੰ ਹਰਨੀ ਦੇ ਪੇਟੋਂ ਜਨਮ ਕਿਉਂ ਮਿਲਿਆ ਹੈ। ਉਹਨਾਂ ਨੇ ਫਿਰ ਖਾਣਾ ਪੀਣਾ ਬੰਦ ਕਰ ਦਿੱਤਾ, ਕੋਈ ਚੀਜ਼ ਨਹੀਂ ਖਾਧੀ ਤੇ ਫਿਰ ਮੁੜ ਕੇ ਹਿਰਨੀ ਦਾ ਬੱਚਾ ਜਿਹੜਾ ਸੀ ਸਰੀਰ ਛੱਡ ਗਿਆ। ਉਹ ਮੁੜ ਕੇ ਫਿਰ ਮਾਨਸ ਜੋਨੀ ਪ੍ਰਾਪਤ ਕਰਕੇ ਉਹਨਾਂ ਦਾ ਨਾਮ ਫਿਰ ਜੜ ਭਰਤ ਮਹਾਤਮਾ ਹੋਏ, ਜਿਹੜੇ ਬ੍ਰਹਮ ਅਵਸਥਾ ਦੇ ਮਾਲਕ ਹੋਏ। ਜਿੰਨਾ ਚਿਰ ਮਨੁੱਖ ਸੰਸਾਰੀ ਮੋਹ ਦੇ ਵਿੱਚ ਫਸਿਆ ਹੋਇਆ, ਉਹਨਾਂ ਚਿਰ ਮਨੁੱਖ ਦਰਗਾਹ ਦੇ ਵਿੱਚ ਉਸਦਾ ਨਾਤਾ ਨਹੀਂ ਜੁੜ ਸਕਦਾ। ਉਹਨਾਂ ਪੁਰਸ਼ਾਂ ਦਾ ਨਾਤਾ ਹੀ ਰੱਬ ਦੇ ਨਾਲ ਜੁੜਿਆ। ਸਾਚੀ ਪ੍ਰੀਤ ਹਮ ਤੁਮ ਸੰਗ ਜੋਰੀ, ਤੁਮ ਸੰਗ ਜੋਰ ਅਵਰ ਸੰਗ ਤੋਰੀ। ਸੰਸਾਰ ਦੇ ਲੋਕਾਂ ਨਾਲੋਂ ਜਦੋਂ ਮੋਹ ਟੁੱਟਿਆ, ਮਿੱਥਿਆ ਤਨ ਤਨ ਕੁਟੰਬ ਸਵਾਇਆ, ਮਿੱਥਿਆ ਹੋਮੇ ਮਮਤਾ ਮਾਇਆ। ਤਨ ਤੇ ਜਿਹੜਾ ਪਰਿਵਾਰ ਹੈ ਤੇ ਕੁਟੰਬ ਹਨ, ਇਹ ਸਾਰੇ ਝੂਠੇ ਹੀ ਹਨ। ਸਤਿਗੁਰੂ ਜੀ ਨੇ ਬਾਣੀ ਵਿੱਚ ਲਿਖਿਆ, ਇਹ ਕੁਟੰਬ ਜੋ ਜੀ ਕੇ ਬੰਧਨ ਭਾਈ, ਭਰਮ ਭੁੱਲਾ ਸੰਸਾਰਾ। ਬਿਨ ਗੁਰ ਬੰਧਨ ਟੁੱਟੇ ਨਾਹੀਂ, ਗੁਰਮੁਖ ਮੋਖ ਦੁਆਰਾ। ਇਹ ਕੁਟੰਬ ਜੀ ਦੇ ਬੰਧਨ, ਇਹਨਾਂ ਦੇ ਵਿੱਚ ਫਸਿਆ ਹੋਇਆ ਮਨੁੱਖ ਜਿਸ ਤਰ੍ਹਾਂ ਇੱਕ ਦਰਦਾਂ ਦੇ ਵਿੱਚ ਮਨੁੱਖ ਫਸ ਜਾਂਦਾ, ਉਹਦੇ ਵਿੱਚੋਂ ਨਿਕਲਣਾ ਮਨੁੱਖ ਵਾਸਤੇ ਬੜੀ ਔਖੀ ਗੱਲ ਹੈ। ਜਿੰਨਾ ਜ਼ੋਰ ਲਾਉਂਦਾ ਉਨਾ ਮਨੁੱਖ ਦਲਦਲ ਵਿੱਚ ਖੁੱਭਦਾ ਚਲੇ ਜਾਂਦਾ। ਇਹ ਆਪਣੇ ਆਪ ਦਲਦਲ ਦੇ ਵਿੱਚੋਂ ਨਹੀਂ ਨਿਕਲ ਸਕਦਾ, ਇਹਨੂੰ ਕੱਢਣ ਵਾਸਤੇ ਕੋਈ ਹੋਰ ਬਾਹਰ ਕੋਈ ਮਹਾਤਮਾ ਹੈ, ਕੋਈ ਬੰਦਾ ਬਾਹਰ ਸੁੱਕੇ ਥਾਂ ਖੜਾ ਹੋਵੇ ਜਿਹੜਾ ਇਸ ਗੱਲ ਨੂੰ ਜਾਣਦਾ ਹੋਵੇ, ਉਹ ਦਲਦਲ ਵਿੱਚ ਖੁੱਭੇ ਹੋਏ ਮਨੁੱਖ ਨੂੰ ਲੈ ਕੇ ਬਾਹਰ ਨਿਕਲ ਜਾਂਦਾ। ਜਿਹੜੇ ਜਾਣਕੀਰ ਲੋਕ ਨੇ ਉਹ ਤਾਂ ਜਾਣਦੇ ਨੇ ਵੀ ਇੱਕ ਖੁੱਭਿਆ ਹੋਇਆ, ਇੱਕ ਉਹਨੂੰ ਕੱਢਣ ਵਾਸਤੇ ਗਿਆ ਹੋਇਆ। ਉਹ ਤਾਂ ਜਾਣਦੇ ਇੱਕ ਖੁੱਭਿਆ ਨਹੀਂ ਹੋਇਆ, ਕੇਵਲ ਕੱਢਣ ਵਾਸਤੇ ਗਿਆ। ਜਿਹੜੇ ਜਾਣਕੀਰ ਨਹੀਂ, ਅਣਜਾਣ ਹਨ, ਮਤ ਬੁੱਧੀ ਬਹੁਤੀ ਨਹੀਂ ਹੈ ਉਹਨਾਂ ਦੀ, ਉਹ ਇਹ ਗੱਲ ਨੂੰ ਸਮਝਦੇ ਕਿ ਦੋਈ ਖੁੱਭੇ ਹੋਏ ਆ। ਲੋਕ ਬਹੁਤ ਸਾਰੇ ਹੀ ਸਮਝਦੇ ਕਿ ਮਹਾਤਮਾ ਲੋਕ ਵੀ ਖੁੱਭੇ ਹੋਏ ਆ। ਮਹਾਤਮਾ ਲੋਕ ਭਾਵੇਂ ਸੰਸਾਰ ਵਿੱਚ ਵਿਚਰਦੇ ਆ, ਵਿਚਰਦਿਆਂ ਵਿਚਰਦਿਆਂ ਉਹਨਾਂ ਦਾ ਮਨੁੱਖ ਜਿਹੜਾ ਸੰਸਾਰੀ ਮੋਹ ਹੈ ਉਹਦੇ ਵਿੱਚ ਉਹਨਾਂ ਦਾ ਮੋਹ ਨਹੀਂ ਜੁੜਿਆ ਹੁੰਦਾ, ਸੰਸਾਰ ਵਿੱਚੋਂ ਛੱਡ ਕੇ ਚਲੇ ਜਾਂਦੇ ਆ। ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋ ਵਾਲ ਵਾਲੇ ਇੱਕ ਵਾਰੀ ਅਨੰਦਪੁਰ ਸਾਹਿਬ ਬੈਠੇ ਸੀ, ਉੱਥੇ ਹੋਰ ਵੀ ਸਾਧੂ ਮਹਾਤਮਾ ਬੈਠੇ ਸੀ। ਇੱਕ ਤੁਸੀਂ ਸਾਡੇ ਵਾਂਗ ਰਹੀ ਸੰਤਾਂ ਦੇ ਚੇਲੇ ਨੇ ਤੇ ਦ੍ਰਿਸ਼ਟੀ ਲੋਕਾਂ ਦੇ ਮੁੰਡੇ ਨੇ, ਕਿ ਮਹਾਰਾਜ ਗੱਡੀਆਂ ਸੰਤਾਂ ਕੋਲ ਵੀ ਨੇ ਤੇ ਦ੍ਰਿਸ਼ਟੀ ਲੋਕਾਂ ਕੋਲ ਵੀ ਨੇ। ਜਿੱਦਾਂ ਦੇ ਕੱਪੜੇ ਤੁਸੀਂ ਪਾਉਂਦੇ ਹੋ ਉੱਦਾਂ ਦੇ ਕੱਪੜੇ ਅਸੀਂ ਪਾਉਂਦੇ, ਜਿਹੜੇ ਪਦਾਰਥ ਤੁਸੀਂ ਛਕਦੇ ਉਹੀ ਅਸੀਂ ਛਕਦੇ ਹਾਂ। ਸਾਡੇ ਵਾਂਗਰੇ ਤੁਸੀਂ ਜੀਵਨ ਬਸਰ ਕਰਦੇ ਹਾਂ, ਸਾਡੇ ਘਰ ਹੈਗੇ, ਤੁਹਾਡੇ ਡੇਰੇ ਹੈਗੇ, ਤੇ ਤੁਹਾਡਾ ਸਾਡਾ ਕੀ ਫਰਕ ਹੋਇਆ? ਸਾਧੂ ਮਹਾਤਮਾ ਨੂੰ ਲੋਕ ਕਿਉਂ ਮੱਥਾ ਟੇਕਦੇ ਆ ਤੇ ਸਾਨੂੰ ਕਿਉਂ ਨਹੀਂ ਕੋਈ ਮੱਥਾ ਟੇਕਦਾ? ਕਿਉਂ ਫਰਕ ਹੈ, ਕੀ ਫਰਕ ਹੈ? ਤਾਂ ਉਸ ਵੇਲੇ ਮਹਾਰਾਜ ਸੰਤ ਮਹਾਰਾਜ ਨੇ ਇਹ ਬਾਬਾ ਨਗੀਨਾ ਸਿੰਘ ਨੂੰ ਕਿਹਾ, ਬਾਬਾ ਜੀ ਇਸ ਨੂੰ ਦੱਸੋ ਵੀ ਇਹਨਾਂ ਲੋਕਾਂ ਦਾ ਤੇ ਸਾਡਾ ਕੀ ਫਰਕ ਹੈ? ਬਾਬਾ ਨਗੀਨਾ ਸਿੰਘ ਕਹਿਣ ਲੱਗੇ, ਸਰਦਾਰ ਜੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕੋਲੋਂ ਆਪਣੇ ਜੀਵਨ ਦੇ ਸੁੱਖ ਵਾਸਤੇ ਕੋਈ ਨਾ ਕੋਈ ਮੰਗ ਮੰਗ ਲਈਏ। ਤੁਹਾਡੀਆਂ ਵੀ ਮੰਗਾਂ ਉਹੀ ਨੇ, ਸਾਡੀਆਂ ਵੀ ਮੰਗਾਂ ਉਹੀ ਨੇ। ਤੁਸੀਂ ਮੇਰੇ ਮਗਰ ਮਗਰ ਬੋਲਦੇ ਰਹੀ ਹੋ, ਮੈਂ ਮੋਹਰੇ ਮੋਹਰੇ ਬੋਲਦਾ ਰਹੂੰਗਾ। ਬਾਬਾ ਨਗੀਨਾ ਸਿੰਘ ਕਹਿਣ ਲੱਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮੈਨੂੰ ਬਹੁਤ ਸੁੱਖ ਦੇ ਦਈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮੈਨੂੰ ਸਰੀਰ ਦੀ ਤੰਦਰੁਸਤੀ ਬਖਸ਼ ਦੇ ਦਈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮੈਨੂੰ ਬਹੁਤੀ ਜ਼ਮੀਨ ਬਖਸ਼ ਦਈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮੈਨੂੰ ਆਗਿਆਕਾਰੀ ਔਲਾਦ ਧੀਆਂ ਪੁੱਤਰ ਬਖਸ਼ ਦਈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੈਨੂੰ ਸਮਾਜ ਵਿੱਚ ਮਾਣ ਵਡਿਆਈ ਬਖਸ਼ ਦਈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮੈਨੂੰ ਸਾਰੇ ਸੁੱਖ ਬਖਸ਼ ਦਈ। ਏਦਾਂ ਕਰਦਿਆਂ ਕਰਦਿਆਂ ਬੜੀ ਲੰਬੀ
ਲਿਸਟ ਬਾਬਾ ਨਗੀਨਾ ਸਿੰਘ ਜੀ ਬੋਲਦੇ ਰਹੇ ਤੇ ਸਰਦਾਰ ਵੀ ਮਗਰ ਬੋਲਦਾ ਰਿਹਾ। ਜਦੋਂ ਅਖੀਰ ਦੇ ਵਿੱਚ ਬਾਬਾ ਨਗੀਨਾ ਸਿੰਘ ਕਹਿਣ ਲੱਗੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜੇ ਤੁਸੀਂ ਹਾਜ਼ਰ ਹੋ ਕੇ ਮੇਰੀ ਬੇਨਤੀ ਸੁਣਦੇ ਹੋ, ਮੇਰਾ ਸਭ ਕੁਛ ਉਜਾੜ ਦੇ, ਮੇਰਾ ਸਾਰਾ ਕੁਛ ਖਤਮ ਕਰ ਦੇ। ਤੇ ਉਸ ਵੇਲੇ ਉਹ ਸਰਦਾਰ ਚੁੱਪ ਕਰ ਗਿਆ। ਕਹਿਣ ਲੱਗੇ, ਭਾਈ ਬੋਲਦਾ ਨੀ। ਕਹਿਣ ਲੱਗਾ, ਜੀ ਇਹ ਅੱਖਰ ਨੀ ਬੋਲੇ ਜਾਣ। ਕਹਿੰਦੇ, ਤੁਹਾਡਾ ਤੇ ਸਾਡਾ ਇਹੀ ਫਰਕ ਹੈ, ਤੁਸੀਂ ਸੰਸਾਰ ਵਿੱਚ ਫਸੇ ਹੋਏ ਹੋ, ਅਸੀਂ ਸੰਸਾਰ ਵਿੱਚ ਫਸੇ ਨਹੀਂ ਹੋਏ। ਅਸੀਂ ਸੰਸਾਰ ਨੂੰ ਛੱਡਣ ਜਾਣਦੇ, ਤੁਸੀਂ ਸੰਸਾਰ ਨੂੰ ਛੱਡ ਨਹੀਂ ਸਕਦੇ। ਕੋਈ ਵੀ ਗ੍ਰਸਤੀ ਆਦਮੀ, ਜਿਹੜਾ ਕੋਈ ਬਹੁਤ ਵੱਡਾ ਧਾਰਮਿਕ ਵੀ ਆਪਣੇ ਆਪ ਨੂੰ ਕਹਾਉਂਦਾ ਹੋਵੇ, ਉਹ ਆਪਣੇ ਮੂੰਹ ਤੋਂ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿ ਦੇਵੇ, ਮੇਰੇ ਸਾਰੇ ਧੀਆਂ ਪੁੱਤਰ ਮਰ ਜਾਣ ਤੇ ਮੇਰੀ ਸਾਰੀ ਸੰਪਤੀ ਖਤਮ ਹੋ ਜਾਵੇ, ਤੇ ਕੋਈ ਅਰਦਾਸ ਨਹੀਂ ਕਰਦਾ ਭਾਵੇਂ ਨਾ ਵੀ ਹੋਵੇ। ਇਹ ਗੱਲ ਕਹਿਣੀ ਬੜੀ ਕਠਿਨ ਹੈ। ਇਸੇ ਕਰਕੇ ਇਹ ਮਹਾਤਮਾ ਵਿੱਚ ਇਹ ਪਾਵਰ ਹੈ। ਮਹਾਤਮਾ ਕਹਿ ਦਿੰਦੇ ਆ, ਕਿਉਂਕਿ ਸੰਤ ਮਹਾਰਾਜ ਜੀ ਹਰਖੋ ਵਾਲ ਵਾਲਿਆਂ ਦੇ ਨਾਮ ਤੇ ਨਾ ਕੋਈ ਬੈਂਕ ਦੀ ਕਾਪੀ ਸੀ, ਨਾ ਉਹਨਾਂ ਦੇ ਨਾਮ ਕੋਈ ਗੱਡੀ ਸੀ, ਨਾ ਉਹਨਾਂ ਦੇ ਨਾਮ ਕੋਈ ਦੋ ਚਾਰ ਮਰਲੇ ਜ਼ਮੀਨ ਦਾ ਟੁਕੜਾ ਸੀ। ਉਹਨਾਂ ਦੇ ਡੇਰੇ ਦਾ ਇੰਤਕਾਲ ਵੀ ਉਹਨਾਂ ਦੇ ਸਰੀਰ ਜਾਣ ਤੋਂ ਬਾਅਦ ਹੀ ਚੜਿਆ ਹੈ। ਤੇ ਸਾਧੂ ਮਹਾਤਮਾ ਦਾ ਇਹੀ ਫਰਕ ਹੈ। ਦਲਦਲ ਵਿੱਚ ਫਸਿਆ ਹੋਇਆ ਮਨੁੱਖੀ ਉਹਨੂੰ ਕਹਿੰਦੇ ਆ, ਜਿਹੜਾ ਗ੍ਰਸਤ ਦੇ ਵਿੱਚ ਗ੍ਰਸ ਜਾਵੇ, ਜਿਹੜਾ ਖੁੱਭਿਆ ਹੋਇਆ ਹੋਵੇ, ਉਹਦਾ ਨਿਕਲਣਾ ਬੜੀ ਵੱਡੀ ਮੁਸ਼ਕਲ ਗੱਲ ਹੈ। ਇਸ ਕਰਕੇ ਜਿਹੜੇ ਮਹਾਤਮਾ ਦੀ ਸੰਗਤ ਕਰਦੇ ਆ, ਜਿੱਦਾਂ ਕੋਈ ਚੋਰਾਂ ਦੀ ਸੰਗਤ ਕਰਨ ਲੱਗ ਜਾਵੇ ਮਨੁੱਖ ਚੋਰ ਬਣ ਜਾਂਦਾ, ਅਮਲੀਆਂ ਦੀ ਸੰਗਤ ਕਰਨ ਲੱਗ ਜਾਵੇ ਮਨੁੱਖ ਅਮਲੀ ਬਣ ਲੱਗ ਜਾਂਦਾ, ਨਸ਼ਾ ਖਾਣ ਲੱਗ ਜਾਂਦਾ। ਕੋਈ ਮਨੁੱਖ ਕਾਰੀਗਰ ਹੈ, ਰਾਗੀ ਹੈ, ਰਾਗੀ ਦੀ ਸੰਗਤ ਕਰੇ ਰਾਗ ਵਿਦਿਆ ਦਾ ਜਾਣੂ ਹੋ ਜਾਂਦਾ। ਕੋਈ ਮਨੁੱਖ ਖੇਤੀ ਕਰਨ ਵਾਲਿਆਂ ਦੀ ਸੰਗਤ ਕਰੇ ਮਨੁੱਖ ਖੇਤੀਬਾੜੀ ਵਿੱਚ ਨਿਪੁੰਨ ਹੋ ਜਾਂਦਾ। ਇਸੇ ਤਰ੍ਹਾਂ ਕੋਈ ਸਾਧੂ ਮਹਾਤਮਾ ਦੀ ਸੰਗਤ ਕਰੇ ਤਾਂ ਜਿਸ ਅਵਸਥਾ ਤੇ ਸਾਧੂ ਪਹੁੰਚਦੇ ਆ, ਉਸ ਅਵਸਥਾ ਦੇ ਮਾਲਕ ਉਹਨਾਂ ਦੇ ਨਾਲ ਰਹਿਣ ਵਾਲੇ ਵੀ ਬਣ ਜਾਂਦੇ ਆ। ਇਸ ਕਰਕੇ ਸਾਧ ਸੰਗਤ ਜੀ ਧਨਾਸਰੀ ਰਾਗ ਦੇ ਵਿੱਚ ਜੋ ਹੁਕਮਨਾਮਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਉਸ ਹੁਕਮਨਾਮੇ ਦੀ ਥੋੜੇ ਸਮੇਂ ਵਾਸਤੇ ਵਿਚਾਰ ਕਰਨੀ। ਭਾਵੇਂ ਚੰਗੀ ਗੱਲ ਸੁਣਨ ਵਾਸਤੇ ਮਨੁੱਖ ਆਪਣੇ ਸਰੀਰ ਨੂੰ ਤੰਗੀ ਮੰਨਦੇ ਆ, ਪਰ ਬਹੁਤ ਸਾਰੇ ਲੋਕ ਕੋਈ ਗਾਉਣ ਵਾਲੇ ਆਰਟਿਸਟ ਆ ਜਾਣ, ਉਹਨਾਂ ਨੂੰ ਕੋਈ ਤੰਗੀ ਨਹੀਂ ਮੰਨਦਾ। ਬੁਰੇ ਕੰਮ ਕੋ ਉੱਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਭਾਵੇਂ ਹਸਪਤਾਲਾਂ ਵਿੱਚ ਦਸ ਦਸ ਦਿਨ ਗੁਜ਼ਰ ਜਾਣ ਮਨੁੱਖ ਦੇ, ਕੋਈ ਤੰਗੀ ਨਹੀਂ ਮੰਨਦਾ। ਜਦੋਂ ਗੁਰੂ ਦੀ ਗੱਲ ਸੁਣਨੀ ਹੋਵੇ, ਫਿਰ ਇੱਕ ਦੋ ਘੰਟੇ ਵੀ ਮਨੁੱਖ ਵਾਸਤੇ ਬੜੀ ਮੁਸ਼ਕਲ ਗੱਲ ਹੁੰਦੀ ਹੈ। ਚੰਗੀ ਗੱਲ ਸੁਣਨੀ ਹੋਵੇ ਤਾਂ ਜਿੰਨੀ ਮਰਜ਼ੀ ਮਿਹਨਤ ਕਰ ਲਓ, ਮਿਹਨਤ ਕਰਕੇ ਵੀ ਮਨੁੱਖ ਔਖਾ ਹੋ ਕੇ ਵੀ ਗਿਆਨ ਦੀ ਗੱਲ ਨੂੰ ਸਰਵਣ ਕਰ ਲਵੇ, ਉਹਦੇ ਮਨੁੱਖ ਦੇ ਜੀਵਨ ਦੇ ਭਲੇ ਦੀ ਗੱਲ ਹੁੰਦੀ ਹੈ। ਪਰ ਅੱਜ ਕੱਲ੍ਹ ਬਹੁਤ ਸਮਾਂ, ਕਲਯੁੱਗ ਦਾ ਭਿਆਨਕ ਦੌਰ ਹੈ, ਦੁਨੀਆਂ ਕੁਛ ਟੈਲੀਵਿਜ਼ਨ ਦੇ ਪ੍ਰਭਾਵ ਦੇ ਨਾਲ, ਕੁਛ ਨੈੱਟ ਜਿਹੜੇ ਨੇ ਹੈ ਟੈਲੀਫੋਨਾਂ ਦੇ, ਇਹਨਾਂ ਦੇ ਨਾਲ ਨੌਜਵਾਨ ਪੀੜ੍ਹੀ ਜਿਹੜੀ ਹੈ ਇਹ ਬਿਲਕੁਲ ਗਰਕ ਚੁੱਕੀ ਹੈ, ਬਿਲਕੁਲ ਧਾਰਮਿਕ ਪੱਖ ਤੋਂ ਦੂਸਰੇ ਪਾਸੇ ਜਾ ਚੁੱਕੀ ਹੈ। ਧਾਰਮਿਕ ਪੱਖ ਦਾ ਬਿਲਕੁਲ ਵੀ ਧਿਆਨ ਨਹੀਂ। ਇਹਨਾਂ ਮਨੁੱਖਾਂ ਨੇ, ਜਿਹੜੇ ਮਨੁੱਖ ਇਹਨਾਂ ਗੱਲਾਂ ਵਿੱਚ ਖੁੱਭ ਜਾਂਦੇ ਆ, ਬਹੁਤ ਸਾਰੇ ਤੁਸੀਂ ਹਸਪਤਾਲਾਂ ਵਿੱਚ, ਬੜੇ ਬੜੇ ਸਕੂਲਾਂ ਕਾਲਜਾਂ ਵਿੱਚ ਜਾ ਕੇ ਦੇਖੋ, ਨੌਜਵਾਨ ਫੋਨਾਂ ਦੇ ਵਿੱਚ ਹੀ ਲੱਗੇ ਹੋਏ ਆ। ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਆਲੇ ਦੁਆਲੇ ਕੌਣ ਹੈ। ਜਦੋਂ ਗੁਰਬਾਣੀ ਦੀ ਗੱਲ ਹੁੰਦੀ ਹੋਵੇ, ਕੀਰਤਨ ਹੁੰਦਾ ਹੋਵੇ, ਉਸ ਵੇਲੇ ਮਨੁੱਖਾਂ ਦੇ ਫੋਨ ਖੜਕ ਜਾਂਦੇ ਆ, ਉਹਦੇ ਵਿੱਚ ਉਹ ਫੋਨ ਸੁਣਨ ਵਾਸਤੇ ਚਲੇ ਜਾਂਦੇ ਆ। ਚੰਗੀ ਗੱਲ ਨੂੰ ਪਹਿਲ ਨਹੀਂ, ਕਿਸੇ ਮੂਰਖ ਤੋਂ ਮੂਰਖ ਬੰਦੇ ਦਾ ਫੋਨ ਵੀ ਆ ਜਾਵੇ ਉਸਨੂੰ ਪਹਿਲ ਹੁੰਦੀ ਹੈ। ਇਹ ਧਾਰਮਿਕ ਪੱਖ ਤੋਂ ਪਰੇ ਗਿਆ ਹੋਇਆਂ ਦੀ ਨਿਸ਼ਾਨੀ ਹੈ। ਇਹਨਾਂ ਦੇ ਵਿੱਚੋਂ ਨਿਕਲਣ ਵਾਸਤੇ ਇੱਕੋ ਇੱਕ ਵੱਡੀ ਗੱਲ ਹੈ ਕਿ ਮਨੁੱਖ ਇਹਨਾਂ ਚੀਜ਼ਾਂ ਤੋਂ ਕਿਨਾਰਾ ਕਰ ਜਾਵੇ, ਸਾਧੂ ਮਹਾਤਮਾ ਦੀ ਸੰਗਤ ਕਰ ਲਵੇ, ਤਾਂ ਮਨੁੱਖ ਦਾ ਜੀਵਨ ਦਾ ਜਿਹੜੇ ਸਵਾਸ ਨੇ ਸਫਲੇ ਹੋ ਸਕਦੇ ਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹੁਕਮਨਾਮਾ, ਬਹੁਤ ਮਨੁੱਖਾਂ ਨੂੰ ਇਸ ਗੱਲ ਦੀ ਸਮਝ ਨਹੀਂ। ਹੁਕਮਨਾਮਾ ਵੈਸੇ ਪਰਿਵਾਰ ਵਾਸਤੇ ਹੁੰਦਾ, ਜਿਨ੍ਹਾਂ ਨੇ ਗੁਰਬਾਣੀ ਪੜ੍ਹੀ ਹੈ ਜਾਂ ਖਰਚਾ ਕੀਤਾ ਹੁੰਦਾ ਉਹਨਾਂ ਵਾਸਤੇ ਹੈ, ਬਾਕੀ ਲੋਕਾਂ ਵਾਸਤੇ ਗਿਆਨ ਦੀ ਗੱਲ ਹੁੰਦੀ ਹੈ। ਜਿੱਦਾਂ 6 ਮਹੀਨੇ ਕੋਈ ਕੇਸ ਲੜਦਾ, ਕੋਈ ਸਾਲ ਲੜਦਾ, ਉਹਦੇ ਤੋਂ ਬਾਅਦ ਹੁਕਮ ਦੀ ਤਰੀਕ ਹੁੰਦੀ ਹੈ, ਉਹ ਹੁੰਦਾ ਇੱਕ ਫੈਸਲਾ। ਜੇ ਤਾਂ ਬਾਣੀ ਪੜ੍ਹ ਕੇ ਖੁਸ਼ੀ ਹੈ, ਫਿਰ ਤਾਂ ਹੁਕਮਨਾਮੇ ਦੀ ਜ਼ਰੂਰਤ ਨਹੀਂ ਹੈ। ਜੇ ਖੁਸ਼ੀ ਜਾਂ ਨਹੀਂ ਖੁਸ਼ੀ ਦੇਖਣੀ, ਫਿਰ ਹੁਕਮਨਾਮਾ।
ਹੁਕਮਨਾਮਾ ਤਾਂ ਇਹੀ ਹੈ ਕਿ ਗੁਰੂ ਨੇ ਕੀ ਗੱਲ ਕਹੀ ਹੈ। ਜੇ ਗੁਰੂ ਦੀ ਬਹੁਤ ਸਾਰੇ ਗੁਰਮੁਖਾਂ ਨੂੰ ਇਹਨਾਂ ਗੱਲਾਂ ਦਾ ਪਤਾ, ਉਹ ਹੁਕਮਨਾਮਾ ਲੈਣ ਵਾਸਤੇ ਉਹਨਾਂ ਨੂੰ ਪਤਾ ਗੁਰੂ ਨੇ ਕੀ ਗੱਲ ਕਹੀ ਹੈ, ਇਸ ਗੱਲ ਨੂੰ ਸਮਝ ਗਏ ਹੈ। ਬਹੁਤ ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ, ਉਹ ਹੁਕਮਨਾਮੇ ਤੋਂ ਐਵੇਂ ਹੀ ਸਮਝਦੇ ਕਿ ਮਰਜ਼ਾਦਾ ਬਣੀ ਹੋਈ ਹੈ, ਜੋ ਕੁਛ ਵੀ ਮਰਜ਼ੀ ਆ ਜਾਵੇ। ਜਦੋਂ ਜੱਜ ਹੁਕਮ ਦੀ ਤਰੀਕ ਵਿੱਚ ਜਾ ਕੇ ਹੁਕਮ ਸੁਣਾਉਂਦਾ ਹੈ ਨਾ, ਉਸ ਵੇਲੇ ਪਰਿਵਾਰ ਜਿਹੜਾ ਹੁੰਦਾ, ਜਿਹਦਾ ਕੇਸ ਹੁੰਦਾ, ਉੱਥੇ ਪੁਲਿਸ ਵੀ ਖੜੀ ਹੁੰਦੀ ਹੈ ਕੜੀਆਂ ਲੈ ਕੇ, ਅਤੇ ਇਹ ਨਹੀਂ ਪਤਾ ਬਰੀ ਹੋ ਜਾਣਾ, ਇਹ ਨਹੀਂ ਪਤਾ ਸਜ਼ਾ ਹੋ ਜਾਣੀ। ਹੁਕਮਨਾਮੇ ਦੀ ਬੜੀ ਮਹਾਨਤਾ ਹੈ, ਮਹਾਂਪੁਰਸ਼ਾਂ ਤੋਂ ਇਸ ਗੱਲ ਦੀ ਸੋਝ ਹੀ ਮਿਲਦੀ ਵੀ ਹੁਕਮਨਾਮਾ ਕੀ ਹੈ। ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗਣੀ ਹੈ, ਧਨਾਸਰੀ ਇਹ ਪੰਚੋ ਗਾਈ ਮਾਲ ਰਾਗ ਕੋ ਸਤ ਸੰਗ ਲਾਈ। ਇਹ ਧਨਾਸਰੀ ਰਾਗਣੀ ਦੇ ਅੰਦਰ ਰਾਗੀ ਸਿੰਘਾਂ ਨੂੰ ਹਦਾਇਤ ਕੀਤੀ ਹੈ ਕਿ ਇਸ ਮਹੱਲੇ ਦੇ ਅੰਦਰ, ਮਹੱਲਾ ਬਹੁਤ ਸਾਰੀਆਂ ਸੰਸਥਾ ਸਾਡੇ ਸਿੱਖ ਧਰਮ ਦੇ ਅੰਦਰ, ਉਹ ਜਿਹੜੇ ਸਿੱਖ ਮਿਸ਼ਨਰੀ ਵਾਲੇ ਖਾਸ ਤੌਰ 'ਤੇ ਇਹਨਾਂ ਗੱਲਾਂ ਨੂੰ ਤੋੜ ਮੋੜ ਕੇ ਪੇਸ਼ ਕਰਦੇ ਆ, ਸਿੱਖ ਧਰਮ ਦੀਆਂ ਮਰਜ਼ਾਦਾ ਨੂੰ ਤੋੜਨ ਦੀ ਕੋਸ਼ਿਸ਼ ਇਹਨਾਂ ਲੋਕਾਂ ਨੇ ਕੀਤੀ ਆ, ਉਹ ਇਸ ਗੱਲ ਨੂੰ ਮਹਿਲਾ ਪੜ੍ਹਦੇ ਆ। ਦੇਖਿਓ ਕਿਤੇ ਮਹਿਲਾ ਨਾ ਪੜ੍ਹਿਓ ਇਸ ਗੱਲ ਨੂੰ, ਇੱਥੇ ਮਹੱਲਾ ਪੜ੍ਹਨਾ। ਬਹੁਤ ਸਾਰੇ ਲੋਕ ਆਪਣੀ ਮਨ ਬਿਰਤੀ ਲੈ ਕੇ, ਮਨ ਦੀ ਆਪਣੀ ਅਕਲ ਲੈ ਕੇ ਹੀ ਤੁਰੇ ਫਿਰਦੇ ਆ, ਗੁਰੂ ਦੀ ਅਕਲ ਉਹਨਾਂ ਦੇ ਕੋਲ ਨਹੀਂ ਹੈ। ਇੱਥੇ ਮਹੱਲਾ ਹੈ, ਜਦੋਂ ਪੜ੍ਹਨਾ ਸੋਰਠ ਮਹੱਲਾ ਪੰਜਵਾਂ ਜਾਂ ਧਨਾਸਰੀ ਮਹੱਲਾ ਪੰਜਵਾਂ। ਮਹੱਲੇ ਦਾ ਅਰਥ ਹੈ ਕਿ ਅਰਬੀ ਭਾਸ਼ਾ ਦੀ ਡਿਕਸ਼ਨਰੀ ਕੱਢੋ, ਉਹਦੇ ਵਿੱਚ ਤੁਹਾਨੂੰ ਮਹੱਲੇ ਦਾ ਅਰਥ ਲੱਭੇਗਾ ਪਾਤਸ਼ਾਹ। ਜੇ ਫਾਰਸੀ ਭਾਸ਼ਾ ਦੀ ਡਿਕਸ਼ਨਰੀ ਲਉਂਗੇ, ਉਹਦੇ ਵਿੱਚ ਹੈ ਅਰਥ ਸਰੂਪ, ਪੰਜਵਾਂ ਸਰੂਪ, ਪੰਜਵੇਂ ਪਾਤਸ਼ਾਹ। ਮਹਿਲਾ ਦਾ ਅਰਥ ਹੈ ਇਸਤਰੀ। ਇਹ ਜਿਹੜੇ ਮਹਿਲਾ ਪੜ੍ਹਦੇ ਆ, ਇਹਨਾਂ ਨੂੰ ਭਾਵੇਂ ਕੰਨੋਂ ਫੜ ਕੇ ਉਠਾਲਦੇ ਆ, ਪਰ ਉਹ ਬਾਣੀ ਗਲਤ ਪੜ੍ਹਦੇ ਆ। ਇਸ ਕਰਕੇ ਇੱਥੇ ਮਹੱਲਾ ਬੋਲਣਾ, ਸੋਰਠ ਮਹੱਲਾ ਪੰਜਵਾਂ ਜਾਂ ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗਣੀ ਦੇ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਪਵਿੱਤਰ ਰਸਨਾ ਦੁਆਰਾ ਹੁਕਮਨਾਮਾ ਬਖਸ਼ਿਸ਼ ਕਰਦੇ, ਔਖੀ ਘੜੀ ਨਾ ਦੇਖਣ ਦੇਈ। ਇੱਥੇ ਬਹੁਤ ਸਾਰੇ ਅੱਖਰ ਦੇਈ ਲਾ ਦਿੰਦੇ ਆ, ਮੋਹਰੇ ਬਿੰਦੀ ਲਾ ਦਿੰਦੇ ਆ। ਵੈਸੇ ਬਿੰਦੀ ਲਾ ਦੇਣੀ ਕੋਈ ਮਾੜੀ ਗੱਲ ਨਹੀਂ ਹੈ, ਬਿੰਦੀ ਬਹੁਤ ਜਗ੍ਹਾ 'ਤੇ ਗੁਰੂ ਗ੍ਰੰਥ ਸਾਹਿਬ ਵਿੱਚ ਕੋਲੋਂ ਲਾਉਣੀ ਪੈਂਦੀ ਹੈ, ਚੰਗਿਆਈਆਂ ਬਰਿਆਈਆਂ ਕੋਲੋਂ ਬਿੰਦੀ ਲੱਗਦੀ ਹੈ। ਬਹੁਤ ਸਾਰੀ ਜਗ੍ਹਾ 'ਤੇ ਅਧਿਕ ਵੀ ਕੋਲੋਂ ਲਾਉਣਾ ਪੈਂਦਾ, ਅਧਿਕ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਲੱਗਾ, ਨਾ ਬਿੰਦੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਨੇ ਲਾਈ ਆ। ਉਹਨਾਂ ਨੇ ਕਿਹਾ ਕਿ ਮੇਰੇ ਸਿੱਖ ਜਿੱਥੇ ਜਿੱਥੇ ਮੁਨਾਸਬ ਸਮਝਣਗੇ ਕੋਲੋਂ ਅਲਾਇਆ ਕਰਨਗੇ। ਜਿੱਦਾਂ ਕਸੁੱਧ ਹੈ, ਕੁਲੱਖਣੀ ਹੈ, ਸੁਲੱਖਣੀ ਹੈ, ਸੁਚੱਜੀ ਅਤੇ ਕੁਚੱਜੀ, ਇਹਨਾਂ ਦੇ ਉੱਤੇ ਅਧਿਕ ਜ਼ਰੂਰ ਲੱਗੇਗਾ ਤਾਂ ਅੱਖਰ ਬਣੇਗਾ, ਨਹੀਂ ਤਾਂ ਬਣੇਗਾ। ਇਹਨਾਂ ਅੱਖਰਾਂ ਨੂੰ ਅਧਿਕ ਕੋਲੋਂ ਲਾਉਣਾ ਅਤੇ ਬਿੰਦੀ ਕੋਲੋਂ ਲਾਉਣੀ, ਅਰਥ ਨੂੰ ਸਪਸ਼ਟ ਕਰਨਾ ਵੀ ਅਰਥ ਗੁਰਬਾਣੀ ਕੀ ਕਹਿੰਦੀ ਹੈ। ਸਤਿਗੁਰੂ ਗੁਰਬਾਣੀ ਜਿੰਨੀ ਵੀ ਉਚਾਰੀ ਹੈ ਉਹਦੇ ਵਿੱਚ ਸਤਿਗੁਰੂ ਜੀ ਨੇ ਜਿੱਦਾਂ ਇੱਕ ਮਾਸਟਰ ਵਿਦਿਆਰਥੀ ਨੂੰ ਸਮਝਾਉਂਦਾ, ਜੇ ਬਿਮਾਰੀ ਦੀ ਛੁੱਟੀ ਲੈਣੀ ਹੈ ਤਾਂ ਇਸ ਤਰ੍ਹਾਂ ਲਿਖਣੀ ਹੈ, ਜੇ ਜ਼ਰੂਰੀ ਕੰਮ ਦੀ ਛੁੱਟੀ ਲੈਣੀ ਤਾਂ ਇਸ ਤਰ੍ਹਾਂ ਅਰਜ਼ੀ ਲਿਖਣੀ, ਜੇ ਤੈਂ ਫੀਸ ਮਾਫ਼ੀ ਕਰਾਉਣੀ ਹੈ ਤਾਂ ਇਸ ਤਰ੍ਹਾਂ ਲਿਖਣੀ ਹੈ। ਇਹ ਸਾਰੀ ਬਾਣੀ ਮਨੁੱਖ ਦੇ ਭਲੇ ਵਾਸਤੇ ਸਤਿਗੁਰੂ ਜੀ ਨੇ ਉਚਾਰ ਕੇ ਦੱਸੀ ਹੈ ਵੀ ਜਦੋਂ ਕਿਸੇ ਮਨੁੱਖ ਨੇ ਕੋਈ ਕਾਰਜ ਵਾਸਤੇ ਗੁਰੂ ਅੱਗੇ ਅਰਦਾਸ ਕੀਤੀ ਹੋਵੇ ਅਤੇ ਉਹ ਕਾਰਜ ਮਨੁੱਖ ਦਾ ਸੰਪੂਰਨ ਹੋ ਜਾਵੇ, ਉਹ ਵਿਘਨ ਖਤਮ ਹੋ ਜਾਵੇ, ਤਾਂ ਫਿਰ ਤੂੰ ਕਿੱਦਾਂ ਪਰਮੇਸ਼ਰ ਦਾ, ਨਿਰੰਕਾਰ ਦਾ, ਗੁਰੂ ਦਾ ਧੰਨਵਾਦ ਕਿਸ ਤਰ੍ਹਾਂ ਕਰਨਾ। ਇੱਥੇ ਸਤਿਗੁਰੂ ਜਦੋਂ ਤੁਸੀਂ ਪੜੋਂਗੇ ਔਖੀ ਘੜੀ ਨਾ ਦੇਖਣ ਦੇਈ, ਦੇਈ ਦਾ ਮਤਲਬ ਹੈ ਕਿ ਅੱਗੇ ਆਉਣ ਵਾਲਾ ਭਵਿੱਖ ਹੈ। ਜਦੋਂ ਤੁਸੀਂ ਇਹਨੂੰ ਪੜੋਂਗੇ ਔਖੀ ਘੜੀ ਨਾ ਦੇਖਣ ਦੇਈ, ਦੇਈ ਦਾ ਮਤਲਬ ਹੈ ਤੂੰ ਮੈਨੂੰ ਦੇਖਣ ਨਹੀਂ ਦਿੱਤੀ, ਜਿਹੜਾ ਮਹਾਰਾਜ ਮੇਰੇ 'ਤੇ ਸਮਾਂ ਬਣਿਆ ਸੀ ਤੁਸੀਂ ਮੈਨੂੰ ਦੇਖਣ ਨਹੀਂ ਦਿੱਤਾ। ਜਿੱਦਾਂ ਮੱਖਣ ਸ਼ਾਹ ਲਵਾਣੇ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਮਹਾਰਾਜ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਧ ਸੰਭਾਲੇ, ਤੁਸੀਂ ਆਪਣੇ ਬਿਰਧ ਦੀ ਪਾਲਣਾ ਕੀਤੀ ਹੈ, ਜਿਹੜਾ ਤੁਹਾਨੂੰ ਬੇਨਤੀ ਕਰਦਾ ਤੁਸੀਂ ਉਹਨੂੰ ਔਖੀ ਘੜੀ ਦੇਖਣ ਨਹੀਂ ਦਿੰਦੇ। ਕਿੱਥੇ ਅਰਦਾਸ ਕੀਤੀ ਹੈ, ਕਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਦਾ ਜਹਾਜ਼ ਸਮੁੰਦਰ ਵਿੱਚ ਜਾ ਕੇ ਬੰਨੇ ਲਾਇਆ, ਅਤੇ ਜਦੋਂ ਸਿੱਖ ਨੇ ਬੇਨਤੀ ਕਰਨੀ ਹੈ ਕਿੱਦਾਂ ਕਰਨੀ ਹੈ, ਅਤੇ ਮਹਾਰਾਜ ਤੁਸੀਂ ਮੈਨੂੰ ਔਖੀ ਘੜੀ ਨਹੀਂ ਦੇਖਣ ਨਹੀਂ ਦਿੱਤੀ, ਆਪਣਾ ਬਿਰਧ ਸੰਭਾਲੇ, ਇਹ ਤੁਹਾਡਾ ਸੁਭਾਅ ਹੈ, ਤੁਹਾਡਾ ਪਹਿਲਾਂ ਤੋਂ ਸੁਭਾਅ ਹੈ ਵੀ ਜਿਹੜਾ ਤੁਹਾਡਾ ਬਿਰਧ ਹੈ
ਤੇ ਤੁਸੀਂ ਜਿਹੜਾ ਤੁਹਾਨੂੰ ਯਾਦ ਕਰਦਾ ਤੁਸੀਂ ਓਹਦੀ ਪਹੁੰਚ ਕੇ ਮਦਦ ਕਰਦੇ ਹਾਂ। ਜੈ ਜੈ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੱਠਤ ਆਵੈ। ਜਿੱਥੇ ਜਿੱਥੇ ਸੇਵਕ ਨੂੰ ਜ਼ਰੂਰਤ ਪਈ ਗੁਰੂ ਨੇ ਉੱਥੇ ਉੱਥੇ ਜਾ ਕੇ ਓਹਦੀ ਮਦਦ ਕੀਤੀ। ਵਿਧੀ ਚੰਦ ਜੀ ਭੱਠੀ ਬਲਦੀ ਵਿੱਚ ਬੈਠ ਗਏ ਔਰ ਪਟਿਆਲਾ ਆਪਣੇ ਦਾਣੇ ਭੁੰਨੀ ਗਿਆ। ਤੇ ਜਦੋਂ ਪਟਿਆਲੇ ਨੇ ਦਾਣੇ ਭੁੰਨ ਕੇ ਮਗਰੋਂ ਦੇਖਿਆ ਉਹਨੇ ਕਿਹਾ ਬੰਦਾ ਜਿਹੜਾ ਮਨੁੱਖ ਵਿੱਚ ਭਾਵੇਂ ਮੌਤ ਤੋਂ ਡਰਦਾ ਬੜ ਗਿਆ ਸੀ ਪਰ ਇਹ ਜ਼ਰੂਰ ਮਰ ਗਿਆ ਹੋਣਾ, ਅੱਗ ਤਾਂ ਮਨੁੱਖ ਨੂੰ ਸਾੜ ਦਿੰਦੀ ਹੈ। ਜਦੋਂ ਪਟਿਆਲੇ ਜਦੋਂ ਜਿਹੜੇ ਸਿਪਾਹੀ ਸਨ ਬਿਧੀ ਚੰਦ ਨੂੰ ਲੱਭ ਕੇ ਚਲੇ ਗਏ ਨਹੀਂ ਲੱਭਿਆ ਤਾਂ ਫਿਰ ਪਟਿਆਲੇ ਨੇ ਭੱਠੀ ਦੇ ਉੱਪਰੋਂ ਕੜਾਹੀ ਚੱਕੀ ਤਾਂ ਬਿਧੀ ਚੰਦ ਜੀ ਵਿੱਚ ਸਮਾਧੀ ਲਾ ਕੇ ਬੈਠੇ ਆ। ਜਿਹੜਾ ਸੋਨਾ ਬਿਧੀ ਚੰਦ ਜੀ ਗੁਰੂ ਸਾਹਿਬਾਂ ਦੇ ਹੁਕਮ ਤੋਂ ਬਿਨਾਂ ਉਹਨਾਂ ਰਾਣੀਆਂ ਦਾ ਖੋਹ ਕੇ ਲੈ ਆਏ ਸੀ ਉਹ ਸੋਨਾ ਉਹਨਾਂ ਦੇ ਕੋਲ ਪਾਣੀ ਵਗ ਕੇ ਅੱਗ ਦੇ ਵਿੱਚ ਜਗ ਤੁਰਿਆ ਤੇ ਨਾ ਤਾਂ ਵਿਸ਼ਾਲਿਆਂ ਨੂੰ ਸੇਕ ਲੱਗਿਆ ਨਾ ਬਿਧੀ ਚੰਦ ਜੀ ਨੂੰ ਸੇਕ ਲੱਗਿਆ। ਫਿਰ ਬਿਧੀ ਚੰਦ ਜੀ ਜਿੱਦਾਂ ਏਦਾਂ ਦੀ ਔਖੀ ਘੜੀ ਦੇ ਵਿੱਚੋਂ ਜਦੋਂ ਸਿੱਖ ਨੂੰ ਕੋਈ ਸਫਲਤਾ ਮਿਲ ਜਾਵੇ ਫਿਰ ਉਸਦੀ ਇਹ ਅਰਦਾਸ ਹੈ ਮਹਾਰਾਜ ਤੁਸੀਂ ਮੈਨੂੰ ਔਖੀ ਘੜੀ ਦੇਖਣ ਨਹੀਂ ਦਿੱਤੀ, ਤੁਸੀਂ ਆਪਣੇ ਬਿਰਧ ਦੀ ਸੰਭਾਲ ਕੀਤੀ ਹੈ, ਇੱਥੇ ਔਖੀ ਘੜੀ ਨਾ ਦੇਖਣ ਦੇਈ ਕਿਉਂਕਿ ਸੰਸਥਾ ਤੋਂ ਬਿਨਾਂ ਬਾਣੀ ਪੜ੍ਹਨੀ ਨਹੀਂ ਚਾਹੀਦੀ। ਬਹੁਤ ਸਾਰੇ ਮਨੁੱਖਾਂ ਦੇ ਜੀਵ 'ਤੇ ਗਲਤ ਬਾਣੀ ਚੜ੍ਹ ਜਾਂਦੀ ਹੈ, ਉਹ ਗਲਤ ਹੀ ਪੜ੍ਹਦੇ ਰਹਿੰਦੇ ਆ। ਇਸ ਕਰਕੇ ਪਹਿਲਾਂ ਤੋਂ ਬਾਣੀ ਸ਼ੁੱਧ ਕਰਕੇ ਸਿੱਖ ਲਈਏ ਅਤੇ ਉਹ ਸਾਰੀ ਜ਼ਿੰਦਗੀ ਜੀਵ 'ਤੇ ਉਹੀ ਕੁਛ ਰਹਿੰਦਾ। ਇਹ ਗੁਰਬਾਣੀ ਦੇ ਅਰਥ ਸਪੱਸ਼ਟ ਕਰਨ ਵਾਸਤੇ ਬਿੰਦੀ ਨਾ ਬਿੰਦੀ ਲਾਉਣੀ ਇਹ ਆਪਣੀ ਅਵਸਥਾ ਦੀ ਗੱਲ ਹੈ, ਇੱਥੇ ਬਿੰਦੀ ਲੱਗਣੀ ਕਿ ਨਹੀਂ ਲੱਗਣੀ। ਜਦੋਂ ਤੁਸੀਂ ਕੋਈ ਤੁਹਾਡਾ ਕਾਰਜ ਹੈ ਜਿੱਦਾਂ ਅਸੀਂ ਅੱਜ ਇੱਕ ਵਿਛੜ ਚੁੱਕੀ ਆਤਮਾ ਜਿਹੜੀ ਹੈ ਪਿਛਲੇ ਸਮੇਂ ਚਲੀ ਗਈ ਉਹਦੀ ਅਰਦਾਸ ਕੀਤੀ ਹੈ, ਸਤਿਗੁਰੂ ਜੀ ਨੇ ਉਹ ਅਰਦਾਸ ਜੇ ਪ੍ਰਵਾਨ ਹੋ ਜਾਵੇ ਤੇ ਇਹ ਸ਼ਬਦ ਹੈ ਜਿਨ੍ਹਾਂ ਦੇ ਵਿਘਨ ਖਤਮ ਹੋ ਜਾਂਦੇ ਹੈ ਉਹ ਇਹ ਫਿਰ ਅਰਦਾਸ ਕਰਦੇ ਮਹਾਰਾਜ ਤੁਸੀਂ ਮੈਨੂੰ ਔਖੀ ਘੜੀ ਦੇਖਣ ਨਹੀਂ ਦਿੱਤੀ, ਆਪਣੇ ਬਿਰਧ ਦੀ ਸੰਭਾਲ ਕੀਤੀ ਹੈ ਮਹਾਰਾਜ, ਜਿਹੜਾ ਸਾਨੂੰ ਚੇਤੇ ਕਰਦਾ ਉਹਦੀ ਤੁਸੀਂ ਸੰਭਾਲ ਕਰਦੇ ਹੋ। ਤਾਂ ਫਿਰ ਸਤਿਗੁਰੂ ਜੀ ਕਹਿੰਦੇ ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ। ਸਾਸ ਸਾਸ ਪ੍ਰਤ ਪਾਲਣਾ ਕੁਛ ਹੋਰ ਹੁੰਦੀ ਹੈ, ਮਿਸਾਲ ਦੇ ਤੌਰ ਤੇ ਇੱਕ ਮਾਤਾ ਬੱਚੇ ਨੂੰ ਪਾਲਦੀ ਹੈ, ਉਹਦੇ ਹਰ ਦੁੱਖ ਸੁੱਖ ਦੀ ਸੰਭਾਲ ਉਹਦੀ ਕਰਦੀ ਹੈ, ਉਹਨੂੰ ਚੱਕਦੀ ਵੀ ਹੈ, ਸਭ ਕੁਛ ਦੇਖਦੀ, ਅੱਗ ਵਿੱਚ ਹੱਥ ਨਾ ਪਾ ਦੇਵੇ, ਪਾਣੀ ਵਿੱਚ ਨਾ ਡਿੱਗ ਜਾਵੇ, ਉਹ ਸਾਰ ਵੇਲੇ ਆਪਣਾ ਕੰਮ ਵੀ ਕਰਦੀ ਹੈ ਤੇ ਬੱਚੇ ਵਿੱਚ ਵੀ ਨਿਗਾਹ ਰੱਖਦੀ ਹੈ। ਕਈ ਵਾਰੀ ਬੱਚਾ ਉਹਦੇ ਦੇਖਦਿਆਂ ਦੇਖਦਿਆਂ ਅੱਗ 'ਚ ਹੱਥ ਪਾ ਦਿੰਦਾ, ਕਈ ਵਾਰੀ ਬੱਚਾ ਦੇਖਦਿਆਂ ਦੇਖਦਿਆਂ ਕੋਈ ਕੌੜੀ ਚੀਜ਼ ਮੂੰਹ ਵਿੱਚ ਪਾ ਲੈਂਦਾ, ਉਹ ਫਿਰ ਚੱਕ ਕੇ ਕਈ ਵਾਰੀ ਡਾਕਟਰਾਂ ਦੇ ਲੈ ਕੇ ਜਾਣਾ ਪੈਂਦਾ। ਇਹਨੂੰ ਸਵਾਸ ਸਵਾਸ ਸੰਭਾਲ ਨਹੀਂ ਕਹਿੰਦੇ, ਸਵਾਸ ਸਵਾਸ ਹੁੰਦੀ ਹਰ ਵੇਲੇ ਉਹਦੇ ਨੇੜੇ ਰਹਿਣਾ ਕਿਉਂਕਿ ਰੱਬ ਨੇੜੇ ਆ ਹਰ ਵੇਲੇ। ਜਦੋਂ ਮਨੁੱਖ ਦਾ ਤੁਸੀਂ ਸਭ ਤੋਂ ਸਾਥੀ ਨੇੜੇ ਜਿਹੜਾ ਹੈ ਮਨੁੱਖ ਦਾ ਹੱਥ ਹੈ, ਜਦੋਂ ਮਨੁੱਖ ਦੀ ਅੱਖ ਵਿੱਚ ਕੁਛ ਪੈ ਜਾਵੇ ਤਾਂ ਮਨੁੱਖ ਦਾ ਹੱਥ ਉੱਥੇ ਚਲੇ ਜਾਂਦਾ, ਜਦੋਂ ਕਿਤੇ ਖਾਜ ਹੋਣ ਲੱਗ ਜਾਵੇ ਹੱਥ ਉੱਥੇ ਚਲੇ ਜਾਂਦਾ, ਜਦੋਂ ਮਨੁੱਖ 'ਤੇ ਕੋਈ ਮੁਸੀਬਤ ਆਉਂਦੀ ਹੈ ਕੋਈ ਡੰਡਾ ਮਾਰਦਾ ਤੇ ਮਨੁੱਖ ਹੱਥ ਨਾਲ ਉਹਨੂੰ ਫੜਨ ਦਾ ਯਤਨ ਕਰਦਾ। ਇੱਕ ਹੱਥ ਮਨੁੱਖ ਦਾ ਸਭ ਤੋਂ ਨੇੜੇ ਹੈ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਹੈ ਕਿ ਪਰਮੇਸ਼ਰ ਹੱਥ ਨਾਲੋਂ ਵੀ ਨੇੜੇ ਹੈ। ਹੱਥ ਤਾਂ ਕਿਤੇ ਬੰਦੇ ਦੀ ਨਾੜ ਬੰਦ ਹੋ ਗਈ ਰੰਗ ਹੋ ਗਿਆ ਹੱਥ ਰਹਿ ਜਾਂਦਾ, ਕਈ ਵਾਰੀ ਦੋਏ ਹੱਥ ਚੱਲਣ ਤੋਂ ਰਹਿ ਜਾਂਦੇ ਆ। ਵੀ ਹੱਥ ਤੋਂ ਨੇੜੇ ਰੱਬ ਹੈ, ਹੱਥ ਤਾਂ ਜਵਾਬ ਦੇ ਸਕਦਾ, ਕਿਤੇ ਸਾਹਮਣੇ ਕਿਤੇ ਨੇ ਡੰਡਾ ਮਾਰਿਆ ਹੱਥ ਟੁੱਟ ਗਿਆ ਹੱਥ ਪਿੱਛੇ ਹੋ ਗਿਆ, ਹੱਥ ਦੀ ਗੱਲ ਕੁਛ ਹੋਰ ਹੈ। ਕਹੇ ਰਵਿਦਾਸ ਹੱਥ ਪੈ ਨੇੜੇ ਸਹਿਜੇ ਹੋਏ ਸੋ ਹੋਈ, ਕਹਿੰਦੇ ਪਰਮੇਸ਼ਰ ਹੱਥ ਤੋਂ ਵੀ ਨੇੜੇ ਹੈ। ਸਾਸ ਸਾਸ ਪ੍ਰਤ ਪਾਲਣਾ ਕਰਨੀ, ਬੱਚੇ ਦੀ ਸੰਭਾਲ ਮਾਤਾ ਨਹੀਂ ਸਵਾਸ ਸਵਾਸ ਕਰ ਸਕਦੀ। ਬਿਧੀ ਚੰਦ ਨੂੰ ਸਵਾਸ ਸਵਾਸ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਅੱਜ ਵੀ ਤੁਸੀਂ ਭਾਈ ਕੀ ਡਰੋਲੀ ਮੋਗੇ ਦੇ ਕੋਲ ਪਿੰਡ ਹੈ ਉੱਥੇ ਸਤਿਗੁਰੂ ਜੀ ਬੈਠੇ ਸਨ ਤੇ ਅੱਜ ਵੀ ਗਾਗਰ ਇੱਕ ਉੱਥੇ ਪਈ ਹੈ, ਜਦੋਂ ਤੁਸੀਂ ਕਦੇ ਦਰਸ਼ਨ ਕਰਨੇ ਹੋਣ। ਸਿੱਖਾਂ ਨੂੰ ਹੁਕਮ ਕੀਤਾ ਕਿ ਪਾਣੀ ਦੀਆਂ ਗਾਗਰਾਂ ਭਰ ਭਰ ਕੇ ਮੇਰੇ ਸਰੀਰ ਤੇ ਪਾਈ ਜਾਓ। ਸਾਹਿਬ ਛੇਵੇਂ ਪਾਤਸ਼ਾਹ ਬੈਠੇ ਆ, ਸਿੱਖ ਪਾਣੀ ਦੀਆਂ ਗਾਗਰਾਂ ਲਿਆ ਲਿਆ ਕੇ ਸਤਿਗੁਰਾਂ ਦੇ ਸਰੀਰ ਤੇ ਪਾ ਰਹੇ ਆ। ਉੱਧਰ ਬਿਧੀ ਚੰਦ ਨੂੰ ਸੇਕ ਨਹੀਂ ਲੱਗਿਆ ਤੇ ਬਿਧੀ ਚੰਦ ਨੇ ਆ ਕੇ ਫਿਰ ਐਸੀ ਅਰਦਾਸ ਕੀਤੀ, ਮਹਾਰਾਜ ਇਹ ਤੁਹਾਡਾ ਕੰਮ ਤੁਸੀਂ ਕਰਾਇਆ, ਹੱਥ ਤੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ।
महाराज तुसीं सवास सवास संभाल करदे आ सिख दी, तुसीं हथ दे के रखिया करदे आ महाराज। मरदाने नूं कड़ाहे विच सिट दिता, सतगुरु जी उसे टाइम ते उत्थे पहुंच गए। जदों कड़ाहे विच मरदाने ने हिल जुल ना कीती, देखो जिहड़ा अगे बंदा कड़ाहे विच उह सिटदा सी उह तड़फदा सी, ते गर्म तेल दे नाल तड़फदा सी, पर मरदाना तड़फिया नहीं। जद उहने देखिया कि मनुख तड़फिया नहीं, सामने गुरु नानक साहब जी नूं देखिया, ते उसने देखिया इह जो कलावान पुरख है, उसने मरदाने नूं विचों नहीं कढ़िया। ਉਹ ਫਿਰ ਜਿਹੜਾ ਸਾਧ ਸੰਗਤ ਜੀ ਕੌਡਾ ਰਾਖ ਅੰਦਰ ਨੂੰ ਆਪਣੇ ਕਮਰੇ ਵੱਲ ਨੂੰ ਨੱਠ ਗਿਆ, ਜਾ ਕੇ ਉੱਥੋਂ ਇੱਕ ਚੀਜ਼ ਚੱਕ ਕੇ ਲਿਆਇਆ, ਉਹ ਛੋਟਾ ਜਿਹਾ ਸ਼ੀਸ਼ਾ ਸੀ, ਉਹ ਸ਼ੀਸ਼ੇ ਦੇ ਵਿੱਚ ਵੀ ਉਹਨੇ ਗੁਰੂ ਨਾਨਕ ਸਾਹਿਬ ਜੀ ਨੂੰ ਦੇਖਿਆ। ਜਦੋਂ ਗੁਰੂ ਨਾਨਕ ਸਾਹਿਬ ਨੂੰ ਸ਼ੀਸ਼ੇ ਵਿੱਚੋਂ ਉਹਨੇ ਦੇਖਿਆ ਤੇ ਨੱਠ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਡਿੱਗ ਪਿਆ, ਮਹਾਰਾਜ ਮੈਨੂੰ ਬਖਸ਼ ਲਓ ਜੀ, ਬੜਾ ਲੰਮਾ ਸਮਾਂ ਤੁਹਾਡੀ ਉਡੀਕ ਵਾਸਤੇ ਮੈਂ ਬੈਠਾ ਸੀ, ਮੇਰੇ ਗੁਰੂ ਨੇ ਦੱਸਿਆ ਸੀ ਕੋਈ ਸਮਾਂ ਆਵੇਗਾ, ਗੁਰੂ ਨਾਨਕ ਕਲਯੁਗ ਦੇ ਅਵਤਾਰ ਆਪ ਨਾਰਾਇਣ ਕਲਾ ਧਾਰ, ਜਗ ਮੈਂ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਆਪ ਨਾਰਾਇਣ ਪਰਮੇਸ਼ਰ ਨਿਰੰਕਾਰ ਜੀ ਗੁਰੂ ਨਾਨਕ ਦੇ ਰੂਪ ਦੇ ਵਿੱਚ ਸੰਸਾਰ ਵਿੱਚ ਆਉਣਗੇ, ਉਹ ਤੇਰਾ ਭਲਾ ਕਰ ਦੇਣਗੇ। ਫਿਰ ਉਹਨਾਂ ਨੂੰ ਮੈਂ ਪੁੱਛਿਆ, ਮਹਾਰਾਜ ਉਹਨਾਂ ਦੀ ਪਹਿਚਾਣ ਕੀ ਆ, ਮੈਂ ਉਹਨਾਂ ਨੂੰ ਪਹਿਚਾਣਾਂਗਾ ਕਿੱਦਾਂ। ਫਿਰ ਉਹਨਾਂ ਨੇ ਉਹਦੇ ਕਹਿਣ ਲੱਗਿਆ, ਮੇਰੇ ਗੁਰੂ ਨੇ ਮੈਨੂੰ ਇਹ ਇੱਕ ਚੀਜ਼ ਦਿੱਤੀ ਹੈ, ਸ਼ੀਸ਼ਾ ਦਿੱਤਾ। ਕਹਿਣ ਲੱਗਿਆ, ਇਹ ਸ਼ੀਸ਼ੇ ਦੇ ਵਿੱਚ ਜਿਹੜੇ ਵੀ ਮਨੁੱਖ ਨੂੰ ਦੇਖੇਗਾ, ਉਹ ਮਨੁੱਖ ਜਿੱਦਾਂ ਦੇ ਕਰਮ ਕਰਦਾ ਹੋਵੇਗਾ ਉੱਦਾਂ ਦਾ ਤੈਨੂੰ ਦਿਸੇਗਾ। ਜੇ ਕੋਈ ਕੁੱਤਿਆਂ ਵਾਲੇ ਕੰਮ ਕਰਦਾ ਤੇ ਕੁੱਤੇ ਦੀ ਸ਼ਕਲ ਦਿਸੇਗੀ, ਜੇ ਕੋਈ ਬਾਂਦਰਾਂ ਵਾਲੇ ਕੰਮ ਕਰਦਾ ਤੇ ਬਾਂਦਰ ਦੀ ਸ਼ਕਲ ਦਿਸੇਗੀ, ਜੇ ਕੋਈ ਹੋਰ ਜਾਨਵਰ ਦੇ ਕੰਮ ਕਰਦਾ ਤੇ ਉੱਦਾਂ ਦੀ ਸ਼ਕਲ ਦਿਸੇਗੀ। ਤੈਨੂੰ ਜੇ ਸ਼ੀਸ਼ੇ ਵਿੱਚ ਦੇਖਿਆ ਕੋਈ ਬ੍ਰਹਮ ਅਵਸਥਾ, ਕੋਈ ਜਦੋਂ ਕੋਈ ਮਨੁੱਖ ਦਿਸਿਆ ਇਹਦੇ ਵਿੱਚ ਹੀ, ਤਾਂ ਸਮਝ ਲਈ ਗੁਰੂ ਨਾਨਕ ਹੀ ਹੈ। ਕਹਿਣ ਲੱਗਿਆ, ਮਹਾਰਾਜ ਅੱਜ ਤੱਕ ਮੈਂ ਸ਼ੀਸ਼ਾ ਲਾ ਕੇ ਬੜੀ ਦੁਨੀਆਂ ਨੂੰ ਦੇਖਿਆ, ਕੁੱਤੇ ਬਿੱਲੀਆਂ ਬਾਂਦਰ ਦੇਖਦਾ ਰਿਹਾ, ਇੱਕ ਅੱਜ ਤੁਸੀਂ ਮਨੁੱਖ ਮੈਨੂੰ ਦਿਸੇ ਹੋ। ਮਹਾਰਾਜ ਵੱਡੀ ਕਿਰਪਾ ਮੇਰੇ 'ਤੇ ਕੀਤੀ ਹੈ, ਆਪ ਜੀ ਨੇ ਬਖਸ਼ਿਸ਼ ਕੀਤੀ ਹੈ। ਇਹਨੂੰ ਕਹਿੰਦੇ ਸਾਸ ਸਾਸ ਪ੍ਰਤਪਾਲੇ, ਕਿੱਥੇ ਮਨੁੱਖ ਹੈ, ਜਿਹੜਾ ਮਨੁੱਖ ਕਿੱਥੇ ਹੈ, ਕੌਣ ਹੈ, ਕਿੱਥੇ ਜਾ ਕੇ ਉਸਨੂੰ ਲੱਭਣਾ। ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਹਰਖੋ ਵਾਲ ਬਾੜੇ, ਉਹਨਾਂ ਦਾ ਡਰਾਈਵਰ ਸੀ ਸਰਦਾਰ ਅਨੂਪ ਸਿੰਘ, ਉਹਦੀ ਗੱਡੀ ਅੱਜ ਵੀ ਰੋਪੜ ਖੜੀ ਹੈ, ਇਹ ਉਹਦੀ ਆਪਣੀ ਗੱਡੀ ਸੀ ਤੇ ਨਾਲ ਮਹਾਂਪੁਰਸ਼ਾਂ ਦੇ ਚਲਾਉਂਦਾ ਹੁੰਦਾ ਸੀ। ਉਹ ਦੱਸਦਾ ਸੀ, ਕਹਿਣ ਲੱਗਿਆ ਇੱਕ ਵਾਰ ਮਹਾਰਾਜ ਨੂੰ ਮੈਂ ਕਿਹਾ ਕਿ ਮਹਾਰਾਜ ਅਗਲੇ ਜਨਮ ਤੁਹਾਨੂੰ ਕਿਸ ਤਰ੍ਹਾਂ ਅਸੀਂ ਲੱਭਾਂਗੇ, ਤਾਂ ਮਹਾਂਪੁਰਖ ਕਹਿਣ ਲੱਗੇ, ਸਹੁਰਿਆ ਅੱਗੇ ਤੈਂ ਸਾਨੂੰ ਲੱਭਿਆ, ਅਸੀਂ ਆਪੇ ਲੱਭ ਲੈਣੇ ਜਿੱਥੇ ਜਿੱਥੇ ਪਏ ਆ, ਹਾਂ ਜਿੱਥੇ ਜਿੱਥੇ ਕੋਈ ਬੈਠਾ ਅਸੀਂ ਆਪੇ ਲੱਭ ਲੈਣਾ। ਗੁਰੂ ਨਾਨਕ ਸਾਹਿਬ ਜੀ ਨੇ ਜਗ੍ਹਾ ਜਗ੍ਹਾ ਜਾ ਕੇ ਜਿੱਥੇ ਜਿੱਥੇ ਕੋਈ ਬੈਠਾ ਸੀ, ਟਾਪੂਆਂ ਦੇ ਵਿੱਚ ਜਾ ਕੇ, ਦੂਸਰਿਆਂ ਮੁਲਕਾਂ ਵਿੱਚ ਜਾ ਕੇ, ਨਾ ਲੰਕਾ ਦੇ ਵਿੱਚ ਰਾਜੇ ਸ਼ਿਵ ਨਾ ਵਰਗਿਆਂ ਨੂੰ ਜਾ ਕੇ ਦਰਸ਼ਨ ਦਿੱਤੇ, ਤੇ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਹੈ। ਤੇ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਤੁਸੀਂ ਮੇਰੇ ਤੇ ਵੱਡੀ ਕਿਰਪਾ ਕੀਤੀ ਹੈ, ਜਦੋਂ ਸੂਲੀ ਖਾਂ ਚੜ੍ਹ ਕੇ ਆਇਆ ਤੇ ਸਤਿਗੁਰੂ ਰਸਤੇ ਦੇ ਵਿੱਚ ਭੱਠੇ ਵਿੱਚ ਡਿੱਗ ਕੇ ਮਰ ਗਿਆ ਸੀ, ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮਹਾਰਾਜ ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ, ਤੁਸੀਂ ਸਵਾਸ ਸਵਾਸ ਪ੍ਰਤਪਾਲਣਾ ਕਰਦੇ ਆ ਜਿਹੜਾ ਤੁਹਾਨੂੰ ਮੰਨਦਾ, ਬਾਕੀ ਮਾਤਾ ਨਹੀਂ ਸਵਾਸ ਸਵਾਸ ਪ੍ਰਤਪਾਲਣਾ ਕਰ ਸਕਦੀ। ਮਿਸਾਲ ਦੇ ਤੌਰ ਤੇ ਮਾਤਾ ਸੌ ਜਾਵੇ, ਬੱਚਾ ਕਈ ਵਾਰੀ ਮੰਜੇ ਤੋਂ ਡਿੱਗ ਪੈਂਦਾ, ਸਵਾਸ ਸਵਾਸ ਪ੍ਰਤਪਾਲਣਾ ਹੋਵੇ ਤਾਂ ਡਿੱਗ ਸਕਦਾ ਹੀ ਨਹੀਂ। ਹਰ ਵੇਲੇ ਸਵਾਸ ਸਵਾਸ ਉਹਨੂੰ ਚੇਤੇ ਰੱਖਣਾ, ਇਹ ਸਵਾਸ ਸਵਾਸ ਪਰਮੇਸ਼ਰ ਉਹਨੂੰ ਚੇਤੇ ਰੱਖਦਾ ਜਿਹੜੇ ਸਵਾਸ ਸਵਾਸ ਪਰਮੇਸ਼ਰ ਨੂੰ ਚੇਤੇ ਰੱਖਦੇ ਆ। ਭਗਵਾਨ ਕ੍ਰਿਸ਼ਨ ਦੇ ਹੱਥ ਦੇ ਵਿੱਚ ਮਾਲਾ ਫੜੀ ਹੋਈ ਦੇਖ ਕੇ ਅਰਜਨ ਨੇ ਸਵਾਲ ਕੀਤਾ, ਕਹਿਣ ਲੱਗਿਆ, ਮਹਾਰਾਜ ਅਸੀਂ ਤਾਂ ਤੁਹਾਨੂੰ ਮਿਲਣ ਵਾਸਤੇ ਮਾਲਾ ਫੇਰਦੇ, ਅਸੀਂ ਤਾਂ ਤੁਹਾਨੂੰ ਯਾਦ ਕਰਨ ਵਾਸਤੇ ਮਾਲਾ ਫੇਰਦੇ, ਮਹਾਰਾਜ ਤੁਸੀਂ ਮਾਲਾ, ਤੁਹਾਨੂੰ ਕੀ ਜ਼ਰੂਰਤ ਹੈ ਮਾਲਾ ਫੜਨ ਦੀ। ਭਗਵਾਨ ਕ੍ਰਿਸ਼ਨ ਕਹਿਣ ਲੱਗੇ, ਅਰਜਨ ਸਾਨੂੰ ਵੀ ਜ਼ਰੂਰਤ ਪੈਂਦੀ ਹੈ, ਜਿਹੜੇ ਸਾਨੂੰ ਚੇਤੇ ਕਰਦੇ ਆ ਅਸੀਂ ਵੀ ਉਹਨਾਂ ਨੂੰ ਚੇਤੇ ਕਰਦੇ ਹਾਂ, ਜਿਹੜੇ ਸਾਨੂੰ ਯਾਦ ਕਰਦੇ ਸਵਾਸ ਸਵਾਸ ਅਸੀਂ ਵੀ ਉਹਨਾਂ ਨੂੰ ਸਵਾਸ ਸਵਾਸ ਚੇਤੇ ਕਰਦੇ ਹਾਂ, ਅਸੀਂ ਉਹਨਾਂ ਦੇ ਕੋਲ ਹੀ ਬੈਠੇ, ਜਿਹਨਾਂ ਸਾਸ ਗ੍ਰਾਸ ਨਾ ਵਿਸਰੈ ਹਰ ਨਾਮਾ ਮਨ ਮਨ ਧਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ, ਜਿਹਨਾਂ ਨੂੰ ਸਵਾਸ ਸਵਾਸ ਵਿਸਰਦਾ ਨਹੀਂ ਪਰਮੇਸ਼ਰ, ਉਹ ਪੂਰਨ ਪਰਮੇਸ਼ਰ ਰੂਪ ਨੇ, ਉਹਨਾਂ ਦੇ ਕੋਲ ਵੀ ਪਰਮੇਸ਼ਰ ਬੈਠਾ, ਪਰਮੇਸ਼ਰ ਵੀ ਉਹਨਾਂ ਨੂੰ ਸਵਾਸ ਸਵਾਸ ਚੇਤੇ ਕਰ ਰਿਹਾ।
ਜਿਨ੍ਹਾਂ ਆਪਾਂ ਚੇਤੇ ਕਰਦੇ ਹਾਂ। ਕੋਈ ਸਵੇਰ ਨੂੰ ਬਾਣੀ ਪੜ੍ਹਨ ਬੈਠ ਜਾਂਦਾ, ਕਿਸੇ ਦੀ ਦੋ ਮਿੰਟ ਸੁਰਤ ਨਹੀਂ ਜੁੜਦੀ, ਲੱਗਾ ਰਹਿੰਦਾ ਇੱਧਰ ਉੱਧਰ, ਮਨ ਨਿਰਥਾ ਰਹਿੰਦਾ। ਮਨ ਦੇ ਅੰਦਰ ਸੰਕਲਪ ਵਿਕਲਪ ਨਾ ਕੋਈ ਆਵੇ ਤਾਂ ਫਿਰ ਅਰਦਾਸ ਪ੍ਰਵਾਨ ਹੋ ਜਾਂਦੀ ਹੈ। ਜੇ ਸੰਕਲਪ ਵਿਕਲਪ ਅੰਦਰ ਆ ਗਿਆ ਤੇ ਅਰਦਾਸ ਪ੍ਰਵਾਨ ਨਹੀਂ ਹੁੰਦੀ। ਤੁਸੀਂ ਦੇਖੋ, ਚਾਰ ਕੁ ਮਿੰਟ ਦੀ ਅਰਦਾਸ ਹੁੰਦੀ ਆ, ਮਨੁੱਖ ਦਾ ਮਨ ਬਹੁਤ ਪਾਸਿਆਂ ਵਾਲੇ ਪਾਸੇ ਨੱਠਾ ਰਹਿੰਦਾ। ਭਾਈ ਗੋਪਾਲਾ ਜੀ ਜਦੋਂ ਹਰਗੋਬਿੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਪਜੀ ਸਾਹਿਬ ਜੀ ਦੀ ਪਵਿੱਤਰ ਬਾਣੀ ਸਤਿਗੁਰੂ ਜੀ ਨੂੰ ਲਗਾ ਮਾਤਰਾ ਸ਼ੁੱਧ ਕਰਕੇ ਸੁਣਾਈ ਤੇ 39 ਪੌੜੀਆਂ ਤੱਕ ਭਾਈ ਗੋਪਾਲੇ ਦੇ ਅੰਦਰ ਕੋਈ ਸੰਕਲਪ ਵਿਕਲਪ ਨਹੀਂ ਆਇਆ। ਜਦੋਂ ਕੋਈ ਸੰਕਲਪ ਵਿਕਲਪ ਨਾ ਅੰਦਰ ਆਇਆ ਤੇ ਸਤਿਗੁਰੂ ਜੀ ਖੁਸ਼ ਹੋ ਗਏ, ਕਹਿਣ ਲੱਗੇ ਸਿੱਖ ਨੇ ਬੜੀ ਮਿਹਨਤ ਕੀਤੀ ਹੈ, ਬੜੀ ਸ਼ੁੱਧ ਲਗਾ ਮਾਤਰਾ ਲਾਈਆਂ ਨੇ ਤੇ ਅੰਦਰ ਵੀ ਕੋਈ ਸੰਕਲਪ ਵਿਕਲਪ ਨਹੀਂ ਆਇਆ। ਸਤਿਗੁਰੂ ਜੀ ਕਹਿਣ ਲੱਗੇ ਇਹਨੂੰ ਕੀ ਦਈਏ, ਬੜੇ ਖੁਸ਼ ਹੋਏ। ਕਹਿਣ ਲੱਗੇ ਇਹਦੀ ਕੀਮਤ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਹੈ, ਇਸ ਨੂੰ ਗੱਦੀ ਤੇ ਸਿੱਖ ਨੂੰ ਬਹਾਲ ਦਈਏ। ਸਤਿਗੁਰੂ ਜੀ ਆਪਣੀ ਗੱਦੀ ਹੌਲੀ ਹੌਲੀ ਛੱਡਣ ਲੱਗ ਗਏ। ਛੱਡਦਿਆਂ ਛੱਡਦਿਆਂ ਜਦੋਂ ਥੋੜ੍ਹੀ ਜਿਹੀ ਸਤਿਗੁਰੂ ਜੀ ਅਜੇ ਗੱਦੀ ਤੇ ਬੈਠੇ ਸਨ, ਸਿੱਖ ਦੇ ਅੰਦਰ ਸੰਕਲਪ ਆ ਗਿਆ ਆਖਰੀ ਪੌੜੀ ਤੇ ਵੀ ਮੈਨੂੰ ਸਤਿਗੁਰੂ ਜੀ ਘੋੜਾ ਚਿੱਟੇ ਰੰਗ ਦਾ ਜਿਹੜਾ ਭਾਈ ਸੁਭਾਗੇ ਨੇ ਚਾੜਿਆ ਸੀ ਮੈਨੂੰ ਦੇ ਦੇਣ ਤਾਂ ਵੱਡੀ ਕਿਰਪਾ ਹੋਵੇਗੀ। ਸਤਿਗੁਰੂ ਜੀ ਗੱਦੀ ਤੇ ਬੈਠ ਗਏ, ਬੈਠ ਕੇ ਕਹਿਣ ਲੱਗੇ ਭਾਈ ਹੁਕਮ ਕੀਤਾ ਇੱਕ ਸਿੱਖ ਨੂੰ, ਇਹਨੂੰ ਇੱਕ ਘੋੜਾ ਸਮੇਤ ਕਾਠੀ ਚਿੱਟੇ ਰੰਗ ਦਾ ਜਿਹੜਾ ਭਾਈ ਸੁਭਾਗੇ ਨੇ ਚਾੜਿਆ ਉਹ ਘੋੜਾ ਇਸ ਨੂੰ ਦੇ ਦਿਓ। ਸਿੱਖ ਨੇ ਉੱਠ ਕੇ ਮੱਥਾ ਟੇਕਿਆ, ਮਹਾਰਾਜ ਤੁਸੀਂ ਮੇਰੇ ਮਨ ਦੀ ਗੱਲ ਬੁੱਝ ਲਈ। ਸਤਿਗੁਰੂ ਜੀ ਕਹਿਣ ਲੱਗੇ ਤੈਨੂੰ ਗੱਦੀ ਦੇਣ ਲੱਗੇ ਸੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ, ਬੜੀ ਵੱਡੀ ਬਖਸ਼ਿਸ਼ ਹੈ ਜਿਹੜੀ ਪਰਮੇਸ਼ਰ ਦੀ ਹੈ, ਤੈਨੂੰ ਅਸੀਂ ਉਹ ਦੇ ਦੇਣੀ ਸੀ। ਤੇਰੇ ਅੰਦਰ ਸੰਕਲਪ ਵਿਕਲਪ ਪਹਿਲਾਂ ਕੋਈ ਨਹੀਂ ਆਇਆ, ਇਹ ਤੇਰੇ ਅੰਦਰ ਹੁਣ ਸੰਕਲਪ ਆ ਗਿਆ। ਇਹ ਬਾਣੀ ਦੇ ਵਿੱਚ ਅਖੀਰ ਦੇ ਵਿੱਚ ਉਹ ਜਿਹੜਾ ਪਾਣੀ ਚੱਲਦਾ ਹੋਵੇ ਉਹਦੇ ਵਿੱਚ ਅਟਕਾ ਪੈ ਜਾਵੇ, ਰੋੜਾ ਸਿੱਟ ਦਈਏ ਨਾ ਪਾਣੀ ਵਿੱਚ, ਪਾਣੀ ਦੀ ਰਫਤਾਰ ਵਿੱਚ ਕਮੀ ਆ ਜਾਂਦੀ ਹੈ। ਕੋਈ ਸੈਲ ਪਾਣੀ ਵਿੱਚ ਸਿੱਟ ਦਿਓ ਉਹ ਪਾਣੀ ਬੋਲਣ ਵੀ ਲੱਗ ਜਾਂਦਾ ਤੇ ਰਫਤਾਰ ਵੀ ਘੱਟ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਸੰਕਲਪ ਵਿਕਲਪ ਮਨੁੱਖ ਦੇ ਮਨ ਦੇ ਅੰਦਰ ਆਉਂਦੇ ਹੈ ਤਾਂ ਇਹਦੀ ਪਰਮੇਸ਼ਰ ਦੇ ਨਾਲ ਜਿਹੜਾ ਪ੍ਰੇਮਾ ਭਗਤੀ ਵਿੱਚ ਫਰਕ ਪੈ ਜਾਂਦਾ, ਰਫਤਾਰ ਵਿੱਚ ਫਰਕ ਪੈ ਜਾਂਦਾ, ਜਿਹਨਾਂ ਮਨੁੱਖਾਂ ਦੀ ਅਵਸਥਾ ਬਣਦੀ ਹੈ ਉਹ ਮਨੁੱਖ ਜਿਹੜੇ ਹੈ ਉਹਨਾਂ ਦੇ ਅੰਦਰ ਸੰਕਲਪ ਵਿਕਲਪ ਖਤਮ ਹੋ ਜਾਂਦੇ ਹੈ। ਤਾਂ ਸਤਿਗੁਰੂ ਜੀ ਨੇ ਕਿਹਾ ਹੱਥ ਦੇ ਰਾਖੇ ਆਪਣੇ ਕੋ, ਮਹਾਰਾਜ ਤੁਸੀਂ ਹੱਥ ਦੇ ਕੇ ਰੱਖਿਆ ਕੀਤੀ ਹੈ, ਸਾਸ ਸਾਸ ਪ੍ਰਤ ਪਾਲੇ ਪ੍ਰਭ ਸਿਉਂ ਲਾਗ ਰਹੇ ਹੋ ਮੇਰਾ ਜੀ। ਮਹਾਰਾਜ ਸੱਚੇ ਪਾਤਸ਼ਾਹ ਮੇਰਾ ਚਿੱਤ ਤੁਹਾਡੇ ਨਾਲ ਲੱਗਾ ਸੀ, ਤੁਹਾਡਾ ਮੇਰੇ ਚ ਲੱਗਣਾ ਹੀ ਸੀ। ਫਿਰ ਜਿਹੜੇ ਰੱਬ ਨੂੰ ਚੇਤੇ ਕਰਦੇ ਰੱਬ ਵੀ ਤਾਂ ਉਹਨਾਂ ਨੂੰ ਚੇਤੇ ਕਰਦਾ, ਜਿਹੜੇ ਰੱਬ ਨੂੰ ਪਸਾਰ ਦਿੰਦੇ ਆ ਸੰਸਾਰ ਨੂੰ ਚੇਤੇ ਕਰਦਾ, ਸੰਸਾਰ ਉਹਨਾਂ ਨੂੰ ਚੇਤੇ ਕਰਦਾ। ਤੁਸੀਂ ਕਿਤੇ ਭੈਣ ਭਾਈ ਨੂੰ ਯਾਦ ਕਰ ਲਓ ਉਹ ਵੀ ਤੁਹਾਨੂੰ ਚਿੱਠੀ ਪਾ ਦਿੰਦਾ, ਤੁਸੀਂ ਵੀ ਪਾਈ ਜਾਂਦੇ। ਇਹਨੂੰ ਤੁਸੀਂ ਟੈਲੀਫੋਨ ਕਰੋ ਅੱਗੇ ਉਹ ਵੀ ਤੁਹਾਨੂੰ ਟੈਲੀਫੋਨ ਕਰ ਦਿੰਦਾ। ਏਦਾਂ ਹੀ ਰੱਬ ਨੂੰ, ਜਿਹਨਾਂ ਦਾ ਰੱਬ ਦੇ ਨਾਲ ਚਿੱਤ ਜੁੜਿਆ ਹੋਇਆ, ਚਿੱਤ ਜੋੜਨੇ ਦੀ ਬੜੀ ਵੱਡੀ ਗੱਲ ਹੈ। ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਬਾਲ ਵਾਲੇ ਇੱਕ ਵਾਰੀ ਇੱਕ ਸਮਾਗਮ ਵਿੱਚ ਬੈਠੇ ਸੀ, ਉੱਥੇ ਹੁਕਮਨਾਮਾ ਆਇਆ ਇਹ ਮਨ ਹਰ ਜੀ ਧਿਆਏ ਤੋਂ ਇੱਕ ਮਨ ਇੱਕ ਚਿੱਤ ਪਾਏ, ਹਰਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਉੱਥੇ ਉਸ ਸਮਾਗਮ ਤੋਂ ਬਾਅਦ ਫਿਰ ਉਹਨੇ ਮਹਾਂਪੁਰਸ਼ਾਂ ਨੂੰ ਪੁੱਛਿਆ, ਮਹਾਰਾਜ ਇਹ ਮਨ ਇੱਕ ਮਨ ਕਿੱਦਾਂ ਹੋ ਗਏ, ਇਹ ਮਨ ਬਹੁਤੇ ਮਨ ਹੋਇਆ ਫਿਰਦਾ, ਗੁਟਕਾ ਫੜ ਕੇ ਵੀ ਇੱਧਰ ਉੱਧਰ ਤੁਰਿਆ ਫਿਰਦਾ, ਮਾਲਾ ਫੜ ਕੇ ਵੀ ਅੰਦਰ ਇਕਾਂਤ ਵਿੱਚ ਬੈਠਾ ਹੋਇਆ ਵੀ ਬਾਹਰ ਦੀਆਂ ਸੈਰਾਂ ਕਰੀ ਜਾਂਦਾ, ਇਹ ਮਨੁੱਖ ਭਾਵੇਂ ਹਨੇਰੇ ਕਮਰੇ ਵਿੱਚ ਵੀ ਬਹਿ ਜਾਵੇ ਤਾਂ ਵੀ ਸਾਰੀਆਂ ਚੀਜ਼ਾਂ ਦੇਖੀ ਜਾਂਦਾ। ਮਹਾਂਪੁਰਸ਼ਾਂ ਨੇ ਇੱਕ ਜਵਾਬ ਦਿੱਤਾ, ਕਹਿਣ ਲੱਗੇ ਹੀਰੇ ਨੂੰ ਸਰਾਫ ਕਰਨਾ ਹੋਵੇ ਤੇ ਮੋਹਰੇ ਹੀਰੇ ਦੀ ਮੁਖੀ ਲਾਉਣੀ ਪੈਂਦੀ ਹੈ, ਹੀਰਾ ਇੰਨੀ ਇੱਕ ਸਖ਼ਤ ਚੀਜ਼ ਹੈ, ਤੁਸੀਂ ਉਹਨੂੰ ਐਰਨ ਤੇ ਰੱਖ ਕੇ 10 ਕਿਲੋ ਦਾ ਕਣ ਮਾਰ ਦਿਓ, ਹੀਰਾ ਜਾਂ ਐਰਨ ਵਿੱਚ ਖੁੱਭ ਜੂਗਾ, ਕਣ ਵਿੱਚ ਖੁੱਭ ਜੂਗਾ, ਉਹ ਇੰਨਾ ਸਖ਼ਤ ਹੈ ਟੁੱਟਦਾ ਨਹੀਂ ਹੈ। ਉਹਦੇ ਵਿੱਚ ਸਰਾਖ ਕਰਨਾ ਹੋਵੇ ਤੁਸੀਂ 100,000 ਸਟੀਲ ਦੇ ਬਰਮੇ ਲਾ ਦਿਓ, ਕਦੀ ਸਰਾਖ ਨਹੀਂ ਹੁੰਦਾ, ਉਹਦੇ ਮੋਹਰੇ ਹੀਰੇ ਦੀ ਮੁਖੀ ਲਾਉਣੀ ਪੈਂਦੀ ਹੈ ਤੇ ਹੀਰੇ ਸਰਾਖ ਹੋ ਜਾਂਦਾ। ਜਦੋਂ ਲੋਹੇ ਨੂੰ ਕੱਟਣਾ ਹੋਵੇ ਤਾਂ ਲੋਹੇ ਦੀ ਆਰੀ ਲਿਆਉਣੀ ਪੈਂਦੀ ਹੈ। ਤਾਂ ਕਹਿੰਦੇ ਗੁਰਮੁਖਾ ਜਦੋਂ ਹੀਰੇ 'ਚ ਸਰਾਖ ਕਰਨ ਵਾਸਤੇ ਹੀਰੇ ਦੀ ਜ਼ਰੂਰਤ ਹੈ, ਤਾਂ ਕਹਿੰਦੇ ਇੱਕ ਮਨ ਹੋਣ ਵਾਸਤੇ ਵੀ ਜਿੱਥੇ ਇੱਕ ਮਨ ਹੋਏ ਗੁਰਮੁਖ ਦੀ ਸੰਗਤ ਦੀ ਜ਼ਰੂਰਤ ਹੈ। ਜੋ ਇੱਕ ਮਨ ਇੱਕ ਚਿੱਤ ਆਰਾਧ ਦੇ
ਤਿੰਨ ਕੀ ਬਰਕਤ ਖਾਹੇ ਅਸੰਖ ਕਰੋੜੇ, ਜੋ ਇੱਕ ਮਨ ਇੱਕ ਚਿੱਤ ਅਰਾਧਦੇ ਤੇ ਬਿਰਲੇ ਜਨ ਥੋੜੇ। ਇਹ ਬਿਰਲੇ ਪੁਰਸ਼ ਨੇ ਜਿਹੜੇ ਇੱਕ ਮਨ ਤੇ ਇੱਕ ਚਿੱਤ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪੁੱਛਿਆ, ਮਹਾਰਾਜ ਇੱਕ ਮਨ ਇੱਕ ਚਿੱਤ ਕਿੱਦਾਂ ਹੋਈਏ? ਸਾਹਿਬ ਕਹਿਣ ਲੱਗੇ, ਕੁੱਤੇ ਵੱਲ ਦੇਖ ਲਓ, ਕੁੱਤੇ ਨੂੰ 10 ਦਿਨ ਰੋਟੀ ਨਾ ਪਾਓ ਤੁਹਾਡਾ ਘਰ ਛੱਡ ਕੇ ਨਹੀਂ ਜਾਂਦਾ। ਕੁੱਤੇ ਦੇ ਰੋਜ਼ ਡੰਡੇ ਮਾਰੋ ਫਿਰ ਤੁਸੀਂ ਆਵਾਜ਼ ਮਾਰੋ, ਪੂਛ ਫਲਾਉਂਦਾ ਤੁਹਾਡੇ ਪੈਰਾਂ ਵਿੱਚ ਆ ਕੇ ਡਿੱਗ ਪੈਂਦਾ, ਗੁੱਸਾ ਨਹੀਂ ਕਰਦਾ ਮੈਨੂੰ ਰੋਜ਼ ਕੁੱਟਦਾ, ਇਹ ਵੀ ਨਹੀਂ ਗੁੱਸਾ ਕਰਦਾ ਤੇ ਮੈਨੂੰ ਰੋਟੀ ਵੀ ਨਹੀਂ ਦਿੰਦਾ, ਤੇ ਆਪਣਾ ਸਕਾ ਧੀ ਪੁੱਤਰ ਘਰ ਛੱਡ ਕੇ ਚਲੇ ਜਾਂਦਾ, ਜੇ ਉਹਨੂੰ 2 ਦਿਨ ਰੋਟੀ ਨਾ ਦਿਓ ਕੱਪੜਾ ਨਾ ਦਿਓ ਘਰ ਛੱਡ ਕੇ ਚਲੇ ਜਾਂਦਾ, ਕੁੱਤਾ ਨਹੀਂ ਜਾਂਦਾ। ਕਦੀ ਗੁੱਸਾ ਵੀ ਨਹੀਂ ਕੀਤਾ, ਮਾਲਕ ਅੰਦਰ ਰਜਾਈ 'ਚ ਪਿਆ, ਮੈਂ ਬਾਹਰ ਠੰਡੇ ਸੈਂ ਠੰਡੇ ਬਰਫ਼ ਵਿੱਚ ਬੈਠਾਂ, ਕੋਰੇ ਵਿੱਚ ਬੈਠਾਂ, ਕੁੱਤੇ ਨੇ ਕਦੀ ਗੁੱਸਾ ਨਹੀਂ ਕੀਤਾ। ਕਹਿੰਦੇ ਇੱਕ ਮਨ ਇੱਕ ਚਿੱਤ ਹੋ ਕੇ ਮਾਲਕ ਦੀ ਸੇਵਾ ਕਰਦਾ, ਭੁੱਖਾ ਰਹਿ ਕੇ ਵੀ ਮਾਲਕ ਦੀ ਸੇਵਾ ਕਰਦਾ, ਪਰ ਜਿਹੜੇ ਗੁਰਮੁਖ ਇੱਕ ਮਨ ਇੱਕ ਚਿੱਤ ਨਹੀਂ ਹੁੰਦੇ ਉਹਨਾਂ ਦਾ ਜੀਵਨ ਬਿਰਥਾ ਚਲਿਆ ਜਾਂਦਾ। ਅੱਜ ਵੀ ਜਿਹੜੇ ਗੁਰਮੁਖ ਪਿਆਰੇ ਕਦੀ ਕਿਤੇ ਕਰਾਚੀ ਗਏ ਹੋਣ, ਕਰਾਚੀ ਤੋਂ ਪਹਾੜ ਵਾਲੇ ਪਾਸੇ ਸ਼ਾਇਦ ਹੁਣ ਉੱਥੇ ਬਹੁਤ ਆਬਾਦੀ ਹੋ ਗਈ ਹੋਵੇ, ਉਸ ਵੇਲੇ ਆਬਾਦੀ ਨਹੀਂ ਸੀ, ਉੱਥੇ ਪਹਾੜ ਵਾਲੇ ਰਸਤੇ ਥੋੜ੍ਹਾ ਉਜਾੜ ਸੀ ਅਤੇ ਦੂਸਰੇ ਪਾਸੇ ਸ਼ਹਿਰ ਸੀ। ਇੱਕ ਕਿਸੇ ਬੰਦੇ ਨੇ ਕੁੱਤਾ ਰੱਖਿਆ ਹੋਇਆ, ਉਹਨੇ ਕਿਸੇ ਦਾ ਕਰਜ਼ਾ ਦੇਣਾ ਸੀ ਅਤੇ ਜਿਹਨੇ ਕੁੱਤਾ ਜਿਹਨੇ ਕਰਜ਼ਾ ਲੈਣਾ ਸੀ ਉਹ ਅੱਜ ਤੋਂ ਕਰਜ਼ਾ ਲੈਣ ਆਇਆ। ਉਹਨੇ ਜਿਹਦਾ ਕੁੱਤਾ ਸੀ ਕਹਿਣ ਲੱਗਿਆ ਵੀ ਤੂੰ ਮੈਨੂੰ ਕਰਜ਼ਾ ਦੇ, ਉਹ ਕਹਿੰਦਾ ਜੀ ਕਰਜ਼ਾ ਤਾਂ ਮੇਰੇ ਕੋਲ ਪੈਸੇ ਤਾਂ ਹੈ ਨਹੀਂ। ਉਹ ਜਦ ਤੂੰ ਮੈਂ ਹੋਈ ਤਾਂ ਉਹਨੇ ਫਿਰ ਕਿਹਾ ਇੱਦਾਂ ਗੱਲ ਕਰ, ਮੇਰਾ ਕੁੱਤਾ ਹੈ ਇਹ ਤੇਰੀ ਰਾਖੀ ਕਰ ਦੂਗਾ, ਇੱਦਾਂ ਕਰ ਕੁਛ ਸਮੇਂ ਵਾਸਤੇ ਸਾਲ ਜਾਂ 6 ਮਹੀਨੇ ਦਿਨ ਰੱਖ ਲਿਆ, ਇਹ ਕੁੱਤੇ ਨੂੰ ਲੈ ਜਾ ਤੇ ਤੇਰੀ ਰਾਖੀ ਕਰ ਦੂਗਾ। ਉਹਨੇ ਕੁੱਤੇ ਉਹਨੇ ਗੱਲ ਮੰਨ ਲਈ, ਕਹਿਣ ਲੱਗਾ ਠੀਕ ਹੈ ਇੰਨਾ ਚਿਰ ਮੈਨੂੰ ਰਾਖੀ ਵਾਸਤੇ ਕੁੱਤਾ ਦੇਵੇ। ਉਹਨੇ ਮਾਲਕ ਨੇ ਕੁੱਤੇ ਨੂੰ ਖੜਾ ਕਰਕੇ ਕਿਹਾ, ਕਹਿਣ ਲੱਗਾ ਲੈ ਵੀ ਗੱਲ ਸੁਣ, ਅਸੀਂ ਇਸ ਬੰਦੇ ਦੇ ਪੈਸੇ ਦੇਣੇ ਆ, ਤੂੰ ਇੱਦਾਂ ਕਰ 6 ਮਹੀਨੇ ਜਾਂ ਸਾਲ ਇੰਨਾ ਚਿਰ ਇਹਦੇ ਰਾਖੀ ਕਰ ਦੇਈਂ, ਤਾਂ ਫਿਰ ਤੂੰ ਉਹ ਤੋਂ ਬਾਅਦ ਆਪਣੇ ਘਰ ਨੂੰ ਆ ਜਾਈ, ਅਸੀਂ ਆਪਣਾ ਕਰਜ਼ਾ ਮੁੱਕ ਜੂਗਾ। ਕੁੱਤਾ ਬੜਾ ਸਿਆਣਾ ਸੀ, ਉਹਨੇ ਗੱਲ ਸਮਝ ਲਈ, ਕੁੱਤਾ ਚਲਿਆ ਗਿਆ, ਜਿਹਨੇ ਕਰਜ਼ਾ ਲੈਣਾ ਸੀ ਉਹਦੇ ਨਾਲ ਚਲਿਆ ਗਿਆ। ਥੋੜ੍ਹੇ ਕੁ ਦਿਨ ਰਹਿੰਦੇ ਨੂੰ ਹੋਏ, 10-15 ਦਿਨ ਕੁੱਤਾ ਰਿਹਾ ਉੱਥੇ, ਤੇ ਇੱਕ ਦਿਨ ਉਹਦੇ ਘਰ ਚੋਰ ਆ ਗਏ, ਚੋਰਾਂ ਨੇ ਸਮਾਨ ਚੱਕ ਲਿਆ, ਮਾਲਕ ਨੂੰ ਪਤਾ ਕੋਈ ਨਾ ਲੱਗਿਆ ਤੇ ਕੁੱਤਾ ਬੋਲਿਆ ਨਾ, ਕੁੱਤਾ ਬੈਠਾ ਰਿਹਾ। ਉਹ ਸਾਰਾ ਸਮਾਨ ਚੱਕ ਚੱਕ ਕੇ ਚੋਰ ਲੈ ਗਏ ਤੇ ਕੁੱਤਾ ਹੌਲੀ ਹੌਲੀ ਮਗਰ ਤੁਰਿਆ ਰਿਹਾ। ਜਿੱਥੇ ਜਾ ਕੇ ਚੋਰਾਂ ਨੇ ਸਮਾਨ ਰੱਖਿਆ, ਕੁੱਤਾ ਫਿਰ ਵਾਪਸ ਆਇਆ ਤੇ ਵਾਪਸ ਆਪਣੇ ਮਾਲਕ ਦਾ ਝੱਗਾ ਫੜ ਕੇ ਸਵੇਰ ਨੂੰ ਖਿੱਚਣ ਲੱਗ ਗਿਆ ਉਹਦਾ ਝੱਗਾ। ਜਦ ਮਾਲਕ ਨੇ ਦੇਖਿਆ ਚੋਰੀ ਹੋ ਗਈ ਤੇ ਕੁੱਤਾ ਮੈਨੂੰ ਖਿੱਚਦਾ, ਉਹਨੇ ਕੁੱਤੇ ਦਾ ਜਿੱਧਰ ਨੂੰ ਖਿੱਚਦਾ ਸੀ ਕੁੱਤੇ ਦੇ ਮਗਰ ਤੁਰ ਪਏ। ਜਦੋਂ ਜਾ ਕੇ ਜਿੱਥੇ ਸਮਾਨ ਪਿਆ ਸੀ ਕੁੱਤੇ ਨੇ ਲਿਜਾ ਕੇ ਉੱਥੇ ਖੜਾ ਕਰ ਦਿੱਤਾ, ਉਹਦਾ ਸਾਰਾ ਹੀ ਸਮਾਨ ਬਰਾਮਦ ਹੋ ਗਿਆ ਤੇ ਉਹਨੇ ਸਮਾਨ ਚੱਕਿਆ ਘਰ ਨੂੰ ਲੈ ਆਇਆ ਤੇ ਬੜਾ ਖੁਸ਼ ਹੋਇਆ ਕੁੱਤੇ ਤੇ। ਉਹਨੇ ਇੱਕ ਚਿੱਠੀ ਲਿਖ ਕੇ ਕੁੱਤੇ ਦੇ ਗਲ 'ਚ ਪਾ ਦਿੱਤੀ ਤੇ ਮੇਰਾ ਕਰਜ਼ਾ ਪੂਰਾ ਹੋ ਗਿਆ, ਤੂੰ ਹੁਣ ਆਪਣੇ ਘਰ ਨੂੰ ਚੱਲਿਆ ਜਾ। ਉਹਨੇ ਕੁੱਤੇ ਨੂੰ ਕਿਹਾ ਤੇਰੀ ਡਿਊਟੀ ਤੇਰਾ, ਮੈਂ ਮੇਰਾ ਕਰਜ਼ਾ ਪੂਰਾ ਕਰ ਦਿੱਤਾ, ਤੂੰ ਘਰ ਨੂੰ ਚੱਲਿਆ ਜਾ। ਕੁੱਤਾ ਫਿਰ ਘਰ ਨੂੰ ਚੱਲਿਆ ਗਿਆ ਤੇ ਕਰਾਚੀ ਸ਼ਹਿਰ ਦੇ ਬਾਹਰ ਜਦੋਂ ਉਹਦਾ ਮਾਲਕ ਉੱਥੇ ਕਿਤੇ ਆਇਆ ਤੇ ਉੱਧਰ ਕੁੱਤਾ ਵੀ ਆ ਗਿਆ। ਉਹਨੇ ਦੇਖਿਆ ਵੀ ਅਸੀਂ ਕਰਜ਼ਾ ਦੇਣਾ ਸੀ ਤੇ ਕੁੱਤੇ ਨੇ ਵਾਅਦਾ ਪੂਰਾ ਕੀਤਾ ਨਹੀਂ, ਕੁੱਤਾ ਪਹਿਲਾਂ ਹੀ ਆ ਗਿਆ ਤੇ ਉਹ ਬੰਦਾ ਫਿਰ ਮੇਰੇ ਮਗਰ ਆਊਗਾ। ਉਹਨੇ ਸੋਚਿਆ ਸਮਝਿਆ ਕੁਛ ਨਹੀਂ, ਕੁੱਤੇ ਦੇ ਗੋਲੀ ਮਾਰ ਦੀ, ਕੁੱਤਾ ਥੈਂ ਤੇ ਮਰ ਗਿਆ। ਜਦੋਂ ਕੁੱਤੇ ਦੇ ਗਲ ਚੋਂ ਚਿੱਠੀ ਪੜ੍ਹ ਕੇ ਖੋਲ ਕੇ ਪੜ੍ਹੀ ਤਾਂ ਫਿਰ ਉਹ ਬੁੱਭਾ ਮਾਰ ਮਾਰ ਕੇ ਉਹ ਬੰਦਾ ਰੋਇਆ ਤੇ ਉਹਦੀ ਕੁੱਤੇ ਦੀ ਸਮਾਧ ਉੱਥੇ ਉਹਨੇ ਬਣਾਈ ਆ। ਹੁਣ ਵੀ ਪਹਾੜ ਵਾਲੇ ਪਾਸੇ ਕਰਾਚੀ ਪਾਕਿਸਤਾਨ ਦੇ ਵਿੱਚ ਉੱਥੇ ਕੁੱਤੇ ਦੀ ਜਗ੍ਹਾ ਬਣੀ ਹੋਈ ਆ, ਤੇ ਜਿਹੜੇ ਬਿਨਾਂ ਸਤਿਗੁਰੂ ਜੀ ਕਹਿੰਦੇ ਮਨ ਰਾਮ ਸਿਮਰ ਪਛਤਾਹੇਗਾ, ਫਿਰ ਪਛਤਾਵਾ ਕੀਤਾ ਕਿ ਕੁੱਤਾ ਮੇਰਾ ਮਰ ਗਿਆ, ਬੜਾ ਚੰਗਾ ਕੁੱਤਾ ਸੀ ਔਰ ਪਛਤਾਵੇ ਤੋਂ ਬਿਨਾਂ ਫਿਰ ਕੁਛ ਹੱਥ ਨਹੀਂ ਆਉਂਦਾ। ਤੇ ਸਤਿਗੁਰੂ ਜੀ ਨੇ ਫਿਰ ਇੱਥੇ ਬੜੇ ਪ੍ਰਮਾਣ ਦਿੱਤੇ ਆ, ਕਹਿੰਦੇ ਪ੍ਰਭ ਸਿਉ ਲਾਗ ਰਹੇ ਹੋ ਮੇਰਾ ਚੀਤ। ਚਿੱਤ ਤੋਂ ਗੱਲ ਚੱਲੀ ਸੀ, ਸਤਿਗੁਰੂ ਜੀ ਕੁੱਤੇ ਦਾ ਮਨ ਇੱਕ ਚਿੱਤ ਦੱਸਿਆ, ਪ੍ਰਭ ਸਿਉ ਲਾਗ ਰਹੇ ਹੋ ਮੇਰਾ ਚੀਤ, ਪਰਮੇਸ਼ਰ ਨਾਲ ਮੇਰਾ ਚਿੱਤ ਜੁੜਿਆ ਹੋਇਆ ਸੀ। ਆਦਿ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ, ਆਦਿ ਤੋਂ ਲੈ ਕੇ ਅੰਤ ਤੱਕ। ਇੱਕ ਤਾਂ ਆਦਿ ਅੰਤ ਇਹ ਹੈ ਕਿ ਮਾਤਾ ਦੇ ਪੇਟ ਵਿੱਚ,
ਤੇ ਫਿਰ ਬਾਹਰ ਸੰਸਾਰ ਵਿੱਚ, ਇਹ ਤੋਂ ਬਾਅਦ ਤੇ ਪ੍ਰਲੋਕ ਵਿੱਚ, ਇਹ ਤਿੰਨ ਨੇ। ਇਹ ਕਾਲ ਤੋਂ ਅੰਤ ਇਹ ਹੈ ਕਿ ਬਾਲ ਜਵਾਨੀ ਬਿਰਧ ਫੁੱਲ ਤੀਨ ਅਵਸਥਾ ਜਾਣ, ਤਿੰਨ ਅਵਸਥਾ ਮਨੁੱਖ ਨੂੰ ਸੰਸਾਰ ਵਿੱਚ ਮਿਲਦੀਆਂ। ਵਡੇਪਿਆ ਔਖਾ, ਵਡੇਵੇ ਵਿੱਚ ਤੁਰਨਾ ਫਿਰਨਾ, ਗਲ ਬੰਦ ਹੋ ਜਾਂਦਾ, ਅੱਖਾਂ ਦੀ ਜੋਤ ਕੱਟ ਜਾਂਦੀ ਹੈ, ਕੰਨਾਂ ਦਾ ਸੁਣਨਾ ਕੱਟ ਜਾਂਦਾ, ਇਹ ਤਿੰਨ ਅਵਸਥਾ ਹੈ। ਜੇ ਪਰਮੇਸ਼ਰ ਕਿਰਪਾ ਕਰੇ ਤਾਂ ਤਿੰਨ ਅਵਸਥਾ ਸੌਖੀਆਂ ਗੁਜ਼ਰ ਜਾਂਦੀਆਂ, ਜੇ ਪਰਮੇਸ਼ਰ ਦੀ ਕਿਰਪਾ ਨਾ ਹੋਵੇ ਤੇ ਬਹੁਤ ਵਡੇਪੇ ਵਿੱਚ ਮੰਜਿਆਂ ਤੇ ਬੈਠੇ ਆ ਰੁਲਦੇ, ਬੜੀ ਔਖੀ ਗੱਲ ਹੈ। ਆਦਿ ਤੋਂ ਅੰਤ ਲੈ ਕੇ ਸਹਾਈ ਹੋਣਾ, ਸਾਰੇ ਨਹੀਂ ਸਹਾਈ ਹੁੰਦੇ। ਕਈਆਂ ਦੇ ਧੀਆਂ ਪੁੱਤਰ ਬਾਹਰਲੇ ਮੁਲਕਾਂ 'ਚ, ਮਾਤਾ ਪਿਤਾ ਪਾਣੀ ਨੂੰ ਤਰਸ ਰਹੇ ਆ, ਪਿੱਛੇ ਬੈਠੇ ਆ, ਕੋਈ ਆਦਿ ਅੰਤ ਸਹਾਈ ਨਹੀਂ ਹੈ। ਆਦਿ ਤੋਂ ਲੈ ਕੇ ਮਾਤਾ ਦੇ ਪੇਟ ਵਿੱਚ ਰੱਖਿਆ ਪਰਮੇਸ਼ਰ ਨੇ ਕੀਤੀ, ਬਾਹਰ ਜੀਵ ਦੀ ਸੰਭਾਲ ਕੀਤੀ ਤੇ ਅੱਗੇ ਜਾ ਕੇ ਪ੍ਰਲੋਕ ਵਿੱਚ ਸੰਭਾਲ ਕੀਤੀ। ਇੱਕ ਇਹਨੂੰ ਆਦਿ ਤੇ ਅੰਤ ਕਹਿੰਦੇ ਆ। ਇੱਕ ਮਨੁੱਖ ਦਾ ਪਿਛਲਾ ਜਨਮ ਤੇ ਕਿੱਥੋਂ ਆਇਆ ਸੀ, ਗਾਹਾਂ ਕਿੱਥੇ ਜਾਣਾ ਤੇ ਹੁਣ ਇਹਦੇ ਨਾਲ ਕੀ ਵਰਤਣਾ, ਇੱਕ ਇਹ ਅਵਸਥਾ ਹੈ। ਕਿਸੇ ਤਰ੍ਹਾਂ ਵੀ ਮਨੁੱਖ ਇਹਨੂੰ ਜਾ ਕੇ ਅਰਥ ਆਪਣੀ ਮਰਜ਼ੀ ਅਨੁਸਾਰ ਕੋਈ ਵੀ ਅਰਥ ਕਿਸੇ ਪਾਸੇ ਲਾ ਸਕਦਾ ਹੈ, ਇਹ ਆਪਣੀ ਆਪਣੀ ਅਵਸਥਾ ਹੈ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ, ਮਨ ਬਲਾਸ ਪਏ ਸਾਹਿਬ ਕੀ ਅਚਰਜ ਦੇ। ਇੱਥੇ ਬਸਰਾਮ ਲੱਗੂਗਾ, ਮਨ ਬਲਾਸ ਪਏ, ਇੱਥੇ ਇੱਕ ਬਸਰਾਮ ਲੱਗੂਗਾ, ਮਨ ਬਲਾਸ ਪਏ ਸਾਹਿਬ ਕੇ ਅਚਰਜ ਦੇ। ਵਡਾਈ ਇਕੱਲਾ ਹੀ ਪੜਾਂਗੇ ਤਾਂ ਇਹ ਉਹਦੀ ਵਡਿਆਈ ਹੈ। ਸਾਹਿਬ ਦੇ ਹੈਰਾਨੀ ਕਰਨ ਦੇਣ ਵਾਲੇ, ਹੈਰਾਨ ਕਰਨ ਦੇਣ ਵਾਲੇ ਅਚਰਜ ਮੌਕੇ ਤੇ ਜਾ ਕੇ ਪਹੁੰਚ ਕਰਨੀ। ਦੇਖੋ ਪ੍ਰਮਾਣ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਦਰੋਪਦੀ ਲਾਜ ਰੱਖੀ ਹਰਪ੍ਰਭ ਜੀ, ਛੀਨਤ ਬਸਤਰ ਦੀਨ ਵਉ ਸਾਜ, ਸੋਧਾਮਾ ਅਪਦਾ ਤੇ ਰਾਖਿਆ, ਗਣਕਾ ਪੜਤ ਪੂਰੇ ਤੇ ਕਾਜ। ਭਰੀ ਸਭਾ ਵਿੱਚ ਦਰੋਪਦੀ ਨੂੰ ਨਗਰ ਨਹੀਂ ਹੋਣ ਦਿੱਤਾ, ਇਹ ਅਚਰਜ ਕਰਨ ਵਾਲੇ ਕਾਰਨਾਮੇ, ਨਹੀਂ ਤਾਂ ਹੋਰ ਕੀ ਹੈ। ਸੁਦਾਮੇ ਦਾ ਦਲਿੱਦਰ ਕੱਢ ਦਿੱਤਾ, ਸੁਦਾਮਾ ਭਗਵਾਨ ਕੋ ਪਹੁੰਚਿਆ ਤੇ ਪਿੱਛੇ ਮਕਾਨ ਬਣਾ ਦਿੱਤੇ। ਵੱਡੇ ਵੱਡੇ ਮਹਿਲ ਵਿਸ਼ਕਰਮਾ ਨੂੰ ਕਿਹਾ ਮੇਰੇ ਤੋਂ ਸੁੰਦਰ ਮਹਿਲ ਸੁਦਾਮੇ ਦੇ ਬਣਾਉਣੇ। ਜੈ ਦਿਓ ਨਾਮਾ ਬਿਪ ਸੁਦਾਮਾ, ਤਿੰਨ ਕੋ ਕਿਰਪਾ ਪਈ ਹੈ ਅਪਾਰ, ਕਹੇ ਕਬੀਰ ਤੁਮ ਸਮਰੱਥ ਦਾਤੇ, ਚਾਰ ਪਦਾਰਥ ਦੇਤ ਨਾ ਬਾਰ। ਮਹਾਰਾਜ ਹੈਰਾਨੀ ਕਰਨ ਦੇਣ ਵਾਲੇ ਤੁਹਾਡੇ ਔਤਕ ਜਿਹੜੇ ਹੈ, ਵੀ ਇਹ ਮਹਾਰਾਜ ਮਨ ਖੁਸ਼ ਹੋ ਜਾਂਦਾ ਵੀ ਤੁਸੀਂ ਮੌਕੇ ਤੇ ਪਹੁੰਚ ਕੇ ਹਾਥੀ ਦੀ ਸਹਾਇਤਾ ਕੀਤੀ, ਗੱਲ ਜਿਉਂ ਉਹ ਸਹਾਇ, ਹਾਥੀ ਦੀ ਰੱਖਿਆ ਕੀਤੀ ਹੈ। ਮਹਾਰਾਜ ਹੈਰਾਨ ਕਰਨ ਦੇਣ ਵਾਲੇ ਤੁਹਾਡੇ ਕੌਤਕ ਹੈ, ਤੁਹਾਡੀ ਵਡਿਆਈ ਹੈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਇੱਥੇ ਉੱਤੇ ਟਿੱਪੀ ਨਹੀਂ ਹੈ, ਇਕੱਲਾ ਹੀ ਐੜਾ ਨੰਨਾ ਤੇ ਦੱਸਦਾ, ਇਹਦਾ ਆਨੰਦ ਹੁੰਦਾ ਸਦਾ ਵਾਸਤੇ, ਆਨੰਦ ਹੁੰਦਾ ਥੋੜੇ ਟਾਈਮ ਬਾਅਦ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭੂਰਨ ਪੈਜ ਰਖਾਈ। ਮਹਾਰਾਜ ਤੁਸੀਂ ਸਾਡੀ ਇੱਜ਼ਤ ਪੱਤ ਰੱਖ ਲਈ, ਤੁਸੀਂ ਸਾਡੇ ਤੇ ਵੱਡੀ ਕਿਰਪਾ ਕੀਤੀ ਹੈ ਮਹਾਰਾਜ, ਤੁਸੀਂ ਔਖੀ ਘੜੀ ਦੇਖਣ ਨਹੀਂ ਦਿੱਤੀ। ਸੋ ਭਾਈ, ਇਸ ਕਾਰਜ ਵਾਸਤੇ ਆਪਾਂ ਸਰਦਾਰ ਦਵਿੰਦਰ ਸਿੰਘ, ਬਾਬਾ ਦਵਿੰਦਰ ਸਿੰਘ, ਕਿਉਂਕਿ ਉਸ ਸਥਾਨ ਦੀ ਉਹਨਾਂ ਨੇ, ਬਾਬਾ ਜਵਾਲਾ ਸਿੰਘ ਜੀ ਮਹਾਰਾਜ ਦੇ ਸਥਾਨ ਦੀ ਮਨ ਤਨ ਕਰਕੇ ਸੇਵਾ ਕੀਤੀ ਹੈ, ਇਸ ਕਰਕੇ ਉਸ ਸਥਾਨ ਤੋਂ ਰਾਗੀ ਸਿੰਘ ਆਏ ਹੈ, ਉਸੇ ਸਥਾਨ ਤੋਂ ਅਸੀਂ ਉਹਨਾਂ ਦੀ ਅਰਦਾਸ ਬੇਨਤੀ ਕਰਨ ਵਾਸਤੇ ਆਏ ਹਾਂ। ਇਹ ਹੁੰਦੀ ਹੈ ਕਿ ਸਾਲ ਬਾਅਦ ਜੀਵ ਆਤਮਾ ਉੱਥੇ ਪਹੁੰਚਦੀ ਹੈ ਧਰਮਰਾਜ ਤੱਕ। ਆਮ ਜਿੰਨੇ ਹਿੰਦੂ ਗ੍ਰੰਥ ਨੇ ਉਹਨਾਂ ਦਾ ਲਿਖਿਆ, ਗਰੜ ਪੁਰਾਣ ਵਿੱਚ ਲਿਖਿਆ ਕਿ ਸਾਲ ਬਾਅਦ ਜੀਵ ਆਤਮਾ ਉੱਥੇ ਪਹੁੰਚਦੀ ਹੈ। ਉਹਦੇ ਪਹੁੰਚਣ ਤੋਂ ਪਹਿਲਾਂ ਇੱਕ ਵਾਰੀ ਫਿਰ ਅਰਦਾਸ ਕੀਤੀ ਜਾਂਦੀ ਹੈ, ਵੀ ਜਿਸ ਤਰ੍ਹਾਂ ਕਹਿੰਦੇ ਅਫਸਰ ਨੂੰ ਭਾਈ ਚੇਤੇ ਕਰਾ ਦਿਓ, ਪਹਿਲਾਂ ਵੀ ਕਿਹਾ ਸੀ, ਹੁਣ ਫਿਰ ਇੱਕ ਵਾਰੀ ਚੇਤੇ ਕਰਾ ਦਿਓ ਕਿ ਮਹਾਰਾਜ ਸਾਡਾ ਬੰਦਾ ਤੁਹਾਡੇ ਕੋਲ ਪਹੁੰਚਿਆ, ਦੇਖਿਓ ਕਿਤੇ ਦੂਜੀ ਜੂਨ ਵਿੱਚ ਨਾ ਚੱਲਿਆ ਜਾਵੇ। ਕਈ ਵਾਰੀ ਗੁਰੂਆਂ ਦੇ ਕੋਲ ਸਿੱਖ ਰਹਿੰਦੇ, ਭਾਈ ਮੋੜੇ ਵਰਗੇ ਕਿੰਨੀਆਂ ਜੂਨਾਂ ਭੁਗਤੀਆਂ, ਹੋਰ ਵੀ ਭਾਈ ਸੋਭਾ ਰਾਮ ਵਰਗੇ ਰਿਛ ਦੀ ਜੂਨ ਚਲੇ ਗਏ, ਸੱਚੇ ਪਾਤਸ਼ਾਹ ਦੂਜੀ ਜੂਨ ਨਾ ਚਲੇ ਜਾਵੇ, ਮੁੜ ਕੇ ਉਹਨੂੰ ਬੰਦੇ ਦੀ ਜੂਨ ਦੇ ਦਿਓ, ਫਿਰ ਮੁੜ ਕੇ ਆ ਕੇ ਤੁਹਾਡੇ ਚਰਨਾਂ ਵਿੱਚ ਬਹਿ ਜਾਵੇ। ਉਸੇ ਸਥਾਨ ਤੋਂ ਰਾਗੀ ਜੱਥਾ ਆਇਆ। ਇਹ ਕੋਈ ਸ਼ਬਦ ਪੜ੍ਹਨਾ, ਸਮਾਂ ਗਰਮੀ ਦਾ, ਇਹ ਬਹੁਤਾ ਸਮਾਂ ਬੈਠਣਾ ਵੀ ਔਖਾ, ਇੱਥੇ ਜ਼ਿਆਦਾ ਗਰਮੀ ਹੈ, ਸਾਡੇ ਪੰਜਾਬ ਵਿੱਚ ਘੱਟ ਹੈ, ਇਸ ਕਰਕੇ ਥੋੜ੍ਹਾ ਸਮਾਂ ਇੱਕੋ ਹੀ ਸ਼ਬਦ ਪੜ੍ਹਨਾ। ਉਹਦੇ ਤੋਂ ਬਾਅਦ ਸਾਰਾ ਹੀ ਪਰਿਵਾਰ, ਸੱਜਣ ਮਿੱਤਰ ਸਾਖ ਸੰਬੰਧੀ ਆਏ ਆ, ਉਹਨਾਂ ਵੱਲੋਂ ਸਾਰਿਆਂ ਨੂੰ ਜੀ ਆਇਆ। ਕਿਸੇ ਦੀ ਸੇਵਾ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਵੀ ਪਰਿਵਾਰ ਮਾਫ਼ੀ ਦੇ ਜਾ ਚੁੱਕਾ ਹੈ, ਇੰਨੀ ਸੇਵਾ ਪ੍ਰਵਾਨ ਕਰਨੀ। ਸਾਰੀ ਸੰਗਤ ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।